ਵਰਤਾਇਓ। ਗੁਰੂ ਰਾਮਦਾਸ ਕਲ ਉਚਰੈ ਤੈ ਟਲ ਅਮਰ ਪਦ ਪਾਇਓ। ਸੰਤੋਖ ਸਰੋਵਰ ਵਸੈ ਅਮੈ ਰਸ ਰਸਨ ਪ੍ਰਕਾਸ਼ੈ। ਮਿਲਤ ਸਾਂਤ ਉਪਜੈ ਦੁਰਤ ਦੁਰੰਤਰ ਨਾਸੈ। ਸੁਖ ਸਾਗਰ ਪਾਇਓ ਦਿਨਤ ਹਰ ਮਗ ਨ ਹੁਟੈ। ਸੰਜਮ ਸਤ ਸੰਤੋਖ ਸੀਲ ਸੁਨਾਹੋ ਮੁਫੁਟੈ। ਸਤਿਗੁਰ ਪ੍ਰਮਾਣ ਵੇਦਨੈ ਸਿਰਿਓ ਜਗ ਜਤੁਰ ਬਜਾਇਓ। ਗੁਰੂ ਰਾਮਦਾਸ ਕਲ ਉਚਰੈ ਤੈ ਭੈ ਅਮਰ ਪਦ ਪਾਇਓ। ਜਗ ਜਿਤੋ ਸਤਿਗੁਰ ਪ੍ਰਮਾਣ ਮਨ ਏਕ ਧਿਆਇਓ। ਧੰਨ ਧੰਨ ਸਤਿਗੁਰ ਅਮਰਦਾਸ ਜਿਨ ਨਾਮ ਦ੍ਰਿੜਾਇਓ। ਨਾਮ ਨਿਧ ਨਾਮ ਨਿਧਾਨ ਰਿਸਤਾ ਕੀ ਦਾਸੀ। ਸਹਿ ਸਰੋਬਰ ਮਿਲਿਓ ਪੁਰਖ ਭੇਟਿਓ ਅਬਿਨਾਸੀ। ਆਦਲੇ ਭਗਜਿਤ ਲਗਤ ਰਹੇ ਸੋ ਗੁਰ ਨਾਮ ਦ੍ਰਿੜਾਇਓ। ਗੁਰੂ ਰਾਮਦਾਸ ਕਲ ਉਚਰੈ ਤੈ ਹਰ ਪ੍ਰੇਮ ਪਦਾਰਥ ਪਾਇਓ। ਪ੍ਰੇਮ ਭਗਤ ਪਰਵਾ ਪ੍ਰੀਤ ਪੁਬਲੀ ਨਾ ਹੁਟੈ। ਸਤਿਗੁਰ ਸਬਦ ਅਥਾ ਅਮੈ ਤਾਰਾ ਰਸ ਗੁਟੈ। ਮਾਤ ਮਾਤਾ ਸੰਤੋਖ ਪਿਤਾ ਸਰ ਸਹਿਜ ਸਮਾਇਓ। ਅਜੋਨੀ ਸੰਭਵਿਓ ਜਗਤ ਗੁਰ ਬਚਨ ਤਰਾਇਓ। ਅਵਗਤ ਗੋਚਰ ਅਪਰ ਮਨ ਗੁਰ ਸਬਦ ਬਸਾਇਓ। ਗੁਰੂ ਰਾਮਦਾਸ ਕਲ ਉਚਰੈ ਤੈ ਜਗਤ ਉਦਾਹਰਣ ਪਾਇਓ। ਜਗਤ ਉਦਾਹਰਣ ਨਵ ਨਿਧਾਨ ਭਗਤ ਪਵ ਤਾਰਨ। ਅੰਮ੍ਰਿਤ ਬੂੰਦ ਹਰ ਨਾਮ ਵਿਸਕੀ ਵਿਖੈ ਨਿਵਾਰਣ। ਸਹਿਜ ਤਰੋਬਰ ਫਲਿਓ ਗਿਆਨ ਅੰਮ੍ਰਿਤ ਫਲ ਲਾਗੇ। ਗੁਰ ਪ੍ਰਸਾਦ ਪਾਈਐ ਤਨ ਤੇ ਜਨ ਬੜ ਭਾਗੇ। ਤੇ ਮੁਕਤੇ ਭਏ ਸਤਿਗੁਰ ਸ਼ਬਦ ਮਨ ਗੁਰ ਪਰਚਾ ਪਾਇਓ। ਗੁਰ ਰਾਮਦਾਸ ਕਲ ਉਚਰੈ ਤੈ ਸ਼ਬਦ ਨਿਸ਼ਾਨ ਵਜਾਇਓ। ਸੇ ਸਦਾ ਸਹਿ ਸਿਆਵਾਨ ਸੰਤੋਖ ਸਰਾਇਚੋ। ਸਦਾ ਸੀਲ ਸੁਨਾਹੋ ਸੋ ਹੈ। ਗੁਰ ਸਭ ਸਮਾਚਰਿਓ ਨਾਮ ਟੇਕ ਸੰਗਾਤ ਬੋ ਹੈ। ਅਜੋਨੀਓ ਭਲ ਅਮਲ ਸਤਿਗੁਰ ਸੰਗ ਨਿਵਾਸ। ਗੁਰ ਰਾਮਦਾਸ ਕਲ ਉਚਰੈ ਤੋ ਸਹਿ ਸਰੋਵਰ ਵਾਸ। ਗੁਰ ਜਿਨ ਕੋ ਸੋ ਪ੍ਰਸੰਨ ਨਾਮ ਹਿਰਦੈ ਨਿਵਾਸੈ। ਜਿਨ ਕੋ ਗੁਰ ਸੋ ਪ੍ਰਸੰਨ ਦੁਰਤ ਦੁਰੰਤਰ ਨਾਸੈ। ਗੁਰ ਜਿਨ ਕੋ ਸੋ ਪ੍ਰਸੰਨ ਮਾਨ ਅਵਮਾਨ ਨਿਵਾਰੈ। ਜਿਨ ਕੋ ਗੁਰ ਸੋ ਪ੍ਰਸੰਨ ਸ਼ਬਦ ਲਗ ਭਵ ਜਲ ਤਾਰੈ। ਪਰਚੋ ਪ੍ਰਮਾਣ ਗੁਰ ਪਾਇਓ ਤਿਨ ਸਿਖਿਅਥ ਜਨਮ ਜਗ। ਸ੍ਰੀ ਗੁਰੂ ਸਰਣ ਭਜ ਕਲ ਕਬ ਭੁਗਤ ਮੁਕਤ ਸਭ ਗੁਰੂ ਲਗ। ਸਤਿਗੁਰ ਖੇਮਾ ਤਾਣਿਆ ਜੁਗ ਜੂਤ ਸਮਾਣੇ। ਅਨਪੋ ਨੀਜਾ ਨਾਮ ਟੇ ਜਿਤ ਭਗਤ ਗਾਣੇ। ਗੁਰੂ ਨਾਨਕ ਅੰਗਦ ਅਮਰ ਭਗਤ ਹਰ ਸੰਗ ਸਮਾਣੇ। ਏ ਰਾਜੋ ਗੁਰੂ ਰਾਮਦਾਸ ਤੁਮਹੁ ਰਾਜਾਣੇ। ਜਾਨਕ ਸੋਇ ਜਿਨ ਜਾਣਿਆ ਮਨ ਮਨ ਰਾ ਤੜਿਆ। ਸਤ ਸੰਤੋਖ ਸਮਾਚਰੇ ਅਪਰਾਸਰ ਭਰਿਆ। ਅਕਥ ਕਥਾ ਅਮਰਾਪੁਰੀ ਜਿਸ ਦੇ ਸੁ ਪਾਵੈ। ਏ ਜਨਕ ਰਾਜ ਗੁਰੂ ਰਾਮਦਾਸ ਤੁਝ ਹੀ ਬਣ ਆਵੈ। ਸਤਿਗੁਰ ਨਾਮ ਏਕ ਲਿਵ ਮਨ ਜਪੈ। ਦ੍ਰਿੜ ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਓ। ਤਾਰਨ ਤਰਨ ਖਿਨ ਮਾਤਰ ਜਾ ਕੋ ਦ੍ਰਿਸ਼ ਧਾਰੈ। ਸਭ ਦ੍ਰਿਧ ਵਿਚਾਰੈ ਕਾਮ ਕ੍ਰੋਧ ਖੋਵੈ ਜੀਓ। ਜੀਵਨ ਸਭਨ ਦਾਤਾ ਅਗਮ ਗਿਆਨ ਵਿਖਿਆਤਾ। ਨਿਸ ਧਿਆਨ ਤਾਵੈ ਪਲਕ ਨ ਸੋਵੈ ਜੀਓ। ਜਾ ਕੋ ਦੇਖ ਦ੍ਰਿਧਰ ਜਾਵੈ ਨਾਮ ਸੋ ਨਿਦਾਨ ਪਾਵੈ। ਗੁਰਮੁਖ ਗਿਆਨ ਦੁਰਮਤ ਮੈਲ ਧੋਵੈ ਜੀਓ। ਸਤਿਗੁਰ ਨਾਮ ਏਕ ਲਿਵ ਮਨ ਜਪੈ। ਦ੍ਰਿੜ ਤਿਨ ਜਨ ਦੁਖ ਪਾਪ ਕੋ ਕਤ ਹੋਵੈ ਜੀਓ। ਧਰਮ ਕਰਮ ਪੂਰੈ ਸਤਿਗੁਰ ਪਾਈ ਹੈ। ਜਾ ਕੀ ਸੇਵਾ ਸਿਧ ਸਾਧ ਮੁਨ ਜਨ। ਸੁਰ ਨਰ ਜਾਚੈ ਸਭ ਸਾਰ ਏਕ ਲਿਵ ਲਾਈ ਹੈ। ਹੁਣ ਜਾਣੈ ਕੋ ਤੇਰਾ ਪਾਰ ਨਿਰਭਉ ਨਿਰੰਕਾਰ। ਕਥ ਕਥਨ ਹਾਰ ਤੁਝੇ ਬੁਝਾਈ ਹੈ। ਭਰਮ ਪੂਲੇ ਸੰਸਾਰ ਛੁਟੋ ਜੂਨੀ ਸੰਘਾਰ। ਜਮ ਕੋ ਨਾ ਡੰਡ ਕਾਲ ਗੁਰਮੁਖ ਧਿਆਈ ਹੈ। ਮਨ ਪ੍ਰਾਣੀ ਬੁਗਦ ਵਿਚਾਰ ਐਨਸ ਜਪ ਧਰਮ ਕਰਮ ਪੂਰੈ ਸਤਿਗੁਰ ਪਾਈ ਹੈ। ਹਉ ਬਲ ਬਲ ਜਾਓ ਸਤਿਗੁਰ ਸਾਚੇ ਨਾਮ ਪਰ। ਕਵਨ ਉਪਮਾ ਦਿਓ ਕਵਨ ਸੇਵਾ ਸ੍ਰਿਓ। ਏਕ ਮੁਖ ਰਸਨਾ ਰਸੋ ਜੁਗ ਜੋਰ ਕਰ। ਹੁਣ ਮਨ ਵਚ ਕਰਮ ਜਾਨ ਅੰਤ ਦੂਜਾ ਨਾ ਮਾਨ। ਨਾਮ ਸੋ ਭਾਰ ਸਾਰ ਦੀਨੋ ਗੁਰ ਧਰ। ਨਾਲ ਕਉ ਪਾਰਸ ਪਰਸ ਕਚ ਕੰਚਨਾ ਹੋਇ ਚੰਦਨਾ। ਸੁਵਾਸ ਚਾਸ ਸਿਮਰਤ ਅੰਤਰ।
ਜਾ ਕੇ ਦੇਖ ਦੁਆਰੇ ਕਾਮ ਕ੍ਰੋਧ ਹੀ ਨਿਵਾਰੇ। ਜੀ ਹੋ ਬਲ ਬਲ ਜਾਓ ਸਤਿਗੁਰ ਸਾਚੇ ਨਾਮ ਪਰ। ਰਾਜ ਜੋ ਤਖ ਦੀਨ ਗੁਰ ਰਾਮਦਾਸ। ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ। ਤਾਰਨ ਮਨੁਖ ਜਨ ਕੀਓ ਪ੍ਰਗਾਸ। ਗੁਰ ਅੰਗਦ ਦਿਓ ਨਿਦਾਨ ਕਥ ਕਥਾ ਗਿਆਨ। ਪੰਜ ਪੂਤ ਬਸ ਕੀਨੇ ਜਮਤ ਨਾ ਤਰਾਸ। ਗੁਰ ਅਮਰ ਗੁਰੂ ਸ਼੍ਰੀ ਸਤ ਕਲ ਜੁਗ ਰਾਖੀ। ਪਤ ਅਗਨ ਦੇਖਤ ਗਤ ਚਰਨ ਕਵਲ ਜਾਸ। ਸਭ ਵਿਦ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖ ਦੀਨ ਗੁਰ ਰਾਮਦਾਸ ਰਡ। ਜਿਸੇ ਧਾਰਿਓ ਧਰ ਧਰ ਬਿਓਮ। ਅਰ ਪਵਨ ਤੇ ਨੀਰ ਸਰ ਅਵਰ ਅਨਲ ਅਨਾਦ ਕੀਓ। ਸਾਸਰੇਖ ਨ ਸੂਰ ਦਿਨ ਸੈਲ ਤਰੂ ਫਲ ਫੁੱਲ ਦਿਓ। ਸੋਨਾ ਸਪ ਸਮੁਦਰ ਕੈ ਤਾਰਿਓ ਤ੍ਰੈ ਪਵਨ ਜਾਸ। ਸੋਈ ਏਕ ਨਾਮ ਹਰ ਨਾਮ ਸਤ ਪਾਇਓ ਗੁਰ ਅਮਰ ਪ੍ਰਗਾਸ। ਕਛ ਹੋ ਕੰਚਨ ਭਇਓ ਸਾਬਦ ਗੁਰ ਸਰਬਣੈ ਸੁਣਿਓ। ਬਿਕਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ। ਲੋਹੋ ਹੋਇਓ ਲਾਲ ਨਦਰ ਸਤਿਗੁਰ ਜਾਤਾ ਰੈ। ਪਾਹਣ ਮਾਣ ਕਰੇ ਗਿਆਨ ਗੁਰ ਕਹਿਓ ਵਿਚਾਰੈ। ਕਾਠੋ ਸ੍ਰੀ ਖੰਡ ਸਤਿਗੁਰ ਕੀਓ ਦੁਖ ਦਰਿਦਰ ਤਿਨ ਕੇ ਗਏ। ਸਤਿਗੁਰੂ ਚਰਨ ਜਿਨ ਪਰਸਿਆ ਸੇ ਪਸ ਪ੍ਰੇਤ ਸੁਰ ਨਰ ਭਏ। ਜਾਮ ਗੁਰੂ ਹੋਏ ਬਲ ਧਨਹਿ ਵਕਿਆ ਗਾਰਗ ਦਿਜੈ। ਜਾਮ ਗੁਰੂ ਹੋਏ ਬਲ ਲਖ ਵਾਹੀ ਕਿਆ ਕੀਜੈ। ਜਾਮ ਗੁਰੂ ਹੋਏ ਬਲ ਗਿਆਨ ਔਰ ਧਿਆਨ ਅਨੰਦ ਪਰ। ਜਾਮ ਗੁਰੂ ਹੋਏ ਬਲ ਸਭ ਸਾਖੀ ਸੋ ਸੱਚਾ ਘਰ। ਜੋ ਗੁਰੂ ਗੁਰੂ ਐਨਸ ਜਪੈ ਦਾਸ ਭਟ ਬੇਨਤ ਕਹੈ। ਜੋ ਗੁਰੂ ਨਾਮ ਰਿਦ ਮੈਂ ਧਰੈ ਸੋ ਜਨਮ ਮਰਨ ਦੋਥੇ ਰਹੈ। ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੈ। ਗੁਰ ਬਿਨ ਸੁਰਤ ਨਾ ਸਿੱਧ ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਕਾ ਸਚ ਵਿਚਾਰ ਗੁਰੂ ਗਾਰੇ ਮਨ ਮੇਰੇ। ਗੁਰ ਕਾ ਸ਼ਬਦ ਸੁਪੁੰਨ ਅਗਨ ਕਟੇ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ ਗੁਰੂ ਸਤ ਕਵ ਨਾਲ ਕਹਿ। ਜਿਨ ਗੁਰੂ ਨਾ ਦੇਖਿਓ ਨਾ ਕੀਏ ਤੇ ਕਿੱਥੇ ਸੰਸਾਰ ਮੈਂ। ਤੇ ਅਕਿਆਥ ਸੰਸਾਰ ਮੈਂ। ਗੁਰੂ ਗੁਰੂ ਗੁਰ ਕਰ ਮਨ ਮੇਰੇ। ਤਰਨ ਤਾਰਨ ਸਮਰੱਥ ਕਲ ਜੁਗ ਸੁਨ ਸਮਾ ਸਭ ਜਿਸ ਕੇਰੇ। ਹੁਣ ਦੁਖ ਨਾਸ ਸੁਖਦਾਇਕ ਸੂਰੋ ਜੋ ਧਰਤ ਧਿਆਨ ਵਸਤੈ ਨੇਰੇ। ਪੂਰੋ ਪੁਰਖ ਹਿਰਦੇ ਹਰਿ ਸਿਮਰਤ ਮੁਖ ਦੇਖਤ ਵਗ ਜਾਹੇ ਪਰੇਰੇ। ਜੋ ਹਰ ਬੋਧਰੇ ਦਿਸਿਦ ਚਾਹਤ ਗੁਰੂ ਗੁਰੂ ਗੁਰ ਕਰ ਮਨ ਮੇਰੇ। ਗੁਰੂ ਮੁਖ ਦੇ ਗੁਰੂ ਸੁਖ ਪਾਇਓ। ਤੀਜੋ ਪਿਆਸ ਪਿਉਸ ਪਵਨ ਕੀ ਵੰਸ਼ ਸਿਧ ਕੋ ਵਿਦ ਮਲਾਇਓ। ਪੂਰਨ ਪੋ ਮਨ ਠੌਰ ਬਸੋ ਰਸ ਵਾਸਨ ਸਿਓ ਜੋ ਦੰਗ ਦਿਸਤਾਇਓ। ਗੋਬਿੰਦ ਬਾਲ ਗੋਬਿੰਦ ਪੁਰੀ ਸਮਝਲ ਤੀਰ ਬਪਾਸ ਬਨਾਇਓ। ਗਇਓ ਦੁਖ ਦੂਰ ਬਰਖਣ ਕੋ ਸੋ ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਸਮਰੱਥ ਗੁਰੂ ਸਿਰ ਹੱਥ ਧਰਿਓ ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਜਿਸ ਦੇਖ ਚਰਾਨਾ ਘਨ ਹਰਿਓ ਨਿਸਵਾਸਰ ਏਕ ਸਮਾਨ ਧਿਆਨ। ਸੋ ਨਾਮ ਸੁਨੇ ਸੁਤ ਭਾਨ ਡਰਿਓ। ਭਨ ਦਾਸ ਆਹ ਜਗਤਰ ਗੁਰੂ ਕੀ ਪਾਰਸ ਭੇਟ ਪਾਰਸ ਕਰਿਓ। ਰਾਮਦਾਸ ਗੁਰੂ ਹਰ ਸਤ ਕੀਓ ਸਮਰੱਥ ਗੁਰੂ ਸਿਰ ਹੱਥ ਧਰਿਓ। ਅਬ ਰਾਖੋ ਦਾਸ ਪਾਠ ਕੀ ਲਾਜ ਜੈਸੀ ਰਾਖੀ ਲਾਜ ਭਗਤ ਪ੍ਰਹਲਾਦ ਕੀ। ਹਰ ਨਾਕ ਸਵਾਰੇ ਕਰੋ ਆਜ ਫੁੰਦ ਰੋਪਤੀ ਲਾਜ ਰੱਖੀ ਹਰ ਪ੍ਰਭ ਜੀ। ਸ਼ੀਨਤ ਵਸਤ ਦੀਨ ਬਹੁ ਸਾਜ ਸੋ ਦਾਮਾ ਆਪਦਾ ਤੇ ਰਾਖਿਆ। ਗਨ ਕਾ ਪੜਤ ਪੂਰੇ ਤੇ ਕਾਜ। ਸ਼੍ਰੀ ਸਤਿਗੁਰ ਸੋ ਪ੍ਰਸੰਨ ਕਾਲ ਜੁਗ ਹੋਏ ਰਾਖੋ ਦਾਸ ਪਾਠ ਕੀ ਲਾਜ। ਝੋਲਣਾ ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨਿਓ। ਸ਼ਬਦ ਹਰ ਹਰ ਜਪੈ ਨਾਮ ਨਾਮ ਨਿ ਦੁਆਪੈ। ਰਸਨ ਐਨਸ ਰਸੈ ਸਤ ਕਰ ਜਾਣਿਓ। ਫੁਨ ਪ੍ਰੇਮ ਰੰਗ ਪਾਈਐ ਗੁਰਮੁਖੈ ਧਿਆਈਐ। ਅਨ ਮਾਰਗ ਤਜੋ ਭਜੋ ਹਰ ਗਿਆਨਿਓ। ਵਚਨ ਗੋਰਧ ਧਰੋ ਪੰਜ ਪੂ ਵਾਸ ਕਰੋ। ਜਨਮ ਕੁਲ ਉਦਰੋ ਦੁਆਰ ਹਰ ਮਾਨਿਓ। ਜੋ ਤਾਂ ਸਭ ਸੁਖ ਇਤੁਤ ਤੁਮ ਵੰਸ਼ਵੋ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਜਪ ਪ੍ਰਾਨਿਓ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ। ਆਗਮ ਗੁਣ ਜਾਣ ਧਾਨ ਹਰ ਮਨ ਧਰੋ ਧਿਆਨ। ਐਨਸ ਕਰੋ ਵਚਨ ਗੁਰ ਦੈ ਧਾਰ। ਹੁਣ ਗੁਰੂ ਜਲ ਬਿਮਲ ਥਾ ਮਜਨ ਕਰੋ ਸੰਤ। ਗੁਰ ਸਿੱਖ ਤਰੋ ਨਾਮ ਸਚ ਰੰਗ ਸਾਰ।
ਸਦਾ ਨਿਰਵੈਰ ਨਿਰੰਕਾਰ ਨਿਰਭਉ ਜਪੈ ਪ੍ਰੇਮ ਗੁਰ ਸ਼ਬਦ ਰਸ ਕਰ ਦ੍ਰਿੜ ਭਗਤ ਹਰ ਮੁਗਧ ਮਨ ਭਰਮ ਤਜੋ ਨਾਮ ਗੁਰਮੁਖ ਭਜੋ ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ ਗੁਰੂ ਗੁਰ ਗੁਰ ਕਰੋ ਗੁਰੂ ਹਰਿ ਪਾਈਐ ਉਦਤ ਗੁਰ ਗਹਿਰ ਗੰਭੀਰ ਬੇਅੰਤ ਹਰ ਨਾਮ ਨਗ ਹੀਰ ਮਨ ਮਿਲਤ ਲਿਵ ਲਾਈਐ ਫੁਨ ਗੁਰੂ ਪਰਮਲ ਸਾਸ ਕਰਤ ਕੰਚਨ ਪਰਸ ਮੈਲ ਦੁਰਮਤ ਹਿਤ ਸ਼ਬਦ ਗੁਰ ਧਿਆਈਐ ਅੰਮ੍ਰਿਤ ਪ੍ਰਵਾਹ ਛਟਗੰਧ ਸਤ ਸਵਾਰ ਜਿਸ ਗਿਆਨ ਗੁਰ ਬਿਮਲ ਸਰ ਸੰਤ ਸਿਖ ਨਾਈਐ ਨਾਮ ਨਿਰਵਾਣ ਨਿਧਾਨ ਹਰ ਉਤਰੋ ਗੁਰੂ ਗੁਰ ਗੁਰ ਕਰੋ ਗੁਰੂ ਹਰਿ ਪਾਈਐ ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਾਂਡੇ ਜਾ ਕੀ ਸੇਵ ਸਿਵ ਸਿਧ ਸਾਧਕ ਸੁਰ ਅਸੁਰ ਗਾਣ ਤਰੇ ਤੇ ਤਿਸ ਗੁਰ ਵਚਨ ਸੁਨ ਕਾਂਡੇ ਫੁਰਨ ਤਰੇ ਤੇ ਸੰਤ ਹਿਤ ਭਗਤ ਗੁਰ ਗੁਰ ਕਰੈ ਤਰਿਓ ਪ੍ਰਲਾਦ ਗੁਰ ਮਿਲਤ ਮਨ ਜਾਣਰੇ ਤਰੇ ਨਾਰਦਾਸ ਸੁਨਕਾਦ ਹਰ ਗੁਰਮੁਖੈ ਤਰੇ ਇਕ ਨਾਮ ਲਗ ਤਜੋ ਰਸ ਵਨ ਰੇ ਦਾਸ ਬੇਨਤ ਕਹੈ ਨਾਮ ਗੁਰਮੁਖ ਲਹੈ ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ ਸ੍ਰੀ ਗੁਰੂ ਸਾਹਿਬ ਸਭ ਉਪਰ ਕਰੀ ਕਿਰਪਾ ਸਤਿਯੁਗ ਜਿਨ ਧਰੂ ਪਰ ਸ਼੍ਰੀ ਪ੍ਰਲਾਦ ਭਗਤ ਦਰਿਯੰ ਹਸਤ ਕਮਲ ਮਾਤੇ ਪਰ ਧਰਿਯੰ ਅਲਖ ਰੂਪ ਜੀ ਲਖਿਆ ਨਾ ਜਾਈ ਸਾਧਕ ਸਿਧ ਸਗਲ ਸਰਨਾਈ ਗੁਰ ਕੇ ਬਚਨ ਸਤ ਜੀ ਤਾਰੋ ਮਾਨਸ ਜਨਮ ਦੇ ਨਿਸਤਾਰੋ ਗੁਰ ਜਹਾਜ ਖੇਵਟ ਗੁਰੂ ਗੁਰ ਬਿਨ ਤਰਿਆ ਨਾ ਕੋਏ ਗੁਰ ਪ੍ਰਸਾਦ ਪ੍ਰਭ ਪਾਈਐ ਗੁਰ ਬਿਨ ਮੁਕਤ ਨਾ ਹੋਏ ਗੁਰੂ ਨਾਨਕ ਨਿਕਟ ਬਸੈ ਬਨਵਾਰੀ ਤਿਨ ਲੈਣਾ ਥਾਪ ਜੋਤ ਜਗ ਧਾਰੀ ਲੈਣੇ ਪੰਥ ਧਰਮ ਕਾ ਕੀਆ ਅਮਰਦਾਸ ਪੱਲੇ ਕੋ ਦੀਆ ਤਿਨ ਸ਼੍ਰੀ ਰਾਮਦਾਸ ਸੋਢੀ ਥਿਰ ਥਪਿਓ ਹਰ ਕਾ ਨਾਮ ਅਖੈ ਨਿਧ ਅਪਿਓ ਅਪਿਓ ਹਰ ਨਾਮ ਅਖੈ ਨਿਧ ਚੌਜੋ ਗੁਰ ਸੇਵਾ ਕਰ ਫਲ ਲਹੀਅੰ ਵੰਦੇ ਜੋ ਚਰਨ ਸਰਣ ਸੁਖ ਪਾਵੈ ਪਰਮਾਨੰਦ ਗੁਰਮੁਖ ਕਹੀਅੰ ਪਰ ਤਖ ਦੇ ਪਾਰ ਬ੍ਰਹਮ ਸੁਆਮੀ ਆਦ ਰੂਪ ਪੋਖਣ ਭਰਨ ਸਤਿਗੁਰ ਗੁਰ ਸੇਵਾ ਲਖਾ ਜਾ ਕੀ ਸ਼੍ਰੀ ਰਾਮਦਾਸ ਤਾਰਨ ਤਰਣ ਜੇ ਅੰਮ੍ਰਿਤ ਬਚਨ ਬਾਣੀ ਸਾਧੂ ਜਨ ਜਪੈ ਕਰਬ ਚਿਤ ਚਾਓ ਆਨੰਦ ਨਿਤ ਮੰਗਲ ਗੁਰ ਦਰਸ਼ਨ ਸਫਲ ਸੰਸਾਰ ਸੰਸਾਰ ਸਫਲ ਗੰਗਾ ਗੁਰ ਦਰਸ਼ਨ ਪਰਸਨ ਪਰਮ ਪਵਿੱਤਰ ਗਤੈ ਜੀਤੈ ਜਮ ਲੋਕ ਪਤ ਜੇ ਪ੍ਰਾਣੀ ਹਰ ਜਨ ਸਿਵ ਗੁਰ ਗਿਆਨ ਰਤੇ ਰਘੁਵੰਸ ਤਿਲਕ ਸੁੰਦਰ ਦਸਰਥ ਘਰ ਮਨ ਵੰਛੈ ਜਾ ਕੀ ਸਰਣ ਸਤਿਗੁਰ ਗੁਰ ਸੇਵ ਅਲਕਾ ਜਾ ਕੀ ਸ਼੍ਰੀ ਰਾਮਦਾਸ ਤਾਰਨ ਤਰਣ ਸੰਸਾਰ ਅਗਮ ਸਾਗਰ ਤੁਲਹਾ ਹਰ ਨਾਮ ਗੁਰੂ ਮੁਖ ਪਾਇਆ ਜਗ ਜਨਮ ਮਰਨ ਭਗਾ ਇਹ ਆਈ ਹੀ ਇਹ ਪ੍ਰਤੀਤ ਹੀ ਆਈ ਜਿਨ ਜਨ ਕੈ ਤਿਨ ਕੋ ਪਦ ਵੀ ਉਚ ਪਈ ਤਜ ਮਾਇਆ ਮੋਹ ਲੋਭ ਅਰ ਲਾਲਚ ਕਾਮ ਕ੍ਰੋਧ ਕੀ ਬ੍ਰਿਥਾ ਗਈ ਅਵਲੋਕਿਆ ਬ੍ਰਹਮ ਭਰਮ ਸਭ ਛੁਟ ਗਿਆ ਦੇਵ ਦ੍ਰਿਸ਼ਟ ਕਾਰਨ ਕਰਨ ਸਤਿਗੁਰ ਗੁਰ ਸੇਵ ਅਲਕਾ ਜਾ ਕੀ ਸ਼੍ਰੀ ਰਾਮਦਾਸ ਤਾਰਨ ਤਰਣ ਪ੍ਰਤਾਪ ਸਦਾ ਗੁਰ ਕਾ ਘਟ ਘਟ ਪ੍ਰਗਾਸ ਭਇਆ ਜਹ ਜਨ ਕੈ ਇਕ ਪੜੈ ਸੁਣੈ ਗਾਵੈ ਪ੍ਰਵਾਤੈ ਕਰੇ ਇਸਨਾਨ ਕਰੈ ਪ੍ਰਭਾਤ ਸੁਧ ਮਨ ਗੁਰ ਪੂਜਾ ਵਿੱਚ ਸਹਿਤ ਕਰੰਗ ਕਾਂਚਨ ਤਨ ਹੋਈ ਪਾਰਸ ਪਾਰਸ ਕੋ ਜੋ ਸਰੂਪੀ ਧਿਆਨ ਤਰੰਗ ਜਗ ਜੀਵਨ ਜਗਨਾ ਜਲ ਥਲ ਮੈਂ ਰਹਿਆ ਪੂਰਬੋ ਵਿਦਵਰਨੰ ਸਤਿਗੁਰ ਗੁਰ ਸੇਵ ਅਲਕਾ ਜਾ ਕੀ ਸ਼੍ਰੀ ਰਾਮਦਾਸ ਤਾਰਨ ਤਰਣੰ ਜਿਨੋ ਬਾਤ ਨਿਚ ਤੂ ਜਾਨੀ ਤੇ ਜੀਵ ਕਾਲ ਤੇ ਬਚਾ ਤਿਨ ਤਰਿਓ ਸਮੁਦਰ ਉਦਰ ਖਿਨ ਇਕ ਮੈਂ ਜਲ ਹਰ ਬਿੰਬ ਜੁਗਤ ਜਗ ਰਚਾ ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ ਸ੍ਰੀ ਗੁਰੂ ਸਾਹਿਬ ਸਭ ਉਪਰ ਮਨ ਵਚ ਕਰਮ ਸੇਵੀਐ ਸੱਚਾ ਵਾਹਿਗੁਰੂ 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 ਵਾਹਿ ਜੀਓ ਕਬਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋਭ ਕੈਤ ਮਾਜ ਸੋਜ ਸਹਿਤ ਹੀ ਭਾਤ ਖਾਹੇ ਜੀਓ ਦੇਖ ਰੂਪ ਅਤ ਅਨੂਪ ਮੋਹ ਮਹਾ ਮਗ ਪਈ ਕਿੰਕਰੀ ਸਭ ਚੰਤਕਾਰ ਖੇਲ ਪਾਹੇ ਜੀਓ ਕਾਲ ਕਰਮ ਹੁਕਮ ਹਾਥ ਕਹੋ ਕੌਣ ਮੇਟ ਸਕੈ ਈਸ ਬ੍ਰਹਮ ਗਿਆਨ ਧਿਆਨ ਧਰਤ ਹੀ ਹੈ ਚਾਹੇ ਜੀਓ ਸਤ ਸਾਚ ਸ੍ਰੀ ਨਿਵਾਸ ਆਦ ਪੁਰਖ ਸਦਾ ਤੂ ਹੀ ਵਾਹਿਗੁਰੂ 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 ਵਾਹਿ ਜੀਓ
ਰਾਮ ਨਾਮ ਪਰਮ ਧਾਮ, ਸੁਧ ਬੁੱਧ ਨਿਰੀਕਾਰ, ਬੇਸਮਾਰ ਸਰਵਰ ਕੋ ਕਾਹੇ ਜਿਉ। ਸੋ ਥਾਰ ਚਿਤ ਭਗਤ ਹਿਤ, ਭੇਖ ਤਰਿਓ ਹਰਨਾਕਸ ਹਰਿਓ, ਨਖ ਬਦਾਰ ਜਿਉ। ਸ਼ੰਖ ਚਕਰ ਗਦਾ ਪਦਮ, ਆਪ ਆਪ ਕੀਓ ਛਦਮ, ਪਰੰਪਰ ਪਾਰ ਬ੍ਰਹਮ, ਲਖੈ ਕੌਣ ਤਾਹੇ ਜਿਉ। ਸਤ ਸਾਚ ਸ੍ਰੀ ਨਿਵਾਸ, ਆਦਿ ਪੁਰਖ ਸਦਾ ਤੂਹੀ, ਵਾਹਿਗੁਰੂ ਵਾਹਿਗੁਰੂ ਵਾਹਿ ਜਿਉ। ਪੀਤ ਵਸਨ ਕੁੰਦ ਦਸਨ, ਪ੍ਰਿਆ ਸਹਿਤ ਕੰਠ ਮਾਲ, ਮੁਕਟ ਸੀਸ ਮੋਰ ਪੰਖ ਚਾਹੇ ਜਿਉ। ਬੇਵਜ਼ੀਰ ਵੱਡੇ ਧੀਰ, ਲਖ ਗਮ ਖੇਲ ਕੀਆ, ਆਪਣੇ ਅਛਾਹੇ ਜਿਉ। ਕਥ ਕਥਾ ਕਥੀ ਨਾ ਜਾਏ, ਤੀਨ ਲੋਕ ਰਹਾ ਸਮਾਏ। ਸੁਤੈ ਸਿਧ ਰੂਪ ਧਰਿਓ, ਸਾਹਨ ਕੈ ਸਾਹੇ ਜਿਉ। ਸਤ ਸਾਚ ਸ੍ਰੀ ਨਿਵਾਸ, ਆਦਿ ਪੁਰਖ ਸਦਾ ਤੂਹੀ, ਵਾਹਿਗੁਰੂ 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 ਵਾਹਿ ਜਿਉ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜਿਉ। ਵਲੈ ਸ਼ਰਨ ਸਬਲ ਮਲਨ, ਭਗਤ ਫਲਨ ਕਾਨ ਕੋ, ਨੇਕ ਕਲੰਕ ਵਜੀ ਡੰਕ, ਚਾੜਦਾ ਲਰਵਿੰਦ ਜਿਉ। ਰਾਮ ਰਬਣ ਦੁਰਤ ਦਵਣ, ਸਕਲ ਭਵਨ ਕੁਸਲ ਕਰਨ, ਸਰ ਭੂਤ ਆਪ ਹੀ ਦੇਵਾ ਦੇਵ, ਸਹਿ ਸਮੁਖ ਫਰਿੰਦ ਜਿਉ। ਜਰਮ ਕਰਮ ਮਛ ਕਛ, ਹੋਵ ਰਹਾ ਜਮਨਾ ਕੈ ਕੂਲ, ਖੇਲ ਖੇਲਿਓ ਜਿਨ ਗਿੰਦ ਜਿਉ। ਨਾਮ ਸਾਰ ਹੀਏ ਧਾਰ, ਤਜ ਵਿਕਾਰ ਮਨ ਗਿਆੰਦ, ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜਿਉ। ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜਿਉ। ਗੁਰ ਕਹਿਆ ਮਾਨ ਨਿਜ ਨਿਧਾਨ, ਸਚ ਜਾਨ ਮੰਤਰ ਹੈ, ਨਿਸਵਾਸਰ ਹੋਇ ਕਲਿਆਣ, ਲਹੈ ਪਰਮ ਗਤ ਜਿਉ। ਕਾਮ ਕ੍ਰੋਧ ਲੋਭ ਮੋਹ, ਜਾਣ ਜਾਣ ਸੋ ਛਾੜ ਧੋ, ਹਉਮੈ ਕਾ ਫੰਦ ਕਾਟ, ਸਾਧ ਸੰਗ ਰਤ ਜਿਉ। ਦੇ ਗਿਓ ਤ੍ਰੇ ਸਨੇਹੋ, ਚਿਤ ਬਲਾਸ ਜਗਤ ਇਹੋ, ਚਰਨ ਕਬਲ ਸਦਾ ਸਿਓ, ਦ੍ਰਿੜਤਾ ਕਰ ਮਤ ਜਿਉ। ਨਾਮ ਸਾਰ ਹੀਏ ਧਾਰ, ਤਜ ਵਿਕਾਰ ਮਨ ਗਿਆੰਦ, ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜਿਉ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਾਦਕਾ। ਬ੍ਰਹਮਾ ਵਿਸ਼ਨ ਸ੍ਰੀ ਤੈਗੰਤ, ਤਿਨ ਕੋ ਮੋਹ ਭਇਆ ਮਨ ਮਾਦਕਾ। 84 ਲੱਖ ਜੋਨ ਪਾਈ, ਰਜਕ ਦਿਆ ਸਭ ਹੂ ਕੋ ਤਾਦਕਾ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਵਾਹ ਵਾਹ ਕਾ ਵੱਡਾ ਤਮਾਸਾ, ਆਪੇ ਹੱਸੇ ਆਪੇ ਚਿਤ ਬੈ, ਆਪੇ ਚੰਦ ਸੂਰ ਪਰਗਾਸਾ। ਆਪੇ ਜਲ ਆਪੇ ਥਲ ਥੰਮਨ, ਆਪੇ ਕੀਆ ਘਾਟ ਘਟ ਬਾਸਾ। ਆਪੇ ਨਰ ਆਪੇ ਫੁਨਾਰੀ, ਆਪੇ ਸਾਰ ਆਪ ਹੀ ਪਾਸਾ। ਗੁਰਮੁ ਸੰਗ ਸਵੈ ਵਿਚਾਰੋ, ਵਾਹ ਵਾਹ ਕਾ ਵੱਡਾ ਤਮਾਸਾ। ਕੀਆ ਖੇਲ ਵਡ ਮੇਲ ਤਮਾਸਾ, ਵਾਹਿਗੁਰੂ ਤੇਰੀ ਸਭ ਰਚਨਾ। ਤੂੰ ਜਲ ਥਲ ਗਗਨ ਪਿਆਲ ਪੂਰ ਰਹਾ, ਅੰਮ੍ਰਿਤੇ ਮੀਠੇ ਜਾ ਕੇ ਬਚਨਾ। ਮਾਨੈ ਬ੍ਰਹਮਾਦਿਕ ਰੁਦਰਾਦਿਕ, ਕਾਲ ਕਾ ਕਾਰ ਨਰੰਜਨ ਜਚਨਾ। ਗੁਰ ਪ੍ਰਸਾਦ ਪਾਈਐ ਪਰਮਾਰਥ, ਸਤ ਸੰਗਤ ਸੇਤੀ ਮਨ ਖਚਨਾ। ਕੀਆ ਖੇਲ ਵਡ ਮੇਲ ਤਮਾਸਾ, ਵਾਹਿਗੁਰੂ ਤੇਰੀ ਸਭ ਰਚਨਾ। ਅਗੰਮ ਅਨੰਤ ਨਾਦ ਆਦ, ਜਿਸ ਕੋਈ ਨਾ ਜਾਣੈ, ਸੇ ਬਰਾਂਚ ਧਰ ਧਿਆਨ ਨਿਤੈ, ਜਿਸ ਵੇਦ ਵਖਾਣੈ। ਨਿਰੰਕਾਰ ਨਿਰਵੈਰ, ਅਵਰ ਨੇ ਦੂਸਰ ਕੋਈ, ਭੰਜਨ ਕਣ ਸਮੱਥ, ਤਨ ਤਨ ਪ੍ਰਭ ਸੋਈ। ਨਾਨਾ ਪ੍ਰਕਾਰ ਜਨ ਜਾਕੀਓ, ਜਨ ਮਥੁਰਾ ਰਸਨਾ ਰਸੈ। ਸ਼੍ਰੀ ਸਤਿਨਾਮ ਕਰਤਾ ਪੁਰਖ, ਗੁਰ ਰਾਮਦਾਸ ਚਿਤੈ ਵਸੈ। ਗੁਰੂ ਸਮਰੱਥ ਗਹਿ ਕਰਿਆ, ਤ੍ਰਭ ਬੁੱਧ ਸਮਤ ਸਮਾਰਨ ਕੋ। ਹੁਣ ਧਰਮ ਤੁਜਾ ਫੈਰੰਤ ਸਦਾ, ਅਗ ਪੁੰਜ ਤਰੰਗ ਨਿਵਾਰਨ ਕੋ। ਮਥੁਰਾ ਜਨ ਜਾਨ ਕਹੀ, ਜੀ ਸਾਜ ਸੋ ਔਰ ਕਛੂ ਨਾ ਵਿਚਾਰਨ ਕੋ। ਹਰ ਨਾਮ ਬਹੁਤ ਬਡੋ ਕਲ ਮੈਂ, ਪਵ ਸਾਗਰ ਪਾਰ ਤਾਰਨ ਕੋ। ਸੰਤਤ ਹੀ ਸਤਸੰਗ ਸੰਗ, ਸੰਗ ਰਤੇ ਜਸ ਗਾਵਤ ਹੈ। ਧਰਮ ਪੰਥ ਤਰਿਓ ਤਰਨੀ ਤਰ, ਆਪ ਰਹੇ ਲਿਵ ਧਾਰਨਾ ਧਾਵਤ ਹੈ। ਮਥੁਰਾ ਪਨ ਭਾਗ ਭਲੇ, ਉਨਕੇ ਮਨ ਇੱਛਤ ਹੀ ਫਲ ਪਾਵਤ ਹੈ। ਰਬ ਕੇ ਸਤ ਕੋ ਤਿਨ ਤਰਾਸ ਕਹਾ, ਜੋ ਚਰਨ ਗੁਰੂ ਚਿਤ ਲਾਵਤ ਹੈ। ਨਿਰਮਲ ਨਾਮ ਸਦਾ ਭਰਪੂਰਨ, ਸਭ ਤਰੰਗ ਪ੍ਰਗਟ ਦਿਨ ਆਗਰ। ਗਹਿਰ ਗੰਭੀਰ ਥਾ ਅਤ ਬੜ ਸੋ ਪਰ, ਸਦਾ ਸਭ ਬਿਦ ਰਿਤ ਨਾਗਰ। ਸੰਤ ਮਰਾਲ ਕਰੇ ਕੰਤੂਹਲ, ਤਿਨ ਜਮ ਤਰਾਸ ਮਿਟਿਓ ਦੁਖ ਕਾਗਰ। ਕਾਲ ਜੁਗ ਦੁਰਤ ਦੂਰ ਕਰ ਬੈ ਕੋ, ਦਰਸ਼ਨ ਗੁਰੂ ਸਗਲ ਸੁਖ ਸਾਗਰ।
जाको मन ध्यान तरै फिरत सगल जुग काहू काकू पावै आत्म प्रगास को। वेद वाणी सत ब्रह्म जस गावै जाको से मन गै नत जात कविलास को। जाको योगी जति सिद्ध साधक अनेक तप जटा झूठ भे किए फिरत दास को। सो तिन सतगुर सुख पाए कृपा धारी जी नाम की वडाई दई गुरु रामदास को। नाम निधान ध्यान अंतर्गत तेज पुंज तै लोक प्रगासे। देखत दर्श भटक भरम भजत दुख पर हर सुख सहज बगासे। सेवक सिख सदा अत लुभित आलस मोह जो कुसुम सुवासे। विद्वान गुर आप थप्यो थिर साचो तात गुरु रामदास। तार्यो संसार माया मद मोहित अमृत नाम दियो समरथ। ਹੁਣ ਕੀਰਤਵਾਨ ਸਦਾ ਸੁਖ ਸੰਪਤ ਰਿਦ ਅਰ ਸਿੱਧ ਨਾ ਛੋੜੈ ਸਾਥ। ਦਾਨ ਬੜੋ ਅਤਵੰਤ ਮਹਾਬਲ ਸੇਵਕ ਦਾਸ ਕਯੋ ਏ ਤਥ। ਤਾਹੇ ਕਹਾ ਪਰਵਾਹ ਕਾਉ ਕੀ ਜਾ ਕੈ ਸੀਸ ਤਰਿਓ ਗੁਰਵਥ। ਤੀਨ ਭਵਨ ਭਰਪੂਰ ਰਹਿਓ ਸੋਈ ਆਪਨ ਸਰਸ ਕੀਓ ਨਾ ਜਾਗਤ ਕੋਈ। ਆਪਨ ਆਪ ਆਪ ਹੀ ਪਾਇਓ ਸੁਰ ਨਰ ਸੁਰ ਅੰਤ ਨਹੀਂ ਪਾਇਓ। ਪਾਇਓ ਨਹੀਂ ਅੰਤ ਸੁਰੈ ਉਸਰੈ ਨਰ ਗਣ ਗੰਧਰਵ ਖੁਜੰਤ ਫਿਰੇ। ਅਵਨਾਸੀ ਚੱਲ ਜੋਨੀ ਸੰਭੋ ਪੁਰਖੋਤਮ ਆਪਾਰ ਪਰੇ। ਕਣ ਕਣ ਸੁਮਰਤ ਸਦਾ ਸੋਈ ਸਰਬ ਜੀ ਮਨ ਧਿਆਇਓ। ਸ੍ਰੀ ਗੁਰੂ ਰਾਮਦਾਸ ਜੈ ਜੈ ਜਗ ਮੈਂ ਤੈ ਹਰ ਪਰਮ ਪਦ ਪਾਇਓ। ਸਤਿਗੁਰ ਨਾਨਕ ਭਗਤ ਕਰੀ ਇਕ ਮਨ ਤਨ ਗੋਬਿੰਦ ਦਿਓ। ਅੰਗ ਅਨੰਤ ਮੂਲ ਨੇ ਤਾਰੀ ਆਗਮ ਗਿਆਨ ਰਸ ਰਸਿਓ ਹੀਓ। ਗੁਰ ਅਮਰਦਾਸ ਗੁਰ ਤਾਰ ਕੀਓ ਬਸ ਬਾਵੋ ਕਰ ਧਿਆਇਓ। ਸ੍ਰੀ ਗੁਰੂ ਰਾਮਦਾਸ ਜੈ ਜੈ ਜਗ ਮੈਂ ਤੈ ਹਰ ਪਰਮ ਪਦ ਪਾਇਓ। ਨਾਰਦ ਤ੍ਰਿ ਪ੍ਰਹਲਾਦ ਸੁਦਾਮਾ ਭੁਗ ਭਗਤ ਹਰਿ ਕੇ ਜੋ ਗੁਣੰ। ਅੰਬਰੀਕ ਜੈ ਦੇਵਤ ਰੋਚਨ ਨਾਮਾ ਅਵਰ ਕਬੀਰ ਪਣੰ। ਤਿਨ ਕੋ ਅਵਤਾਰ ਭਇਓ ਕਲ ਪਿੰਤਰ ਜਸ ਜਗਤਰ ਪਰਛਾਇਓ। ਸ੍ਰੀ ਗੁਰੂ ਰਾਮਦਾਸ ਜੈ ਜੈ ਜਗ ਮੈਂ ਤੈ ਹਰ ਪਰਮ ਪਦ ਪਾਇਓ। ਵਾਂਸਾ ਕਰ ਸੁਮਰੰਤ ਜੈ ਨਾਰ ਕਾਮ ਕ੍ਰੋਧ ਮਿਟਿਓ ਜੋਤਨੰ। ਵਾਚਾ ਕਰ ਸੁਮਰੰਤ ਜੈ ਤਿਨ ਦੁਖ ਦਰਿਦਰ ਮਿਟਿਓ ਜੋਖਣੰ। ਕਰਮ ਕਰ ਤੋ ਦਰਸ ਪਾਰਸ ਪਾਰਸ ਸਰਬਲ ਭਟ ਜਸ ਗਾਇਓ। ਸ੍ਰੀ ਗੁਰੂ ਰਾਮਦਾਸ ਜੈ ਜੈ ਜਗ ਮੈਂ ਤੈ ਹਰ ਪਰਮ ਪਦ ਪਾਇਓ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਜੇ ਸਤਿਗੁਰ ਸਿਮਰੰਤ ਰਿਸਿਦ ਨਵ ਨਿਧ ਪਾਵੈ। ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗ ਧਨ ਧਨ ਕਰੋ। ਜੇ ਸਤਿਗੁਰ ਲਗ ਪ੍ਰਭ ਪਾਈਐ ਸੋ ਸਤਿਗੁਰ ਸਿਮਰੋ ਨਰੋ। ਜਿਨ ਸ਼ਬਦ ਕਮਾਏ ਪਰਮ ਪਦ ਪਾਇਓ ਸੇਵਾ ਕਰਤ ਨਾ ਛੋਡਿਓ ਪਾਸ। ਤਾ ਤੇ ਗੌਹਰ ਗਿਆਨ ਪ੍ਰਗਟ ਉਜਿਆਰੋ ਦੁਖ ਦਰਿਦਰ ਅੰਧਿਆਰ ਕੋ ਨਾਸ। ਕਾਬ ਕੀਰਤ ਜੋ ਸੰਤ ਚਰਨ ਮੁੜ ਲਾਗੈ ਤਿਨ ਕਾਮ ਕ੍ਰੋਧ ਜਮ ਕੋ ਨਹੀਂ ਤਰਾਸ। ਜਿਵ ਅੰਗਦ ਅੰਗ ਸੰਗ ਨਾਨਕ ਗੁਰ ਤਿਵ ਗੁਰ ਅਮਰਦਾਸ ਕੈ ਗੁਰ ਰਾਮਦਾਸ। ਜਿਨ ਸਤਿਗੁਰ ਸੇ ਪਦਾਰਥ ਪਾਇਓ ਨਿਸਵਾਸਰ ਹਰ ਚਰਨ ਨਿਵਾਸ। ਤਾਂ ਤੇ ਸੰਗ ਸਗਨ ਭਾਈ ਪਉ ਮਾਨੈ ਤੁਮਲ ਆਗਰ ਪ੍ਰਗਟ ਸੁਵਾਸ। ਧਰੂ ਪ੍ਰਹਲਾਦ ਕਵੀ ਤਲੋਚਨ ਨਾਮ ਲੈ ਤੁਪ ਜੋ ਜੋ ਪ੍ਰਗਾਸ। ਜੈ ਪਿਖਤ ਹੋਏ ਅਤ ਹੋਈ ਰਹਿ ਮਨ ਸੋਈ ਸੰਤ ਸਹਾਰ ਗੁਰੂ ਰਾਮਦਾਸ। ਨਾਨਕ ਨਾਮ ਨਿਰੰਜਨ ਜਾਣਿਓ ਕੀਨੀ ਭਗਤ ਪ੍ਰੇਮ ਲਿਵ ਲਾਈ। ਤਾ ਤੇ ਅੰਗਦ ਅੰਗ ਸੰਗ ਭਇਓ ਸਾਇਰ ਤਿਨ ਸਭ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ ਇਕ ਜੀ ਕਛ ਕਹੀ ਨਾ ਜਾਈ। ਸੋਢੀ ਸ੍ਰਿਸ਼ਟ ਸਗਲ ਤਾਰਨ ਕੋ ਆਪ ਗੁਰ ਰਾਮਦਾਸ ਕੋ ਮਿਲੀ ਵਡਾਈ। ਹਮ ਅਵਗੁਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ ਵਿਖੈ ਵਿਖਾਈ। ਮਾਇਆ ਮੋਹ ਭਰਮ ਪੈ ਭੂਲੇ ਸੋ ਦਾਰਾ ਸਿਓ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਮੋਹ ਮਲ ਵਸ ਕੀਓ ਕਾਮ ਗੈ ਕੇਸ ਪਛਾੜਿਓ। ਕ੍ਰੋਧ ਖੰਡ ਪ੍ਰਚੰਡ ਲੋਭ ਅਪਮਾਨ ਸਿਓ ਝਾੜਿਓ। ਜਨਮ ਕਾਲ ਕਰ ਜੋੜ ਹੁਕਮ ਜੋ ਹੋਈ ਸੋ ਮੰਨੈ। ਭਵ ਸਾਗਰ ਬੰਦਿਓ ਸਿਖ ਤਾਰੇ ਸੋ ਪ੍ਰਸੰਨੈ।
ਸਿਰ ਆਤ ਪਤ ਸੱਚੋ ਤਖਤ ਜੋ ਭੋਗ ਸੰਜੋਤ ਬਲ। ਗੁਰੂ ਰਾਮਦਾਸ ਸੱਚ ਸਲ ਭਣ ਤੂੰ ਟਲ ਰਾਜ ਭਗਦਲ। ਤੂੰ ਸਤਿਗੁਰ ਚੌ ਜੁਗੀ ਆਪੇ ਪਰਮੇਸ਼ਰ। ਸੁਰ ਨਰ ਸਾਧਕ ਸਿੱਧ ਸਿੱਖ ਸੇਵੰਤ ਰੋਤਰ। ਆਦ ਜਗਾਦ ਨਾਦ ਕਲਾ ਤਾਰੀ ਤਰੈ ਲੋ। ਅਗੰਮ ਨਿਗੰਮ ਉਦਰੁਣ ਜਰਾ ਜਮੈ ਆਰੋ। ਗੁਰ ਅਮਰਦਾਸ ਥਿਰ ਥਪਿਓ ਪਰਗਾਮੀ ਤਾਰਨ ਤਰਨ। ਆਗਵੰਤਕ ਵਦੇ ਨਾ ਸਾਲ ਕਬ ਗੁਰ ਰਾਮਦਾਸ ਤੇਰੀ ਸ਼ਰਨ। ਸਵਈਏ ਮਹੱਲੇ ਪੰਜ ਬੇਕੇ ਏਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰਨ ਸੋਈ ਪੁਰਖ ਚਲ ਬਨਾਸੀ ਜਿਸ ਸਿਮਰ ਦੁਰਮਤ ਮਾਰਨਾਸੀ। ਸਤਿਗੁਰ ਚਰਨ ਕਮਰੇ ਧਾਰ ਗੁਰੂ ਅਰਜਨ ਗੁਣ ਸਹਿਜ ਵਿਚਾਰ। ਗੁਰ ਰਾਮਦਾਸ ਕਰ ਕੀਓ ਪ੍ਰਗਾਸਾ ਸਗਲ ਮਨੋਰਥ ਪੂਰੀ ਆਸਾ। ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ ਕਾਲ ਜੋੜ ਕਾ ਸੋ ਜਸ ਬਖਾਣਿਓ। ਭਾਗ ਜੋਗ ਕੋ ਜੈਤ ਬਾਰ ਹਰ ਜਨ ਕੋ ਪਾਇਓ। ਸਾਧ ਗੁਰੂ ਪ੍ਰਕਾਸਿਓ ਹਰ ਰਸਨ ਬਸਾਇਓ। ਗੁਰੂ ਨਾਨਕ ਅੰਗਦ ਅਮਰ ਲਾਗ ਉਤਮ ਪਦ ਪਾਇਓ। ਗੁਰੂ ਅਰਜਨ ਕਰ ਗੁਰ ਰਾਮਦਾਸ ਭਗਤ ਉਤਰਵਾਇਓ। ਵਡ ਭਾਗੀ ਉਨ ਮਾਨਿਓ ਰੇ ਸਾਧ ਵਸਾਇਓ। ਮਨ ਮਾਨਕ ਸੰਤੋਖਿਓ ਗੁਰੂ ਨਾਮ ਦ੍ਰਿੜਾਇਓ। ਅਗੰਮ ਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ। ਗੁਰੂ ਅਰਜਨ ਘਰ ਗੁਰ ਰਾਮਦਾਸ ਅਨਪਉ ਠਹਿਰਾਇਓ। ਜਨਕ ਰਾਜ ਵਰਤਾਇਆ ਸਤ ਜੁਗ ਵਾਲੀਣਾ। ਗੁਰ ਸਬਦੇ ਮਨ ਮਾਨਿਆ ਅਵਤੀਜ ਪਤੀਣਾ। ਗੁਰ ਨਾਨਕ ਸਚ ਨੀਵ ਸਾਜ ਸਤਿਗੁਰ ਸੰਗ ਲੀਣਾ। ਗੁਰੂ ਅਰਜਨ ਕਰ ਗੁਰ ਰਾਮਦਾਸ ਅਪਰੰਪਰ ਵੀਣਾ। ਖੇਲ ਗੂੜੋ ਕੀਓ ਹਰ ਆਏ ਸੰਤੋਖ ਸਮਾਚਰਿਓ। ਬਿਮਲ ਸੁਧ ਬੁੱਧ ਸਤਿਗੁਰ ਸਮਾਣੋ। ਅਜੋਨੀ ਸੰਭਵਿਓ ਸੋ ਜਸ ਕਲ ਕਵੀਣ ਬਖਾਣਿਓ। ਗੁਰੂ ਨਾਨਕ ਅੰਗਦ ਬਰਿਓ ਗੁਰ ਅੰਗਦ ਅਮਰ ਨਿਧਾਨ। ਗੁਰੂ ਰਾਮਦਾਸ ਅਰਜਨ ਬਰਿਓ ਪਾਰਸ ਪਰਸ ਪਰਮਾਨ। ਸਾਧ ਜੀਵਨ ਅਰਜਨ ਮੋਲ ਜੋਨੀ ਸੰਭੋ। ਪੈ ਪੰਜਨ ਪਰ ਦੁਖ ਨਿਵਾਰ ਅਪਾਰ ਅਨੰਪੋ। ਅਗੇ ਗਹਿਣ ਭਰਮ ਪ੍ਰਾਂਤ ਦਹਿਣ ਸੀਤਲ ਸੁਖ ਦਾਤੋ। ਅਸੰਭੋ ਉਦਭਿਓ ਪੁਰਖ ਪੂਰਨ ਬੈਧਾਤੋ। ਨਾਨਕ ਆਦ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ। ਧੰਨ ਧੰਨ ਗੁਰੂ ਰਾਮਦਾਸ ਗੁਰ ਜਿਨ ਪਾਰਸ ਪਰਸ ਮਿਲਾਇਓ। ਜੈ ਜੈਕਾਰ ਜਾਸ ਜਗ ਅੰਦਰ ਮੰਦਰ ਭਾਗ ਜੋ ਸਿਵ ਰਹਿਤਾ। ਗੁਰ ਪੂਰਾ ਪਾਇਓ ਬੜ ਭਾਗੀ ਲਿਵ ਲਾਗੀ ਮੇਦਨ ਪਰ ਸਹਿਤਾ। ਪੈ ਪੰਜਨ ਪਰ ਪੀਰ ਨਿਵਾਰਨ ਕਲ ਸਹਾ ਤੋਹਿ ਜਸ ਬਖਤਾ। ਕੁਲ ਸੋਢੀ ਗੁਰ ਰਾਮਦਾਸ ਤਨ ਧਰਮ ਤੁਜਾ ਅਰਜਨ ਹਰ ਭਗਤਾ। ਧਰਮ ਧੀਰ ਗੁਰਮਤਿ ਗਵੀਰ ਪਰ ਦੁਖ ਵਿਸਾਰਨ। ਸਬਦ ਸਾਰ ਹਰ ਸਮਾਧਾਰ ਐਵੇਂ ਨਿਵਾਰਨ। ਮਹਾਦਾਨ ਸਤਿਗੁਰ ਗਿਆਨ ਮਨ ਚਾਉ ਨ ਹੁਟੈ। ਸਤਵੰਤ ਹਰ ਨਾਮ ਮੰਤਰ ਨਵ ਨਿਧ ਨਾਨਕ ਖੁਟੈ। ਗੁਰੂ ਰਾਮਦਾਸ ਤਨ ਸਰਵ ਮੈਂ ਸਹਿ ਚੰਦੋਆ ਤਾਣਿਓ। ਗੁਰੂ ਅਰਜਨ ਕਲ ਉਚਰੈ ਤੈ ਰਾਜੋਗ ਰਸ ਜਾਣਿਓ। ਭੈ ਨਿਰਭਉ ਮਾਣਿਓ ਲਾਖ ਮੈਂ ਲੱਖ ਲਖਾਇਓ। ਅਗੰਮ ਗੋਚਰ ਗਤ ਗਵੀਰ ਸਤਿਗੁਰ ਪਰਚਾਇਓ। ਗੁਰ ਪਰਚੈ ਪਰਵਾਨ ਰਾਜ ਮੈਂ ਜੋ ਕਮਾਇਓ। ਧੰਨ ਧੰਨ ਗੁਰ ਧਨ ਪਰ ਸਰਸੋ ਪਰ ਪਰਾਇਓ। ਗੁਰ ਗੰਮ ਪਰਮਾਨ ਅਜਰ ਜਰਿਓ ਸਰ ਸੰਤੋਖ ਸਮਾਇਓ। ਗੁਰੂ ਅਰਜਨ ਕਲ ਉਚਰੈ ਤੈ ਸਹਿ ਜੋਗ ਨਿਜ ਪਾਇਓ। ਅਮਿਓ ਰਸਨਾ ਵਦਨ ਵਰਦਾਤ ਲਖ ਪਾਰ। ਗੁਰ ਸੂਰ ਸ਼ਬਦ ਹਉਮੈ ਨਿਵਾਰਿਓ। ਪੰਚਾਹਰ ਨਿਧਲਿਓ ਸੁਨ ਸਹਿਜ ਨਿਜ ਕਾ ਸਹਾਰਿਓ। ਹਰ ਨਾਮ ਲਾਗ ਜਗ ਉਦਰਿਓ ਸਤਿਗੁਰ ਹਿਰਦੈ ਬਸਾਇਓ। ਗੁਰੂ ਅਰਜਨ ਕਲ ਉਚਰੈ ਜਨ ਕੈ ਕਲਸ ਦੀ ਪਾਇਓ ਸੋਠੇ। ਗੁਰੂ ਅਰਜਨ ਪੁਰਖ ਪਰਮਾਨ ਪਾਰਥੋ ਚਾਲੈ ਨਹੀਂ। ਨਿਜਾ ਨਾਮ ਨਿਸ਼ਾਨ ਸਤਿਗੁਰ ਸਭ ਸਵਾਰਿਓ। ਭਾਵ ਜਲ ਸਾਰ ਸੇਤ ਨਾਮ ਹਰੀ ਕਾ ਬੋਹਿਥਾ। ਤੋ ਸਤਿਗੁਰ ਸੰਗ ਹੇਤ ਨਾਮ ਲਾਗ ਜਗ ਉਦਰਿਓ। ਜਗਤ ਧਾਰਨ ਨਾਮ ਸਤਿਗੁਰ ਤੁਠੈ ਪਾਇਓ। ਅਵ ਨਾਹੀ ਅਵਰਸਰ ਕਾਂਬਰ ਅੰਤਰ ਪੂਰੀ ਪੜੇ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਤਾਤੇ ਅੰਗਦ ਭਇਓ ਤਤ ਸਿਓ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ। ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮੈ ਦੀਓ। ਗੁਰੂ ਰਾਮਦਾਸ ਦਾਸਨ ਪਰਸ ਕੈ ਮਥਰਾ ਅੰਮ੍ਰਿਤ ਵੈਣ। ਮੂਰਤ ਪੰਜ ਪਰਮਾਨ ਪੁਰਖ ਗੁਰੂ ਅਰਜਨ ਪਿੱਖੋ ਨੈਣ। ਸਤਿ ਰੂਪ ਸਤਿ ਨਾਮ ਸਤਿ ਸੰਤੋਖ ਧਰਿਓ ਔਰ।
ਆਦ ਪੁਰਖ ਪ੍ਰਤੱਖ ਲਿਖਿਓ, ਅਸ਼ਾਰ ਮਾਸਤਕ ਤਰ ਪ੍ਰਗਟ ਜੋਤ ਜਗਮਗੈ, ਤੇਜ ਪੂ ਮੰਡਲ ਛਾਇਓ। ਪਾਰਸ ਪਰਸ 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 ਗੁਰ ਗੁਰੂ ਕਹਾਇਓ, ਭਨ ਮਥੁਰਾ ਮੂਰਤ ਸਦਾ ਥਿਤ ਥਿਰ ਲਾਏ ਚਿਤ ਸਨਮੁਖ ਰਹੋ। ਕਾਲ ਜੁਗ ਜਹਾਜ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬੇਤਰੋ। ਤੇ ਜਨ ਜਾਚੋ ਜਗਤਰ ਪਰ ਜਾਨੀਤ, ਵਾਸ ਰਹਿਣ ਬਾਸ ਚਾਕੋ ਹਿਤ ਨਾਮ ਸਿਓ। ਪਰਮ ਅਤੀਤ ਪਰਮੇਸ਼ਰ ਕੈ ਰੰਗ ਰੰਗੋ, ਵਾਸਨਾ ਤੇ ਬਾਹਰ ਪੈ ਦੇਖਿਏ ਧਾਮ ਸਿਓ। ਅਪਰ ਪਰੰਪਰ ਪੁਰਖ ਸਿਓ, ਪ੍ਰੇਮ ਲਾਗੋ ਬਿਨ ਭਗਵੰਤ, ਰਸ ਨਾਹੀ ਔਰੇ ਕਾਮ ਸਿਓ। ਮਥੁਰਾ ਕੋ ਪ੍ਰਭ ਸਰ ਮੈਂ, ਅਰਜੁਨ ਗੁਰ ਭਗਤ ਕੈ ਹੇਤ ਪਾਇਓ ਰਹੋ ਮਿਲ ਰਾਮ ਸਿਓ। ਅੰਤ ਨ ਭਾਵੋ ਦੇਵ ਸਵੈ, ਮਨ ਇੰਦਰ ਮਹਾਸਿਵ ਜੋ ਕਰੀ। ਹੁਣ ਵੇਦ ਬਰਾਂਚ ਵਿਚਾਰ ਰਹਿਓ, ਹਰ ਜਾਪ ਨਾ ਛਾਡਿਓ ਏਕ ਘਰੀ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗ ਸਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰ ਜੋਤ ਅਰਜਨ ਮਾਹੇ ਧਰੀ। ਜਗ ਔਰ ਨ ਜਾਹੇ ਮਹਾਤਮ ਮੈਂ, ਅਵਤਾਰ ਜਾਗਰਵਾਨ ਕੀਓ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨੁ ਅੰਮ੍ਰਿਤ ਨਾਮ ਪੀਓ। ਇਹ ਪਦ ਤੇ ਮਾਚੂ ਕੇਰੇ ਮਨ, ਭੇਦ ਵਪੇਦ ਨ ਜਾਣ ਬੀਓ। ਪ੍ਰਤਛ ਹਿਰਦੈ ਗੁਰੂ ਅਰਜਨ ਕੈ ਹਰ, ਪੂਰਨ ਬ੍ਰਹਮ ਨਿਵਾਸ ਲਿਓ। ਜਬ ਲੋ ਲਈ ਪਗ ਲਹਿਰਾਰ ਉਦੈ, ਤਬ ਲੋ ਭਰਮ ਤੇ ਫਿਰਤੇ ਬਹੁਤ ਆਇਓ। ਕਲ ਕੋਰ ਸਮੁਦਰ ਮੈਂ ਬੂਡਤ ਥੇ, ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਜਹੇ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨੁ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਕਾਲ ਸਮੁਦਰ ਪੈ ਰੂਪ ਪ੍ਰਗਟ, ਹਰ ਨਾਮ ਆਧਾਰਨ। ਵਸੈ ਸੰਤ ਜਿਸ ਹਿਰਦੈ, ਦੁਖ ਦਰਿਦਰ ਨਿਵਾਰਨ। ਨਿਰਮਲ ਭੇਖ ਅਪਾਰ, ਤਾਸ ਬਿਨ ਅਵਰ ਨ ਕੋਈ। ਮਨ ਵਾਜੇ ਜਾਣਿਓ, ਪਇਓ ਤੈ ਸੰਸਰ ਸੋਈ। ਧਰਨ ਗਗਨ ਨਵ ਖੰਡ ਵੈ, ਜੋ ਸਰੂਪੀ ਰਹਿਓ ਪਰ। ਭਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਅਜੈ ਗੰਗ ਜਲ ਟਲ, ਸਿਖ ਸੰਗ ਸਭ ਨਾਵੈ। ਨਿਤ ਪ੍ਰਾਣ ਵਾਚੀਐ, ਵੇਦ ਬ੍ਰਹਮਾ ਮੁਖ ਗਾਵੈ। ਅਜੈ ਚਵਰ ਸਿਰ ਢਲੈ, ਨਾਮ ਅੰਮ੍ਰਿਤ ਮੁਖ ਲਿਓ। ਗੁਰ ਅਰਜਨ ਸਿਰ ਛਤਰ ਆਪ, ਪਰਮੇਸ਼ਰ ਦਿਓ। ਮਿਲ ਨਾਨਕ ਅੰਗਦ ਅਮਰ ਗੁਰ, ਗੁਰੂ ਰਾਮਦਾਸ ਹਰ ਪੈ ਗਇਓ। ਹਰ ਵੰਸ਼ ਜਗ ਜਸ ਸੰਚਰੋ, ਸੋ ਕਵਣ ਕਹੇ ਸ੍ਰੀ ਗੁਰ ਮੋਇਓ। ਦੇਵਪੁਰੀ ਮੈਂ ਗਇਓ, ਆਪ ਪਰਮੇਸ਼ਰ ਭਾਇਓ। ਹਰ ਸਿੰਘਾਸਣ ਦਿਓ, ਸ੍ਰੀ ਗੁਰੂ ਤੈ ਬਿਠਾਇਓ। ਰਹਸ ਕੀਓ ਸਰਦੇਵ ਤੋ ਹੈ, ਜਸ ਜੈ ਜੈ ਜੰਪੈ। ਅਸਰ ਗਏ ਤੇ ਭਾਗ ਪਾਪ, ਤਿਨ ਪੀਤਰ ਕੰਪੈ। ਕਾਟੇ ਸੋ ਪਾਪ ਤਿਨ ਨਰੋਖੇ, ਗੁਰ ਰਾਮਦਾਸ ਜਿਨ ਪਾਇਓ। ਛਤਰ ਸਿੰਘਾਸਨ ਪਿਰਥਮੀ, ਗੁਰੂ ਅਰਜਨ ਕੋ ਦੇ ਆਇਓ। ਇਕ ਓੰਕਾਰ ਸਤਿਨਾਮ ਕਰਤਾ ਪੁਰਖ, ਨਿਰਭਉ ਨਿਰਵੈਰ ਅਕਾਲ ਮੂਰਤਿ ਜੁਨੀ ਸੈਭੰ ਗੁਰ ਪ੍ਰਸਾਦ। ਸ਼ਲੋਕ 12 ਤੇ ਵਧੀਕ। ਮਹੱਲਾ ਪਹਿਲਾ। ਉਤੰਗੀ ਪੈਓਰੀ ਗਹਿਰੀ ਗੰਭੀਰੀ, ਸਸਰ ਸੂਇਆ ਕਿਵ ਕਰੀ ਨਿਵਲ ਨ ਜਾਏ ਥਣੀ। ਗਚ ਜੇ ਲੱਗਾ ਗਿੜਬੜੀ, ਸਖੀਏ ਧੌਲ ਹਰੀ। ਸੇ ਬੀਟੈ ਦੇ ਡਠ ਮੈਂ, ਮੁੰਦ ਨਾ ਗਰਭ ਥਣੀ। ਸੁਣ ਮੁੰਦੇ ਹਰਨ ਆਖੀਐ, ਗੂੜਾ ਗਹਿਣੋ ਪਾਰ। ਪਹਿਲਾ ਵਤਸ ਜਾਣ ਕੈ, ਤਾ ਕੀਚੈ ਬਾਪਾਰ। ਦੋਹੀ ਦਿਚੈ ਦੁਰਜਣਾ, ਮਿੱਤਰਾਂ ਕੂ ਜੈਕਾਰ। ਜਿਤ ਦੋਹੀ ਸੱਜਣ ਮਿਲਣ, ਲਓ ਮੁੰਦੇ ਵਿਚਾਰ। ਤਨ ਮਨ ਦੀਜੈ ਸੱਜਣਾ, ਹੈ ਸਾਹ ਸੰਸਾਰ। ਤਿਸੋ ਨੇਹ ਨ ਕੀਚੀ, ਜੇ ਦਿਸੈ ਚੱਲਣ ਹਾਰ। ਨਾਨਕ ਜਿਨੀ ਇਵ ਕਰ ਬੁਝਿਆ, ਤਿਨਾ ਬਿਟੋ ਕੁਰਬਾਨ। ਜੇ ਤੂੰ ਤਾਰੂ ਪਾਣ, ਤਾਹੂ ਪੁੱਛ ਤੜਨ ਕਲ। ਤਾਹੂ ਖਰੇ ਸਜਾਨ, ਵੰਜਾ ਏਨੀ ਕਪਰੀ। ਝਾੜ ਝਖੜ ਪੋਹਾੜ, ਲਹਿਰੀ ਬੈਨ ਲਖੇਸਰੀ। ਸਤਿਗੁਰ ਸਿਓ ਅਲਾਏ, ਬੇੜੇ ਡੁੱਬਣ ਆਏ ਭਉ। ਨਾਨਕ ਦੁਨੀਆ ਕੈਸੀ ਹੋਈ, ਸਾਲ ਕਮਿਤ ਨ ਰਹਿਓ ਕੋਈ। ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਹੈ ਕਰਕੇ ਉਹੀ ਕਰੇਨ, ਗੱਲਾਂ ਪਿੱਟਨ ਸਿਰ ਖੋਹੇਨ। ਨਾਉ ਲੈਣ ਅਰ ਕਰਨ ਸਮਾਏ, ਨਾਨਕ ਤਿਨ ਬਲਿਹਾਰੈ ਜਾਏ। ਰੀ ਮਨ ਡੀਗ ਨ ਡੋਲੀਐ, ਸੀਧੈ ਮਾਰਗ ਧਾਓ। ਪਾਛੈ ਵਾਗ ਡਰਾਵਣੋ, ਆਗੈ ਅਗਮ ਤਲਾਓ। ਸਹਿਸੇ ਜੀਰਾ ਪਰ ਰਹਿਓ, ਮਾਂ ਕੋ ਅਵਰ ਨਾ ਢੰਗ। ਨਾਨਕ ਗੁਰਮੁਖ ਛੁਟੀਐ, ਹਰ ਪ੍ਰੀਤਮ ਸਿਓ ਸੰਗ। ਬਾਗ ਮਰੇ ਮਨ ਮਾਰੀਐ, ਜੇ ਸਤਿਗੁਰ ਦੀਖਿਆ ਹੋਏ। ਆਪ ਪਛਾਣੈ ਹਰ ਮਿਲੈ, ਬਹੁੜ ਨਾ ਮਨ ਨਾ ਹੋਏ।
ਕੀਚੜ ਹੱਥ ਨਾ ਬੂਢੀ ਏਕਾ ਨਦਰ ਨਿਹਾਲ। ਨਾਨਕ ਗੁਰਮੁਖ ਬਰੇ ਗੁਰ ਸਰਬਰ ਸੱਚੀ ਪਾਲ। ਅਗਨ ਮਰੇ ਜਲ ਲੋੜ ਲਓ, ਬਿਨ ਗੁਰ ਜਲ ਨਾਏ। ਜਨਮ ਮਰੇ ਪਰਮਾਈਏ, ਜੇ ਲਖ ਕਰਮ ਕਮਾਏ। ਜਮ ਚ ਗਾਤ ਨ ਲੱਗੀ, ਜੇ ਚੱਲੇ ਸਤਿਗੁਰ ਪਾਏ। ਨਾਨਕ ਨਿਰਮਲ ਅਮਰ ਪਦ, ਗੁਰ ਹਰ ਮੇਲੇ ਮਿਲਾਏ। ਕਲਰ ਕੇਰੀ ਛਪੜੀ, ਕਊਆ ਮਲ ਮਲ ਨਾਏ। ਮਨ ਤਨ ਮਹਿਲਾ ਅਵਗੁਣੀ, ਚਿੰਜ ਪਰੀ ਗੰਧੀ ਆਏ। ਸਰਵਰ ਹੰਸ ਨਾ ਜਾਣਿਆ, ਕਾਕ ਪੰਖੀ ਸੰਗ। ਸਾਖਤ ਸਿਉ ਐਸੀ ਪ੍ਰਰੀਤ ਹੈ, ਬੁਝੋ ਗਿਆਨੀ ਰੰਗ। ਸੰਤ ਸਭਾ ਜੈਕਾਰ ਕਰ, ਗੁਰਮੁਖ ਕਰਮ ਕਮਾਓ। ਨਿਰਮਲ ਨਾਨਕ ਨਾਵਣਾ, ਗੁਰ ਤੀਰਥ ਦਰਿਆਓ। ਜਨਮੇ ਕਾ ਫਲ ਕਿਆ ਗਣੀ, ਜਾਂ ਹਰ ਭਗਤ ਨ ਪਾਓ। ਪੈਦਾ ਖਾਦਾ ਬਾਦ ਹੈ, ਜਾਂ ਮਨ ਦੂਜਾ ਪਾਓ। ਵੇਖਣ ਸੁਣਨਾ ਝੂਠ ਹੈ, ਮੁਖ ਝੂਠਾ ਆਲਾਓ। ਨਾਨਕ ਨਾਮ ਸਲਾਹੇ ਤੂੰ, ਹੋਰ ਹਉਮੈ ਆਵੋ ਜਾਓ। ਹੈਨ ਬਿਰਲੇ ਨਾਹੀ ਘਣੇ, ਫੈਲ ਪਕੜੇ ਸੰਸਾਰ। ਨਾਨਕ ਲੱਗੀ ਤੁਰ ਮਰੇ, ਜੀਵਨ ਨਾਹੀ ਤਾਣ। ਚੋਟੇ ਸੇਤੀ ਜੋ ਮਰੇ, ਲੱਗੀ ਸਹਿ ਪਰਵਾਨ। ਜਿਸਨੂੰ ਲਾਏ ਤਿਸ ਲਗੇ, ਲੱਗੀ ਤਾਂ ਪਰਵਾਨ। ਪਿਰਮ ਕਾਮ ਨਾ ਨਿਕਲੇ, ਲਾਇਆ ਤੈਨ ਸਜਾਨ। ਭਾਂਡਾ ਧੋਵੇ ਕੌਣ, ਜੇ ਕੱਚਾ ਸਾਜਿਆ। ਤਾਤੂ ਪਾਂਜਰ ਲਾਏ, ਕੂੜਾ ਬਾਜਿਆ। ਭਾਂਡਾ ਆਣ ਗਰਾਸ, ਜਾਂ ਤਿਸ ਭਾਵਸੀ। ਪਰਮ ਜੋਤ ਜਗਾਏ, ਬਾਜਾ ਵਾਵਸੀ। ਮਨੋ ਜੇ ਅੰਧੇ ਕੂਪ, ਕਹਿਆ ਵਿਰਦ ਨ ਜਾਣਨੀ। ਮਨ ਅੰਧੇ ਊਂਦੇ ਕਮਲ, ਦਿਸਣ ਖਰੇ ਕਾ ਰੂਪ। ਇਕੈ ਜਾਣਨ ਕਹਿਆ, ਬੁੱਝਣ ਤੇ ਨਰ ਸੁਗੜ ਸਰੂਪ। ਇਕ ਨਾ ਨਾਦ ਨ ਭੇਦ ਹੈ, ਨਾ ਗੀਆ ਰਸ। ਰਸ ਕਸ ਨਾ ਜਨੰਤ, ਇਕ ਨਾ ਸਿੱਧ ਨ ਬੁੱਧ ਹੈ। ਅਕਲ ਸਰ ਅੱਖਰ ਕਾ, ਪਿਓ ਨਾ ਲਹੰਤ। ਨਾਨਕ ਤੇ ਜਰ ਅਸਲ ਖਰ, ਜੇਵ ਗੁਣ ਗਰਭ ਕਰੰਤ। ਸੋ ਬ੍ਰਾਹਮਣ ਜੋ ਬਿੰਦੇ ਬ੍ਰਹਮ, ਜਪ ਤਪ ਕਾ ਸੰਜਮ ਕਮਾਵੇ ਕਰਮ। ਸੀਲ ਸੰਤੋਖ ਕਾ ਰੱਖੇ ਧਰਮ, ਬੰਧਨ ਤੋੜੇ ਹੋਵੇ ਮੁਕਤ। ਸੋਈ ਬ੍ਰਾਹਮਣ ਪੂਜਨ ਜੁਗਤ, ਖਤਰੀ ਸੋ ਜੋ ਕਰਮਾ ਕਾ ਸੂਰ। ਪੁਨ ਦਾਨ ਕਾ ਕਰੇ ਸਰੀਰ, ਕੇਤ ਪਛਾਣੇ ਬੀਜੇ ਦਾਨ। ਸੋ ਖਤਰੀ ਦਰ ਗਏ ਪ੍ਰਮਾਣ, ਲਾਭ ਲੋ ਜੇ ਕੂੜ ਕਮਾਵੇ। ਆਪਣਾ ਕੀਤਾ ਆਪੇ ਪਾਵੇ, ਤਨਤ ਪਾਏ ਤਨੂਰ ਜਿਉ। ਬਾਲਣ ਹੱਡ ਨ ਬਾਲ, ਸਿਰ ਪੈਰੀ ਕਿਆ ਫੇੜਿਆ। ਅੰਦਰ ਪ੍ਰੀ ਸਮਾਲ, ਸਭਨਾ ਕੱਟੀ ਸੋ ਬਸੇ। ਸਹਿਬਨ ਘਟ ਨ ਕੋਏ, ਨਾਨਕ ਤੇ ਸੁਹਾਗਣੀ। ਜਿਨ ਗੁਰਮੁਖ ਪ੍ਰਗਟ ਹੋਏ, ਜੋ ਪ੍ਰੇਮ ਖੇਲਣ ਕਾ ਚਾਓ। ਸਿਰ ਤਰ ਤਲੀ ਗਲੀ ਮਿਰਿਆਓ, ਇਤ ਮਾਰਗ ਪੈਰ ਤਰੀਜੇ। ਸਿਰ ਦੀਜੇ ਕਾਣ ਨ ਕੀਜੇ, ਨਾਲ ਕਰਾਰਾਂ ਦੋਸਤੀ। ਕੂੜੀ ਕੂੜੇ ਪਾਏ, ਮਨ ਨ ਜਾਪੇ ਮੂਲਿਆ। ਆਵੇ ਕਿਤੇ ਤਾਏ, ਗਿਆਨਹੀਨ ਅਗਿਆਨ ਪੂਜਾ। ਅੰਧ ਵਰਤਾਵਾ ਭਾਉ ਦੂਜਾ। ਗੁਰ ਬਿਨ ਗਿਆਨ, ਧਰਮ ਬਿਨ ਧਿਆਨ। ਸਚ ਬਿਨ ਸਾਖੀ, ਮੂਲੋ ਨਾ ਬਾਕੀ। ਮਨੂ ਘਣੇ ਮਾਣੂ ਕੱਲੇ, ਉੱਠੀ ਚੱਲੇ। ਸਾਧ ਨਾਹੀ ਐਵੇਹੀ ਗੱਲੇ, ਰਾਮ ਚੁਰੇ ਦਲ ਮੇਲਵੇ। ਅੰਤਰਵਦ ਅਧਿਕਾਰ, ਬੰਤਰ ਕੀ ਸੈਨਾ ਸੇਵੀਏ। ਮਨ ਤਨ ਜੁਝ ਅਪਾਰ, ਸੀਤਾ ਲੈ ਗਿਆ ਦੈਸਰੋ। ਲਛਮਣ ਮੁਆ ਸਰਾਪ, ਨਾਨਕ ਕਰਤਾ ਕਰਨਹਾਰ। ਕਰ ਵੇਖੇ ਥਾਪ ਉਤਾਪ, ਮਨ ਮੇ ਚੂਰੇ ਰਾਮਚੰਦ। ਸੀਤਾ ਲਕਸ਼ਮਣ ਜੋਗ, ਹਨ ਬੰਤਰ ਆਰਾਧਿਆ। ਆਇਆ ਕਰ ਸੰਜੋਗ,
ਪੂਲਾ ਦੈਤ ਨ ਸਬਜੀ, ਭੂਲਾ ਦੈਤ ਨ ਸਮਝੀ, ਤਿਨ ਪ੍ਰਭ ਕੀਏ ਕਾਮ, ਨਾਨਕ ਬੇਪਰਵਾਹ ਸੋ ਕਿਰਤ ਨ ਮਿਟਹੀ ਰਾਮ। ਲਾਹੌਰ ਸ਼ਹਿਰ ਜ਼ਹਿਰ ਕਹਿਰ, ਸਭਾ ਪੈਰ, ਮਹੱਲਾ ਤੀਜਾ। ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ, ਮਹੱਲਾ ਪਹਿਲਾ। ਉਦੋਂ ਸੁਏ ਕੀਏ ਨਿਸ਼ਾਨੀ, ਟੁੱਟ ਨ ਆਵੇ ਅੰਨੀ, ਉਦੋਂ ਸੁਆ ਕਰੇ ਹੀ ਬੁੱਠੀ, ਕੁੜੀ ਰੰਨੀ ਤੰਮੀ। ਸੱਤੀ ਰੰਨੀ ਘਰੇ ਸਿਆਪਾ, ਰੋਵਣ ਕੂੜੀ ਕੰਮੀ, ਜੋ ਲੇਵੇ ਸੋ ਦੇਵੇ ਨਾਹੀ, ਖੱਟੇ ਦਮ ਸਹੰਮੀ। ਪਬਰ ਤੂੰ ਹਰਿਆਵਲਾ, ਕਵਲਾ ਕੰਚਨ ਬਨ, ਕਹਿ ਦੋਖੜੇ ਸੜਿਓ, ਕਾਲੀ ਹੋਈ ਦੇਰੀ, ਕਾਲੀ ਹੋਈ ਦੇਹਰੀ। ਨਾਨਕ ਮੈਂ ਤਨ ਭੰਗ, ਜਾਣਾ ਪਾਣੀ ਨਾ ਲਹਾਂ, ਜੈ ਸੇਤੀ ਮੇਰਾ ਸੰਗ। ਜੇ ਡਿੱਠੇ ਤਨ ਪਰਵੜੇ, ਚੜੇ ਚਬੱਗਣ ਵਨ, ਰਾਜ ਨ ਕੋਈ ਜੀਵਿਆ, ਪਹੁੰਚ ਨ ਚਲਿਆ ਕੋਏ। ਗਿਆਨੀ ਜੀਵੇ ਸਦਾ ਸਦਾ, ਸੁਰਤੀ ਹੀ ਪਤ ਹੋਏ। ਸਰਫੇ ਸਰਫੇ ਸਦਾ ਸਦਾ, ਏਵੇ ਗਈ ਵਿਹਾਏ। ਨਾਨਕ ਕਿਸ ਨੂੰ ਆਖੀਏ, ਬਿਨ ਪੁੱਛਿਆ ਹੀ ਲੈ ਜਾਏ। ਦੋਸ਼ ਨਾ ਦਿਓ ਰਾਏ ਨੂੰ, ਮਤ ਚੱਲੇ ਜਾਂ ਬੁੱਢਾ ਹੋਵੇ। ਗੱਲਾਂ ਕਰੇ ਕਨੇਰੀਆਂ, ਤਾਂ ਅੰਨੇ ਪਵਨਾ ਖਾਤੀ ਟੋਵੇ। ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕੁਛ ਨਾਹੀ। ਨਾਨਕ ਗੁਰੂ ਕਾ ਐਸਾ ਜਾਣੇ, ਪੂਰੇ ਮਾਏ ਸਮਾਹੀ। ਸ਼ਲੋਕ ਮਹੱਲਾ ਤੀਜਾ। ਇੱਕ ਓਂਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨਾ ਆਖੀਏ, ਜਿਨ ਕੇ ਮਨ ਮੇ ਪਰਮ, ਤਿਨ ਕੇ ਦਿੱਤੇ ਨਾਨਕਾ, ਤਿਹੋ ਜਿਹਾ ਧਰਮ। ਅਬੇ ਨਿਰੰਜਨ ਪਰਪਦ, ਅਬੇ ਨਿਰੰਜਨ ਪਰਮ ਪਦ, ਤਾਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਬਿਰਲਾ ਪਾਵੇ ਕੋਏ। ਹੋਵਾ ਪੰਡਤ ਵੇਦ ਕੀ, ਹੋਵਾ ਪੰਡਤ ਜੋਤ ਕੀ, ਵੇਦ ਪੜਾ ਮੁਖ ਚਾਰ। ਨਵਾਂ ਖੰਡਾ ਵਿੱਚ ਜਾਣੀਆਂ, ਆਪਣੇ ਚੱਜ ਵਿਚਾਰ। ਬ੍ਰਾਹਮਣ ਕਹਿਲੀ ਘਾਤ ਕੰਜਕਾਂ, ਅਣਚਾਰੀ ਕਾ ਥਾਨ। ਫਿਕਟ ਫਿਟਕਾ ਘੂੜ ਬਧੀਆਂ, ਸਦਾ ਸਦਾ ਅਵਮਾਨ। ਪਾਹੇ ਏਤੇ ਜਾਏ, ਵੀਸਰ ਨਾਨਕਾ ਇੱਕ ਨਾਮ। ਸਭ ਬੁੱਧੀ ਜਾਲੀਏ, ਇੱਕ ਰਹੇ ਤਤ ਗਿਆਨ। ਮੱਥੇ ਜੋ ਤੁਰ ਲਿਖਿਆ, ਸੋ ਮੇਟ ਨ ਸਕੇ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੇ ਜਿਸ ਨੂੰ ਨਦਰ ਹੋਏ। ਜਿਨੀ ਨਾਮ ਵਿਸਾਰਿਆ, ਕੂੜੇ ਲਾਲਚ ਲੱਗ। ਧੰਦਾ ਮਾਇਆ ਮੋਣੀ, ਅੰਤਰ ਤਿਸ ਨ ਅਗ। ਜਿਨਾ ਬੇਦ ਨ ਤੂੰ ਬੜੀ, ਮਾਇਆ ਠੱਗੇ ਠੱਗ। ਮਨ ਮੁਖ ਬਨ ਚਲਾਈਏ, ਨਾ ਮਿਲਸੀ ਬਗ ਸਗ। ਆਪ ਲਾਏ ਭੁੱਲੀਏ, ਆਪੇ ਮੇਲ ਮਿਲਾਏ। ਨਾਨਕ ਗੁਰਮੁਖ ਛੁਟੀਏ, ਜੇ ਚੱਲੇ ਸਤਿਗੁਰ ਪਾਏ। ਸਾਲਾਹੀ ਸਾਲਾਣਾ, ਪੀ ਸੱਚਾ ਸਾਲਾਏ। ਨਾਨਕ ਸੱਚਾ ਏਕ ਦਰ, ਬੀਬਾ ਪਰ ਆਏ। ਨਾਨਕ ਜੈ ਜੈ ਮੈਂ ਫਿਰੋਂ, ਤੈਤਾ ਸਾਚਾ ਸੋਏ। ਜੈ ਦੇਖਾਂ ਤਾਂ ਏਕ ਹੈ, ਗੁਰਮੁਖ ਪ੍ਰਗਟ ਹੋਏ। ਦੁਖ ਵਿਸਾਰਨ ਸ਼ਬਦ ਹੈ, ਜੇ ਮਨ ਵਸਾਏ ਕੋਏ। ਗੁਰ ਕਿਰਪਾ ਤੇ ਮਨ ਵਸੇ, ਕਰਮ ਪ੍ਰਾਪਤ ਹੋਏ। ਨਾਨਕ ਹੋਂ ਕਰਤੇ ਖਪ ਮੋਏ, ਖੂਹਣ ਲੱਖ ਸੰਖ। ਸਤਿਗੁਰ ਮਿਲੇ ਸੇ ਉਬਰੇ, ਸਾਚੇ ਸ਼ਬਦ ਅਲੰਖ। ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ, ਤਿਨ ਜਨ ਲਾਗੋ ਪਾਏ। ਗੁਰ ਸ਼ਬਦੀ ਹਰ ਮਨ ਵਸੇ, ਮਾਇਆ ਕੀ ਭੁਖ ਜਾਏ। ਸੇਜਨ ਨਰਮਲ ਉਜਲੇ, ਜੇ ਗੁਰਮੁਖ ਨਾਮ ਸਮਾਏ। ਨਾਨਕ ਹੋਰ ਪਾਤ ਸਾਈਆਂ ਕੂੜੀਆਂ, ਨਾਮ ਰਤੇ ਪਾਤਸ਼ਾਹ। ਜਿਉ ਪੁਰਖੇ ਕਰ ਭਗਤੀ ਨਾਰ ਹੈ, ਅਚ ਲੋਚੇ ਭਗਤੀ ਪਾਏ। ਬਾਰਸ ਸਾਲਣੇ ਸੁਵਾਰ ਦੀ, ਖਟ ਰਸ ਮੀਠੇ ਪਾਏ। ਜਿਉ ਬਾਣੀ ਭਗਤ ਸਲਾਏ ਦੇ, ਹਰ ਨਾਮਾ ਚਿਤ ਲਾਏ। ਮਨ ਤਨ ਆਗੇ ਰਾਖਿਆ, ਸਿਰ ਵੇਚਿਆ ਗੁਰ ਆਗੇ ਜਾਏ। ਪੈ ਭਗਤੀ ਭਗਤ ਬਹੁ ਲੋਚ ਦੇ,
ਪ੍ਰਭ ਲੋਚਾ ਪੂਰ ਮਲਾਏ। ਨਾਨਕ ਪ੍ਰਭੇ ਪ੍ਰਭਾਵ ਹੈ, ਤਿਤ ਖਾਦੇ ਤਿਪ ਜਾਏ। ਸਤਿਗੁਰ ਕੇ ਭਾਣੇ ਜੋ ਚੱਲੇ, ਤਿਪਤਾਸੇ ਹਰਿ ਗੁਣ ਗਾਏ। ਧੰਨ ਧੰਨ ਕਲ ਜੁਗ ਨਾਨਕਾ, ਜੇ ਚੱਲੇ ਸਤਿਗੁਰ ਪਾਏ। ਸਤਿਗੁਰੂ ਨਾ ਸੇਵਿਓ, ਸਭਨਾ ਰੱਖੇ ਉਰਦਾਰ। ਤਿਨ ਤਿਨਾ ਕਾ ਜੀਵਿਆ, ਕਿਤੇ ਆਏ ਸੰਸਾਰ। ਗੁਰਮਤਿ ਪਉ ਮਨ ਪਵੇ, ਸਰਸ ਲਗੇ ਪਿਆਰ। ਨਾਮ ਮਿਲੇ ਤੁਰ ਲਿਖਿਆ, ਜਾਂ ਨਾਨਕ ਪਾਰ ਉਤਾਰ। ਮਾਇਆ ਮੋਹ ਜਗ ਭਰਮਿਆ, ਕਰ ਮੁਝਸੇ ਖਬਰ ਨ ਹੋਏ। ਕਾਮ ਕ੍ਰੋਧ ਮਨ ਹਰ ਲਿਆ, ਮਨੁਖ ਅੰਧਾ ਲੋਏ। ਗਿਆਨ ਖੜ ਪੰਚ ਦੂਤ ਸਿੰਗਾਰੇ, ਗੁਰਮਤਿ ਜਾਗੇ ਸੋਏ। ਨਾਮ ਰਤਨ ਪਰਗਾਸਿਆ, ਮਨ ਤਨ ਨਿਰਮਲ ਹੋਏ। ਨਾਮਹੀਨ ਨਕਟੇ ਫਿਰੇ, ਬਿਨ ਨਾਮੇ ਬਹਿ ਰੋਏ। ਨਾਨਕ ਜੋ ਤਰ ਕਰਤੇ ਲਿਖਿਆ, ਸੋ ਮੇਟ ਨ ਸਕੇ ਕੋਏ। ਗੁਰਮੁਖਾਂ ਹਰ ਤਨ ਖਟਿਆ, ਗੁਰ ਕੇ ਸ਼ਬਦਿ ਵਿਚਾਰ। ਨਾਮ ਪਦਾਰਥ ਪਾਇਆ, ਅਤੁੱਟ ਭਰੇ ਭੰਡਾਰ। ਹਰ ਗੁਣ ਬਾਣੀ ਉਚਰੇ, ਅੰਤ ਨ ਪਾਰਾਵਾਰ। ਨਾਨਕ ਸਭ ਕਾਰਨ ਕਰਤਾ ਕਰੇ, ਵੇਖੇ ਸਿਰਜਣਹਾਰ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ। ਤਿੱਥੇ ਉਂਗ ਨ ਭੁਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਨਾਨਕ ਦੁਖ ਸਭ ਵਿਆਪਤ ਨਹੀਂ, ਇੱਥੇ ਆਤਮ ਰਾਮ ਪ੍ਰਗਾਸ। ਕਾਮ ਕ੍ਰੋਧ ਦਾ ਝੋਲੜਾ, ਸਭ ਗਲ ਆਏ ਪਾਏ। ਇੱਕ ਉਪਜੇ ਇੱਕ ਬਿਨ ਸਜਾਏ, ਹੁਕਮੇ ਆਵੇ ਜਾਏ। ਜੰਮਣ ਮਰਨ ਚੁੱਕ ਹੀ, ਰੰਗ ਲੱਗਾ ਦੂਜੇ ਪਾਏ। ਬੰਧਨ ਬੰਧ ਭਵਾਈਆਂ, ਕਰਨਾ ਕਛੂ ਨ ਜਾਏ। ਜਿਨ ਕੋ ਕਿਰਪਾ ਧਾਰੀਆਂ, ਤਨ ਸਤਿਗੁਰ ਮਿਲਿਆ ਆਏ। ਸਤਿਗੁਰ ਮਿਲੇ ਉਲਟੀ ਪਈ, ਮਰ ਜੀਵਿਆ ਸਹਿ ਸਵਾਏ। ਨਾਨਕ ਭਗਤੀ ਰਤਿਆਂ, ਹਰ ਹਰ ਨਾਮ ਸਮਾਏ। ਮਨਮੁਖ ਚੰਚਲ ਮਤ ਹੈ, ਅੰਤਰ ਬਹੁ ਚਤੁਰਾਈ। ਕੀਤਾ ਕਰਤਾ ਬਿਰਥਾ ਗਿਆ, ਇਕ ਤਿਲ ਥਾਏ ਨ ਪਾਈ। ਪੁਨ ਦਾਨ ਜੋ ਬੀਜ ਦੇ, ਸਭ ਧਰਮ ਰਾਏ ਕੇ ਜਾਈ। ਬਿਨ ਸਤਿਗੁਰੂ ਜਮ ਕਾਲ ਨ ਛੋਡੀ, ਦੂਜੇ ਪਾਏ ਖੁਆਈ। ਜੋਬਨ ਜਾਂਦਾ ਨਦਰ ਨ ਆਵੀ, ਜਰ ਪਹੁੰਚੇ ਮਰ ਜਾਈ। ਪੁੱਤ ਕਲਤ ਮੋਹਿਤ ਹੈ, ਅੰਤ ਬੇਲੀ ਕੋ ਨਾ ਸਿਖਾਈ। ਸਤਿਗੁਰ ਸੇਵੇ ਸੁਖ ਪਾਏ, ਸਤਿਗੁਰ ਸੇਵੇ ਸੋ ਸੁਖ ਪਾਏ। ਨਾਮ ਬਸੇ ਮਨ ਆਈ, ਨਾਨਕ ਸੇ ਵੱਡੇ ਬੜ ਭਾਗੀ। ਜੇ ਗੁਰਮੁਖ ਨਾਮ ਸਮਾਈ, ਗੁਰਮੁਖ ਨਾਮ ਨ ਚੇਤਨੀ। ਬਿਨ ਨਾਮੇ ਦੁਖ ਰੋਏ, ਆਤਮ ਰਾਮ ਨ ਪੂਜੀ। ਆਤਮ ਰਾਮ ਨ ਪੂਜਨੀ, ਦੂਜੇ ਕਿਉ ਸੁਖ ਹੋਏ। ਹਉਮੈ ਅੰਤਰ ਮੈਲ ਹੈ, ਸ਼ਬਦ ਨ ਕਾਢੇ ਤੋਏ। ਨਾਨਕ ਬਿਨ ਨਾਮੇ ਮੈਲਿਆ ਮੋਏ, ਜਨ ਪਦਾਰਥ ਕੋਏ। ਮਨੁਖ ਬੋਲੇ ਅੰਦਲੇ, ਸਮੇ ਅਗਨੀ ਕਾ ਵਾਸ। ਵਾਣੀ ਸੁਰਤ ਨ ਬੁਝਨੀ, ਸ਼ਬਦ ਨ ਕਰੇ ਪ੍ਰਗਾਸ। ਉਨਾ ਆਪਣੀ ਅੰਦਰ ਸੁਧ ਨਹੀਂ, ਗੁਰ ਬਚਨ ਨ ਕਰੇ ਵਿਸਾਸ। ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਨਿਤ ਹਰ ਲਿਵ ਸਦਾ ਵਿਗਾਸ। ਹਰ ਗਿਆਨੀਆਂ ਕੀ ਹਉ ਰੱਖਦਾ, ਹਰ ਗਿਆਨੀਆਂ ਕੀ ਰਖਦਾ ਆਓ। ਹਰ ਗਿਆਨੀਆਂ ਕੀ ਰਖਦਾ ਹਉ, ਸਤ ਬਲਿਹਾਰੀ ਤਾਸ। ਗੁਰਮੁਖ ਜੋ ਹਰ ਸੇਵਦੇ, ਜਨ ਨਾਨਕ ਤਾ ਕਾ ਦਾਸ। ਮਾਇਆ ਭੰਗਮ ਸਰਪ ਹੈ, ਜਗ ਘੇਰਿਆ ਵਿਖ ਮਾਏ। ਵਿਖ ਕਾ ਮਾਰਨ ਹਰ ਨਾਮ ਹੈ, ਗੁਰ ਗੜ ਸਦਮੁਖ ਪਾਏ। ਜਿਨ ਕਾ ਪੂਰਵ ਲਿਖਿਆ, ਤਨ ਸਤਿਗੁਰ ਮਿਲਿਆ ਆਏ। ਮਿਲ ਸਤਿਗੁਰ ਨਿਰਮਲ ਹੋਇਆ, ਵਿਖ ਹਉਮੈ ਗਿਆ ਬਲਾਏ। ਗੁਰਮੁਖਾਂ ਕੇ ਮੁਖ ਉਜਲੇ, ਹਰ ਦਰਗਹਿ ਸ਼ੋਭਾ ਪਾਏ। ਜਨ ਨਾਨਕ ਸਦਾ ਕਰ ਭਾਣ ਤਿਨ, ਜੋ ਚਾਲੇ ਸਤਿਗੁਰ ਪਾਏ। ਸਤਿਗੁਰ ਪੁਰਖ ਨਿਰਵੈਰ ਹੈ, ਨਿਤ ਹਿਰਦੇ ਹਰ ਲਿਵ ਲਾਏ। ਨਿਰਵੈਰੇ ਨਾਲ ਵੈਰ ਰਚਾਇਂਦਾ, ਆਪਣੇ ਕਰ ਲੂਕੀ ਲਾਏ। ਅੰਤਰ ਕ੍ਰੋਧ ਹੰਕਾਰ ਹੈ, ਅੰਦਨ ਜਲੇ ਸਦਾ ਦੁਖ ਪਾਏ। ਕੂੜ ਬੋਲ ਨਿਤ ਭੌਂਕਦੇ, ਬਿਖ ਖਾਧੇ ਦੂਜੇ ਪਾਏ। ਬਿਖ ਮਾਇਆ ਕਰਮ ਪਰਮ ਦੇ, ਫਿਰ ਘਰ ਘਰ ਪਤ ਗਵਾਏ। ਬੇਸਵਾ ਕੇਰੇ ਭੂਤ ਜਿਉ, ਪਿਤਾ ਨਾਮ ਤਿਸ ਜਾਏ।
ਹਰ ਹਰ ਨਾਮ ਨ ਚੇਤਨੀ, ਕਰਤੇ ਆਪ ਖੁਆਏ। ਹਰ ਗੁਰਮੁਖ ਕਿਰਪਾ ਤਾਰੀਆਂ, ਜਨ ਵਿਛੜੇ ਆਨ ਮਿਲਾਏ। ਜਨ ਵਿਛੜੇ ਆਪ ਮਿਲਾਏ, ਜਨ ਨਾਨਕ ਤਿਸ ਬਲਿਹਾਰਨੇ। ਜੋ ਸਤਿਗੁਰ ਲਾਗੇ ਪਾਏ, ਨਾਮ ਲੱਗੇ ਸੇ ਉਬਰੇ। ਬਿਨ ਨਾਮੇ ਜੰਪੁਰ ਜਾਏ, ਨਾਨਕ ਬਿਨ ਨਾਮੇ ਸੁਖ ਨਹੀਂ। ਆਏ ਗਏ ਪਛਤਾਏ, ਚਿੰਤਾ ਤਾਪਤ ਰਹਿ ਗਏ। ਤਾਂ ਮਨ ਪਏ ਆਨੰਦ, ਗੁਰ ਪ੍ਰਸਾਦੀ ਬੁਝੀਏ। ਗੁਰ ਪ੍ਰਸਾਦੀ ਬੁਝੀਏ, ਸਾਤਨ ਸੁਤੀ ਨਚਿੰਦ। ਜਿਨ ਕਾ ਪੂਰਬ ਲਿਖਿਆ, ਤਿਨ ਭੇਟਿਆ ਗੁਰ ਗੋਬਿੰਦ। ਨਾਨਕ ਸਹਿਜੇ ਮਿਲ ਰਹੇ, ਹਰ ਪਾਇਆ ਪਰਮਾਨੰਦ। ਸਤਿਗੁਰ ਸੇਵਨ ਆਪਣਾ, ਗੁਰ ਸਬਦੀ ਵਿਚਾਰ। ਸਤਿਗੁਰ ਕਾ ਪਾਣਾ ਮੰਨ ਲੈਣ, ਹਰ ਨਾਮ ਰੱਖੇ ਉਰਦਾਰ। ਇੱਥੇ ਉੱਥੇ ਮੰਨੀਆਂ, ਹਰ ਨਾਮ ਲੱਗੇ ਬਾਪਾਰ। ਗੁਰਮੁਖ ਸਬਦ ਸੰਜਾਪਦੇ, ਤਿਸ ਸਾਚੇ ਦਰਬਾਰ। ਸੱਚਾ ਸੌਦਾ ਖਰ ਸਚ, ਅੰਤਰ ਪ੍ਰੇਮ ਪਿਆਰ। ਜਮ ਕਾਲ ਨੇੜ ਨ ਆਵੀ, ਆਪ ਬਖਸ਼ੇ ਕਰਤਾਰ। ਨਾਨਕ ਨਾਮ ਰਤੇ ਧਨਵੰਤ ਹਨ, ਨਿਰਧਨ ਹੋਰ ਸੰਸਾਰ। ਜਨ ਕੀ ਟੇਕ ਹਰ ਨਾਮ ਹਰ ਬਿਨ, ਅਵਰ ਨ ਠਾਓ ਠਾਏ। ਜਨ ਕੀ ਟੇਕ ਹਰ ਨਾਮ ਹਰ ਬਿਨ, ਨਾਮੇ ਠਵਰ ਨ ਠਾਓ। ਗੁਰਮਤੀ ਨਾਮ ਮਨ ਵਸੇ, ਸਹਿਜੇ ਸਹਿਜ ਸਮਾਓ। ਬਡਭਾਗੀ ਨਾਮ ਧਿਆਇਆ, ਐਨਸ ਲਾਗਾ ਪਾਓ। ਜਨ ਨਾਨਕ ਮੰਗੇ ਤੂਰ ਤਿਨ, ਹੋ ਸਤਿਗੁਰ ਬਾਣੇ ਜਾਓ। ਲੱਖ 84 ਮੇਦਨਾ, ਤਿਨੀ ਜਾਤੀ ਕਰੇ ਪੁਕਾਰ। ਇਹ ਮੋਹ ਮਾਇਆ ਸਭ ਪਸਰਿਆ, ਨਾਲ ਚੱਲਣ ਅੰਤੀ ਵਾਰ। ਬਿਨ ਹਰ ਸੰਤ ਨਾਵੀ, ਕਿਸ ਆਗੇ ਕਰੀ ਪੁਕਾਰ। ਬਡਭਾਗੀ ਸਤਿਗੁਰ ਪਾਇਆ, ਬੁਝਿਆ ਬ੍ਰਹਮ ਵਿਚਾਰ। ਤਿਸਨਾ ਅਗ ਸਭ ਬੁਝ ਗਈ, ਜਨ ਨਾਨਕ ਪਾਰ ਉਦਾਰ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਬੜ ਗੁਨਹਾਰ। ਹਰ ਜਿਉ ਲਿਖੇ ਵਾਰ ਨ ਆਵੀ, ਤੂੰ ਬਖਸ਼ ਮਲਾ ਬਨਹਾਰ। ਗੁਰ ਤੁਠੇ ਹਰ ਪ੍ਰਭ ਮੇਲਿਆ, ਸਭ ਕਿਲਵ ਕੱਟ ਵਿਕਾਰ। ਜਿਨ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਵਿਛੜ ਵਿਛੜ ਜੋ ਮਿਲੇ, ਸਤਿਗੁਰ ਕੇ ਪੈ ਪਾਏ। ਜਨਮ ਮਰਨ ਨਿਚਲ ਪੈ, ਗੁਰਮੁਖ ਨਾਮ ਧਿਆਏ। ਗੁਰ ਸਾਧੂ ਸੰਗਤ ਮਿਲੇ, ਹਰ ਹੀਰੇ ਰਤ ਲਭਨ। ਨਾਨਕ ਲਾਲ ਅਮੋਲਕਾ, ਗੁਰਮੁਖ ਖੋਜ ਲੁਹਾਨ। ਮਨੁਖ ਨਾਮ ਨ ਚੇਤਿਓ, ਤਿਗ ਜੀਵਨ ਤਿਗ ਵਾਸ। ਜਿਸਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਬਸਿਓ ਗੁਣਤਾਸ। ਇਹ ਮਨ ਸ਼ਬਦ ਨ ਭੇਦਿਓ, ਕਿਉ ਹੋਵੇ ਕਰਵਾਸ। ਮਨ ਮੁਖੀਆਂ ਦੋਹਾ ਗਣੀ, ਆਣ ਜਾਣ ਮਿਆਸ। ਗੁਰਮੁਖ ਨਾਮ ਸੁਹਾਗੈ, ਮਸਤਕ ਮਣੀ ਲਿਖਿਆਸ। ਹਰ ਹਰ ਨਾਮ ਉਰਦਾਰਿਆ, ਹਰ ਹਿਰਦੇ ਕਮਲ ਪ੍ਰਗਾਸ। ਸਤਿਗੁਰ ਸੇਵਨ ਆਪਣਾ, ਹੋ ਸਤ ਬਲਿਹਾਰੀ ਤਾਸ। ਨਾਨਕ ਤਨ ਮੁਖ ਉਜਲੇ, ਤਿਨ ਅੰਤਰ ਨਾ ਪ੍ਰਗਾਸ। ਸ਼ਬਦ ਮਰੇ ਸੋਈ ਜਨ ਸਿੱਧੇ, ਬਿਨ ਸ਼ਬਦੇ ਮੁਕਤ ਨ ਹੋਈ। ਪੇਖ ਕਰੇ ਬਹੁ ਕਰਮ ਬਗੁੱਤੇ, ਪਾਏ ਦੂਜੇ ਪਰ ਜਬ ਗੋਈ। ਨਾਨਕ ਬਿਨ ਸਤਿਗੁਰ ਨਾਉ ਨ ਪਾਈਏ, ਜੇ ਸੋ ਲੋਚੇ ਕੋਈ। ਹਰ ਕਾ ਨਾਮ ਅਦ ਊਚਾ, ਹਰ ਕਾ ਨਾਮ ਅਤ ਬਡ ਊਚਾ। ਊਚੀ ਹੂੰ ਊਚਾ ਹੋਈ, ਅਪਰ ਕੋਇ ਨ ਸਕੀ। ਜੇ ਸੋ ਲੋਚੇ ਕੋਈ, ਮਨ ਕੋ ਸੰਜਮ ਅੱਛਾ ਨ ਹੋਵੀ। ਕਰ ਭੇਖ ਭਰੇ ਸਭ ਕੋਈ, ਗੁਰ ਕੀ ਪੌੜੀ ਜਾਇ ਚੜੇ। ਕਰਮ ਪ੍ਰਾਪਤ ਹੋਈ, ਅੰਤਰ ਆਏ ਬਸੇ ਗੁਰ। ਸ਼ਬਦ ਵਿਚਾਰੇ ਕੋਏ, ਨਾਨਕ ਸ਼ਬਦ ਮਰੇ ਮਨ ਮਾਨੀਏ। ਸਾਚੇ ਸਾਚੀ ਸੋਏ, ਮਾਇਆ ਮੋ ਦੁਖ ਸਾਗਰ ਹੈ। ਬਿਖ ਦੁੱਤਰ ਤਰਿਆ ਨਾ ਜਾਏ, ਮੇਰਾ ਮੇਰਾ ਕਰਦੇ ਪਚ ਮੋਏ। ਹਉਮੈ ਕਰਤ ਵਿਹਾਏ, ਮਨ ਮੁਖਾਂ ਅਰ ਵਾਰ ਨਾ ਪਾਰ ਹੈ। ਅਦ ਚ ਰਹੇ ਲਿਪਟਾਏ, ਜੋ ਤੁਰ ਲਿਖਿਆ ਸੋ ਕਮਾਵਣਾ। ਕਰਨਾ ਕਛੂ ਨ ਜਾਏ, ਗੁਰਮਤੀ ਗਿਆਨ ਮਨ ਰਤ ਵਸੇ। ਸਭ ਦੇਖਿਆ ਬ੍ਰਹਮ ਸਬਾਏ, ਨਾਨਕ ਸਤਿਗੁਰ ਬੋਤੇ ਬੜ ਭਾਗੀ ਚੜੇ। ਤੇ ਪੌਦਲ ਪਾਰ ਲਗਾਏ, ਬਿਨ ਸਤਿਗੁਰ ਦਾਤਾ ਕੋ ਨਹੀਂ। ਜੋ ਹਰ ਨਾਮ ਦੇ ਆਧਾਰ, ਗੁਰ ਕਿਰਪਾ ਤੇ ਨਾਮ ਮਰਸੇ। ਸਦਾ ਰਹੇ ਉਰਦਾਰ, ਤਿਸਨਾ ਬੁਝੇ ਤਪਤ ਹੋਏ।
ਹਰ ਕੇ ਨਾਮ ਪਿਆਰ, ਨਾਨਕ ਗੁਰਮੁਖ ਪਾਈਏ, ਹਰ ਆਪਣੀ ਕਿਰਪਾ ਤਾਰ। ਬਿਨ ਸਬਦੇ ਜਗ ਭਰ ਲਿਆ, ਕਹਿਣਾ ਕਛੂ ਨ ਜਾਏ, ਹਰ ਰੱਖੇ ਸੇ ਉਬਰੇ, ਸ਼ਬਦ ਰਹੇ ਲਿਵਲਾਏ। ਨਾਨਕ ਕਰਤਾ ਸਭ ਕੁਛ ਜਾਣਦਾ, ਜਿਨ ਰੱਖੀ ਬੰਤ ਬਣਾਏ। ਹੋਮ ਜਗ ਸਭ ਤੀਰਥਾਂ, ਪੰਡਤ ਪੜ੍ਹ ਥਕੇ ਪੁਰਾਨ। ਬਿਖ ਮਾਇਆ ਮੋਹ ਨ ਮਿੱਟੀ, ਵਿੱਚ ਹੋਮੇ ਆਵਣ ਜਾਣ। ਸਤਿਗੁਰ ਮਿਲਿਆ ਮਲ ਉਤਰੀ, ਹਰ ਜਪਿਆ ਪੁਰਖ ਸੁਜਾਨ। ਜਿਨ ਹਰ ਪ੍ਰਭ ਸੇਵਿਆ, ਜਨ ਨਾਨਕ ਸਦ ਕਰਮਾਨ। ਮਾਇਆ ਮੋਹ ਚਿਤ ਬਦੇ, ਬਹੁ ਆਸਾ ਲੋਭ ਵਿਕਾਰ। ਮਨਮੁਖ ਅਸਤਰ ਨਾ ਥੀਏ, ਮਰ ਬਿਨ ਸੁਜਾਏ ਖਿਨਵਾਰ। ਬੜ ਭਾਗ ਹੋਵੇ ਸਤਿਗੁਰ ਮਿਲੇ, ਹੋਮੇ ਤਜੇ ਵਿਕਾਰ। ਹਰ ਨਾਮਾ ਜਪ ਸੁਖ ਪਾਇਆ, ਜਨ ਨਾਨਕ ਸਭ ਦੀ ਵਿਚਾਰ। ਬਿਨ ਸਤਿਗੁਰ ਭਗਤ ਨ ਹੋਵੀ, ਨਾਮ ਨਾ ਲੱਗੇ ਪਿਆਰ। ਜਨ ਨਾਨਕ ਨਾਮ ਉਰਾਧਿਆ, ਗੁਰ ਕੇ ਹੇਤ ਪਿਆਰ। ਲੋਭੀ ਕਾ ਬਸਾਉ ਨ ਕੀਜੇ, ਜੇ ਕਾ ਪਾਰ ਬਸਾਏ। ਅੰਤ ਕਾਲ ਤਿੱਥੇ ਤੋਏ, ਜਿੱਥੇ ਹੱਥ ਨ ਪਾਏ। ਮਨਮੁਖ ਸੇਤੀ ਸੰਗ ਕਰੇ, ਮੋਹ ਕਾਲਖ ਦਾਗ ਲਵਾਏ। ਮੋਹ ਕਾਲੇ ਤਿਨ ਲੋਭੀਆਂ, ਜਾਸਨ ਜਨਮ ਗਵਾਏ। ਸਤ ਸੰਗਤ ਹਰ ਮੇਲ ਪ੍ਰਭ, ਹਰ ਨਾਮ ਬਸੇ ਮਨ ਆਏ। ਜਨ ਮਨ ਕੀ ਮਲ ਉਤਰੇ, ਜਨ ਨਾਨਕ ਹਰ ਗੁਣ ਗਾਏ। ਤੁਰ ਹਰ ਭਗਤ ਤੇ ਲਿਖਿਆ, ਸੋ ਮੇਟਣਾ ਨਾ ਜਾਏ। ਜਿਉ ਪਿੰਡ ਸਭ ਤੇ ਸਦਾ, ਪ੍ਰਤਪਾਲ ਕਰੇ ਹਰ ਰਾਏ। ਚੁਗਲ ਨਿੰਦਕ ਭੁਖ ਰਲ ਮੋਏ, ਇਹਨਾਂ ਹੱਥ ਨ ਕਥਾਉ ਪਾਏ। ਬਾਹਰ ਪਖੰਡ ਸਭ ਕਰਮ ਕਰੇ, ਮਨ ਹਿਰਦੇ ਕਪਟ ਕਮਾਏ। ਖੇਤ ਸਰੀ ਜੋ ਬੀਜੀਏ, ਸੋ ਅੰਤ ਖਲਵਾ ਆਏ। ਨਾਨਕ ਕੀ ਪ੍ਰਭ ਬੇਨਤੀ, ਹਰ ਭਾਵੇ ਬਖਸ਼ ਮਿਲਾਏ। ਮਨ ਆਵਣ ਜਾਣ ਨਾ ਸੂਝੀ, ਨਾ ਸੁਝੇ ਦਰਬਾਰ। ਮਾਇਆ ਮੋਹ ਪਲੇਟਿਆ, ਅੰਤਰ ਗਿਆਨ ਗਵਾਰ। ਤਬ ਦਰ ਸੁੱਤਾ ਜਾਗਿਆ, ਸਿਰ ਡੰਡ ਲੱਗਾ ਭਉ ਪਾਰ। ਗੁਰਮੁਖਾਂ ਕਰੇ ਉਪਰ ਹਰ ਚੇਤਿਆ, ਸੇ ਪਾਇਨ ਮੋਖ ਦਵਾਰ। ਨਾਨਕ ਆਪ ਉਧਰੇ, ਸਭ ਕੁਟੰਬ ਤਰੇ ਪਰਵਾਰ। ਸ਼ਬਦ ਮਰੇ ਸੋ ਮੋਆ ਜਾਪੇ, ਗੁਰ ਪ੍ਰਸਾਦੀ ਹਰ ਤਰਾਪੇ। ਹਰ ਦਰਗਾਹ ਗੁਰ ਸਭ ਜਾਪੇ, ਬਿਨ ਸ਼ਬਦੇ ਮੋਆ ਸਭ ਕੋਏ। ਮਨੁਖ ਮੋਆ ਆਪਣਾ ਜਨਮ ਕੋਏ, ਹਰ ਨਾਮ ਨਾ ਚੇਤੇ ਅੰਤ ਦੁਖ ਰੋਏ। ਨਾਨਕ ਕਰਤਾ ਕਰੇ ਸੋਏ, ਗੁਰਮੁਖ ਬੁੱਢੇ ਕਦੇ ਨਹੀਂ। ਜਿਨ ਅੰਤਰ ਸੁਰਤ ਗਿਆਨ, ਸਦਾ ਸਦਾ ਹਰ ਗੁਣ ਰਵੇ। ਅੰਤਰ ਸਹਿਜ ਧਿਆਨ, ਓਏ ਸਦਾ ਆਨੰਦ ਵਿਵੇਕ ਰਹੇ। ਦੁਖ ਸੁਖ ਏਕ ਸਮਾਨ, ਤਿਨ ਨਦਰੀ ਏਕੋ ਆਇਆ। ਸਭ ਆਤਮ ਰਾਮ ਪਛਾਣ। ਮਨੁਖ ਬਾਲਕ ਬਿਰਧ ਸਮਾਨ ਹੈ, ਜਿਨ ਅੰਤਰ ਹਰ ਸੁਰਤ ਨਾਹੀ। ਵਿੱਚ ਹੋਮੇ ਕਰਮ ਕਵਾਵ ਦੇ, ਸਭ ਧਰਮ ਰਾਏ ਕੇ ਜਾਹੀ। ਗੁਰਮੁਖ ਅੱਛੇ ਨਿਰਮਲੇ, ਗੁਰ ਕੇ ਸ਼ਬਦ ਸਵਾਏ। ਉਹਨਾਂ ਮੈਲ ਪਤੰਗ ਨ ਲੱਗੀ, ਜੇ ਚੱਲਣ ਸਤਿਗੁਰ ਪਾਏ। ਮਨੁਖ ਝੂਠ ਨ ਉਤਰੇ, ਜੇ ਸੋ ਤੋ ਬਨ ਪਾਏ। ਨਾਨਕ ਗੁਰਮੁਖ ਮੇਲਿਅਨ, ਗੁਰ ਕੇ ਅੰਕ ਸਮਾਏ। ਬੁਰਾ ਕਰੇ ਸੋ ਕਿਹਾ ਸਿਜੇ, ਆਪਣੇ ਰੋਹੇ ਆਪੇ ਹੀ ਦਜੇ। ਮਨੁਖ ਕਮਲਾ ਰਗੜਾ ਲੁਝੇ, ਗੁਰਮੁਖ ਹੋਏ ਤਾਂ ਸਭ ਕੇ ਸੁਝੇ। ਨਾਨਕ ਗੁਰਮੁਖ ਮਨ ਸੋ ਲੁਝੇ, ਜਿਨਾ ਸਤਿਗੁਰ ਪੁਰਖ ਨ ਸੇਵਿਓ। ਸ਼ਬਦ ਨ ਕੀਤੋ ਵਿਚਾਰ, ਅਮਾਨਸ ਜੂਨ ਮਨ ਆਖੀਆਂ। ਪਸ਼ੂ ਟੋਰ ਗਵਾਰ, ਉਨ ਅੰਤਰ ਗਿਆਨ ਨ ਧਿਆਨ ਹੈ। ਹਰਸੋਂ ਪ੍ਰੀਤ ਨ ਪਿਆਰ, ਮਨਮੁਖ ਮੋਏ ਵਿਕਾਰ ਮੇ। ਮਰ ਜੰਮੇ ਹੈ ਬਾਰੋ ਬਾਰ, ਜੀਵਦਿਆਂ ਨੂੰ ਮਿਲੇ ਸੋ ਜੀਵ ਦੇ। ਹਰ ਜਗ ਜੀਵਨ ਉਰਦਾਰ, ਨਾਨਕ ਮੁਖ ਸੋਹਣੇ ਤੇ ਸੱਚੇ ਦਰਬਾਰ। ਹਰ ਮੰਦਰ ਹਰ ਸਾਜਿਆ, ਹਰ ਵਸੇ ਜਿਸ ਨਾਲ। ਗੁਰਮਤੀ ਹਰ ਪਾਇਆ, ਮੋਹ ਮਾਇਆ ਮੋਹ ਪਰ ਜਾਲ। ਹਰ ਮੰਦਰ ਵਸਤੂ ਨੇਕ ਹੈ, ਨਬਦਨ ਨਾਮ ਸਮਾਲ। ਧਨ ਭਗਵੰਤੀ ਨਾਨਕ, ਜਿਨ੍ਹਾਂ ਗੁਰਮੁਖ ਹਰ ਰੱਦਾ ਭਾਲ। ਬੜ ਭਾਗੀ ਗੜ ਮੰਦਰ ਖੋਜਿਆ, ਹਰ ਹਿਰਦੇ ਪਾਇਆ ਨਾਲ। ਮਨਮੁਖ ਦਹਿਸ਼ਤ ਰਹਿ ਰਹੇ, ਅੰਤ੍ਰਿਸ਼ਨਾ ਲੋਭ ਵਿਕਾਰ। ਮਾਇਆ ਮੋਹ ਨ ਚੁਕੀ, ਮਰ ਜੰਮੇ ਹੈ ਬਾਰੋ ਬਾਰ। ਸਤਿਗੁਰ ਸੇਵ ਸੁਖ ਪਾਇਆ, ਅਤਿਸਨਾ ਤਜ ਵਿਕਾਰ। ਜਨਮ ਮਨ ਕਾ ਤੋ ਗਿਆ, ਜਨ ਨਾਨਕ ਸਦ ਵਿਚਾਰ। ਹਰ ਨਾਮ ਧਿਆਏ ਮਨ, ਹਰ ਦਰਗਹਿ ਪਾਵੇ ਮਾਨ।
ਕਿਲ ਕਾ ਸਭ ਕੱਟੀਏ, ਹਉਮੈ ਚੁਕੇ ਗਮਾਨ। ਗੁਰਮੁਖ ਵਿਗਸਿਆ ਸਭ ਆਤਮ ਬ੍ਰਹਮ ਪਛਾਣ। ਹਰ ਕਿਰਪਾ ਧਾਰ ਬ੍ਰਹਮ ਜਾਂ ਨਾਨਕ ਜਪ ਹਰ ਨਾਮ। ਧਨਾਸਰੀ ਧਰਮਾਂਤੀ ਜਾਣੀਏ ਭਾਈ, ਜਾਂ ਸਤਿਗੁਰ ਕੀ ਕਾਰ ਕਮਾਏ। ਤਨ ਮਨ ਸੌਂਪੇ ਜੀ ਸੋ ਪਾਈ, ਹੁਕਮੇ ਲਓ ਫੁਰਾਓ। ਜੈ ਬੈਸਾ ਵੇ ਬੈਸਾ ਪਾਈ, ਤੈ ਜੈ ਭੇਜੇ ਤਾਂ ਜਾਓ। ਏਵੜ ਤਨ ਹੋਰ ਕੋ ਨਾਹੀ ਪਾਈ, ਜੇਵੜ ਸੱਚਾ ਨਾਮ। ਸਦਾ ਸੱਚੇ ਗੁਣ ਗਾਵਾਂ ਪਾਈ, ਸਦਾ ਸੱਚੇ ਕੇ ਸੰਗ ਰਹਾਓ। ਪੈਨਨ ਗੁਣ ਚੰਗਿਆਈਆਂ ਪਾਈ, ਆਪਣੀ ਪਤ ਕੇ ਸਾਪੇ ਆਪੇ ਖਾਏ। ਤਿਸ ਕਾ ਕਿਆ ਸਲਾਈਏ ਪਾਈ, ਦਰਸ਼ਨ ਕਾ ਬਲ ਜਾਏ। ਸਤਿਗੁਰ ਵਿੱਚ ਵੱਡੀਆਂ ਬੜੀਆਈਆਂ ਪਾਈ, ਕਰਮ ਮਿਲੇ ਤਪਾਏ। ਇੱਕ ਮਨ ਨਾ ਜਾਣਨੀ ਇੱਕ ਹੁਕਮ ਮਨ ਨਾ ਜਾਣੀ ਪਾਈ, ਦੂਜੇ ਪਾਏ ਫਿਰਾਏ। ਸੰਗਤ ਟੋਈ ਨਾ ਮਿਲੇ ਪਾਈ, ਬੈਸਣ ਮਿਲੇ ਨਾ ਥਾਓ। ਨਾਨਕ ਹੁਕਮ ਤੇ ਨਾ ਮਨਾਈਸੀ ਪਾਈ, ਜਿਨਾ ਤੁਰੇ ਕਮਾਇਆ ਨਾਮ। ਤਨ ਬਿਟੋ ਹੋ ਬਾਰਿਆ ਪਾਈ, ਤੈਨ ਸਾਧਲ ਬਲਿਆਰੇ ਜਾਓ। ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨੀ ਲਾਗਨ, ਅੰਦਨ ਸੇਵਨ ਗੁਰ ਆਪਣਾ ਅੰਦਨ ਆਨੰਦ ਰਹਨ। ਨਾਨਕ ਸੇ ਮੁਖ ਸੋਹਣੇ ਸੱਚੇ ਦਰਦੀ ਸਨ, ਮੁਖ ਸੱਚੇ ਸਚ ਦਾੜੀਆਂ। ਮੁਖ ਸੱਚੇ ਸਚ ਦਾੜੀਆਂ, ਸੱਚ ਬੋਲੇ ਸੱਚ ਕਮਾਏ। ਸੱਚਾ ਸ਼ਬਦ ਮਸਿਆ ਸੱਚਾ ਸ਼ਬਦ ਮਨ ਵਸਿਆ, ਸਤਿਗੁਰ ਮਾਏ ਸਮਾਏ। ਸੱਚੀ ਰਾਸੀ ਸਤ ਤਨ ਉੱਤਮ ਪਦਵੀ ਪਾਏ। ਸੱਚ ਸੁਣੇ ਸੱਚ ਮੰਨ ਲੈਣ, ਸੱਚੀ ਕਾਰ ਕਮਾਏ। ਸੱਚੀ ਦਰਗਹਿ ਵਸਣਾ, ਸੱਚੇ ਮਾਏ ਸਮਾਏ। ਨਾਨਕ ਬਿਨ ਸਤਿਗੁਰ ਸੱਚ ਨ ਪਾਈਏ, ਮਨਮੁਖ ਭੂਲੇ ਜਾਏ। ਬਬੀਹਾ ਪ੍ਰੇਮ ਕਰੇ ਜਨਤ ਪ੍ਰੇਮ ਪਿਆਰ, ਗੁਰ ਮਿਲੇ ਸੀਤਲ ਜਲ ਪਾਇਆ। ਸਭ ਦੁਖ ਨਿਵਾਰਨ ਹਾਰ, ਤੇ ਚੁਕੇ ਸਹਿਜ ਉਪਜੇ ਚੁਕੇ ਕੋ ਉਪਕਾਰ। ਨਾਨਕ ਗੁਰਮੁਖ ਸ਼ਾਂਤ ਹੋਏ, ਹਰ ਨਾਮ ਰੱਖੋ ਉਰਦਾਰ। ਬਬੀਹਾ ਤੂੰ ਸੱਚ ਚੋ ਸੱਚੇ ਸੋ ਲਿਵ ਲਾਏ। ਬੋਲਿਆ ਤੇਰਾ ਥਾ ਪਵੇ ਬੋਲਿਆ ਤੇਰਾ ਥਾਈ ਪਵੇ, ਗੁਰਮੁਖ ਹੋਏ ਲਾਏ। ਸ਼ਬਦ ਚੀਨ ਤਿਖ ਉਤਰੇ, ਜੈ ਮਨ ਰਹਿ ਰਜਾਏ। ਚਾਰੇ ਕੁੰਡਾਂ ਝੋਕ ਵਰਸਦਾ ਪਵੇ ਚਾਰੇ ਕੁੰਡਾਂ ਚੋਕ ਵਰਸਦਾ, ਬੂੰਦ ਪਵੇ ਸਹਿਜ ਸਵਾਏ। ਜਲ ਹੀ ਤੇ ਸਭ ਉਪਜੇ, ਬਿੰਜਲ ਪਿਆਸ ਨ ਜਾਏ। ਨਾਨਕ ਹਰ ਜਲ ਜਨ ਨਾਨਕ ਹਰ ਜਨ ਜਨ ਪੀਆ, ਤਿਸ ਭੁਖ ਨ ਲਾਗੇ ਆਏ। ਅਬੀਆ ਤੂੰ ਸਹਿਜ ਬੋਲ, ਸੱਚੇ ਸ਼ਬਦ ਸੁਭਾਏ। ਸਭ ਕੁਛ ਤੇਰੇ ਨਾਲ ਹੈ, ਸਤਿਗੁਰ ਦੀਆ ਦਿਖਾਏ। ਆਪ ਪਛਾਣੈ ਪ੍ਰੀਤਮ ਮਿਲੈ, ਬੁੱਠਾ ਸ਼ਹਿਬਰ ਲਾਏ। ਝਿਮ ਝਿਮ ਅੰਮ੍ਰਿਤ ਬਸਦਾ, ਤਿਸਨਾ ਭੁਖ ਸਭ ਜਾਏ। ਕੂਕ ਪੁਕਾਰ ਨਾ ਹੋਵੀ, ਜੋਤੀ ਜੋਤ ਮਿਲਾਏ। ਨਾਨਕ ਸੁਖ ਸਵਨ ਸੁਹਾਗਣੀ, ਸੱਚੇ ਨਾਮ ਸਮਾਏ। ਤੁਰੋ ਖਸਮ ਭੇਜਿਆ, ਸੱਚੇ ਹੁਕਮ ਪਠਾਏ। ਇੰਦ ਵਰਸੈ ਦਇਆ ਕਰ, ਗੂੜੀ ਸ਼ਹਿਬਰ ਲਾਏ। ਤਨ ਮਨ ਬਬੀ ਹੈ, ਤਨ ਮਨ ਸੁਖ ਹੋਏ। ਜਾ ਤਤ ਬੂੰਦ ਮੋਹ ਪਾਏ। ਅੰਨ ਤਨ ਬਹੁਤਾ ਉਪਜੈ, ਧਰਤੀ ਸੋਭਾ ਪਾਏ। ਨਾ ਆਂਦੇ ਲੋਕ ਭਗਤ ਕਰੇ, ਗੁਰ ਕੈ ਸਭ ਸਮਾਏ। ਆਪੇ ਸੱਚਾ ਬਖਸ਼ ਲਏ, ਕਰ ਕਿਰਪਾ ਕਰੇ ਰਜਾਏ। ਹਰ ਗੁਣ ਗਾਵੋ ਕਾਮਣੀ, ਸੱਚੇ ਸਭ ਸਮਾਏ। ਭੈ ਕਾ ਸਾਈ ਸਿਗਾਰ ਕਰਿਓ, ਸੱਚ ਰਹੋ ਲਿਵ ਲਾਏ। ਨਾਨਕ ਨਾਮੋ ਮਨ ਵਸੈ, ਹਰ ਦਰਗਹਿ ਲਏ ਛਡਾਏ। ਬਵੀਹਾ ਸਗਲੀ ਧਰਤੀ ਜੇ ਫਿਰੈ, ਊੜ ਚੜ੍ਹੈ ਆਕਾਸ। ਸਤਿਗੁਰ ਮਿਲਿਆ ਜਲ ਪਾਈਐ, ਚੁਕੈ ਭੂਖ ਪਿਆਸ। ਜਿਉ ਪਿੰਡ ਸਭ ਤਿਸ ਕਾ, ਸਭ ਕੈ ਤਿਸ ਕੈ ਪਾਸ। ਬਿਨ ਬੋਲਿਆ ਸਭ ਕੇ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪਰਗਾਸ। ਨਾਨਕ ਤਿਸ ਬਸੰਤ ਹੈ, ਜੇ ਸਤਿਗੁਰ ਸੇਵ ਸਮਾਏ। ਹਰ ਉਠਾ ਮਨ ਤਨ ਸਭ ਪਰ ਫੜੈ, ਸਭ ਜਗ ਹਰਿਆਵਲ ਹੋਏ। ਸਭ ਦੇ ਸਦਾ ਬਸੰਤ ਹੈ, ਜੇ ਤਨ ਮਨ ਹਰਿਆ ਹੋਏ। ਨਾਨਕ ਨਾਮ ਨਾ ਵਿਸਰੈ, ਜਿਨ ਸਿਰਿਆ ਸਭ ਕੋਏ। ਨਾਨਕ ਤਿਨਾ ਬਸੰਤ ਹੈ, ਜਿਨਾ ਗੁਰਮੁਖ ਬਸਿਆ ਮਨ ਸੋਏ। ਹਰ ਉਠੈ ਮਨ ਤਨ ਫਰ ਫੜੈ, ਸਭ ਜਗ ਹਰਿਆ ਹੋਏ। ਵੱਡੜੇ ਚਾਲ ਚਲੁੰਬੜੈ, ਨਾਵੜਾ ਲਈਐ ਕਿਸ। ਨਾਉ ਲਈਐ ਪਰਮੇਸ਼ਰੈ, ਭੰਨਣ ਕੰਠ ਸਮਰੱਥ।
ਹਰ ਹਟ ਵੀ ਤੂੰ ਕਰੈ, ਬੋਲੇ ਭਲੀ ਬਾਣ। ਸਾਹਿਬ ਸਦਾ ਹਦੂਰ ਹੈ, ਕਿਆ ਉੱਚੀ ਕਰੇ ਪੁਕਾਰ। ਜਿਨ ਜਗਤ ਪਾਏ ਹਰ ਰੰਗ ਕੀਆ, ਤਿਸੈ ਬਿਟੋ ਕੁਰਬਾਨ। ਆਪ ਛੋੜੈ ਤਾਂ ਸੋ ਮਿਲੈ, ਸੱਚਾ ਇਹੋ ਵਿਚਾਰ। ਹਉਮੈ ਫਿੱਕਾ ਬੋਲਣਾ, ਬੁਝ ਨਾ ਸਕਾ ਕਾਰ। ਵਣ ਤ੍ਰਿਣ ਤ੍ਰੈ ਪਵਨ ਤੁਝੇ ਧਿਆਏ ਦਾ, ਅੰਦਿਨ ਸਦਾ ਬਿਹਾਨ। ਬਿਨ ਸਤਿਗੁਰ ਕਿਨੇ ਨਾ ਪਾਇਆ, ਕਰ ਕਰ ਥਕੇ ਵਿਚਾਰ। ਨਦਰ ਕਰੇ ਜੇ ਆਪਣੀ, ਤਾਂ ਆਪੈ ਲਹੈ ਸਵਾਰ। ਨਾਨਕ ਗੁਰਮੁਖ ਜਿਨੀ ਧਿਆਇਆ, ਆਏ ਸੇ ਪ੍ਰਵਾਨ। ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਬੇਸ। ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ। ਚਾਰੇ ਕੁੰਡਾਂ ਜੇ ਪਵੈ, ਵੇਦ ਪੜ੍ਹੈ ਜੁਗ ਚਾਰ। ਨਾਨਕ ਸਾਚਾ ਭੇਟੈ, ਹਰ ਮਨ ਵਸੈ, ਪਾਵੈ ਮੁਖ ਦੁਆਰ। ਨਾਨਕ ਹੁਕਮ ਵਰਤੈ ਖਸਮ ਕਾ, ਮਤ ਭਵੀ ਫਿਰੈ ਚਲ ਚਿਤ। ਮਨ ਮੁਖ ਸੋ ਕਰ ਦੋਸਤੀ, ਸੋਕੇ ਪੁੱਛੈ ਮਿਤ। ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਇ ਜਿਤ। ਜੰਮਣ ਮਨ ਕਾ ਮੂਲ ਕਟਿਐ, ਤਾਂ ਸੁਖ ਹੋਵੀ ਮਿਤ। ਭੁੱਲਿਆ ਆਪ ਸਮਝਾਈ ਸੀ, ਜਾ ਕੋ ਨਦਰ ਕਰੇ। ਨਾਨਕ ਨਦਰੀ ਵਾਹਰੀ, ਕਾਣ ਭੁਲਾ ਕਰੇ। ਸ਼ਲੋਕ ਮਹੱਲਾ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਬੜ ਭਾਗੀਆ ਸੁਹਾਗਣੀ, ਜਿਨਾ ਗੁਰਮੁਖ ਮਿਲਿਆ ਹਰਿ ਰਾਏ। ਅੰਤਰ ਜੋਤ ਪ੍ਰਗਾਸੀਆ, ਨਾਨਕ ਨਾਮ ਸਮਾਏ। ਵਾਹ ਵਾਹ ਸਤਿਗੁਰ ਪੁਰਖ ਹੈ, ਜਿਨ ਸਾਜਾ ਤਾ ਸੋਏ। ਜਿਤ ਮਿਲਿਐ ਤਿਖ ਉਤਰੈ, ਤਨ ਮਨ ਸੀਤਲ ਹੋਏ। ਵਾਹ ਵਾਹ ਸਤਿਗੁਰ ਸਤਿਪੁਰਖ ਹੈ, ਜਿਸਨੂੰ ਸਮਤ ਸਭ ਕੋਏ। ਵਾਹ ਵਾਹ ਸਤਿਗੁਰ ਨਿਰਵੈਰ ਹੈ, ਜਿਸ ਨਿੰਦਾ ਉਸਤਤ ਤਲ ਹੋਏ। ਵਾਹ ਵਾਹ ਸਤਿਗੁਰ ਸਿਰਜਾਣ ਹੈ, ਜਿਸ ਅੰਤਰ ਬ੍ਰਹਮ ਵਿਚਾਰ। ਵਾਹ ਵਾਹ ਸਤਿਗੁਰ ਨਿਰੰਕਾਰ ਹੈ, ਜਿਸ ਅੰਤ ਨ ਪਾਰਾਵਾਰ। ਵਾਹ ਵਾਹ ਸਤਿਗੁਰੂ ਹੈ, ਜੇ ਸਤ ਦ੍ਰਿੜਾਏ ਸੋਏ। ਨਾਨਕ ਸਤਿਗੁਰ ਬਾਹੋ ਬਾਹੋ, ਜਿਸ ਤੇ ਨਾਮ ਪ੍ਰਾਪਤ ਹੋਏ। ਹਰਿ ਪ੍ਰਭ ਸੱਚਾ ਸੋਹਿਲਾ, ਗੁਰਮੁਖ ਨਾਮ ਗੋਬਿੰਦ। ਅੰਧ ਨਾਮ ਸਲਾਹਣਾ, ਹਰਿ ਜਪਿਆ ਮਨ ਆਨੰਦ। ਬੜ ਭਾਗੀ ਹਰਿ ਪਾਇਆ, ਪੂਰਨ ਪਰਮਾਨੰਦ। ਜਨ ਨਾਨਕ ਨਾਮ ਸਲਾਹਿਆ, ਬਹੁੜ ਨ ਮਨ ਤਨ ਭੰਗ। ਮੂਹ ਫਿਰਿਆ ਸੋ ਨੇਹੋ, ਕਿਉ ਸੱਜਣ ਮਿਲੇ ਪਿਆਰਿਆ। ਹੋਟ ਟੇਢੀ ਤਿਨ ਸੱਜਣ ਸੱਚ ਸਵਾਰਿਆ। ਸਤਿਗੁਰ ਮੈਡਾ ਮਿਤ ਹੈ, ਜੇ ਮਿਲੇ ਤਾਈ ਮਨ ਵਾਰਿਆ। ਦੇਂਦਾ ਮੂਹ ਪਿਰ ਦਸ, ਹਰਿ ਸੱਜਣ ਸਿਰਜਣ ਹਾਰਿਆ। ਨਾਨਕ ਹੋ ਪਿਰ ਪਾਲੀ ਆਪਣਾ, ਸਤਿਗੁਰ ਨਾਲ ਦਿਖਾਲਿਆ। ਹੋ ਖੜੀ ਨਿਹਾਲੀ ਪੰਧ, ਮਤ ਨੂੰ ਸੱਜਣ ਆਵੇ। ਕੋ ਆਣ ਮਿਲਾਵੈ, ਅੱਜ ਮੈਂ ਪਿਰ ਮੇਲ ਮਿਲਾਵੈ। ਹੋ ਜੀਉ ਪਿਰੀ ਹੋ ਜੀਉ ਕਰੀ ਤਿਸ ਵਿਟੋਂ ਚੌਖਨੀਐ। ਜੋ ਮੈਂ ਪਿਰੀ ਦਿਖਾਵੈ, ਨਾਨਕ ਹਰਿ ਹੋਏ ਦਇਆਲ। ਤਾਂ ਗੁਰ ਪੂਰਾ ਮੇਲ ਆਵੇ। ਅੰਤਰ ਜੋਰ ਹਮੈ ਤਨ ਮਾਇਆ, ਕੂੜੀ ਆਵੈ ਜਾਏ। ਸਤਿਗੁਰ ਕਾ ਫਰਮਾਇਆ, ਮਨ ਨ ਸਕੀ ਦੁਤਰ ਤਰਿਆ ਨਾ ਜਾਏ। ਨਦਰ ਕਰੇ ਜਿਸ ਆਪਣੀ, ਸੋ ਚੱਲੈ ਸਤਿਗੁਰ ਭਾਏ। ਸਤਿਗੁਰ ਕਾ ਦਰਸ਼ਨ ਸਫਲ ਹੈ, ਜੋ ਇੱਛੈ ਸੋ ਫਲ ਪਾਏ। ਜਿਨੀ ਸਤਿਗੁਰ ਮੰਨਿਆ, ਹੋ ਤਿਨ ਕੇ ਲਾਗੂ ਪਾਏ। ਨਾਨਕ ਤਾ ਕਾ ਦਾਸ ਹੈ, ਜੇ ਆਨੰਦਿਨ ਰਹਿ ਲਿਵ ਲਾਏ। ਜਿਨਾ ਪਿਰੀ ਪਿਆਰ, ਬਿਨ ਦਰਸ਼ਨ ਕਿਉ ਤ੍ਰਿਪਤੀਐ। ਨਾਨਕ ਮਿਲੈ ਸੁਭਾਏ, ਗੁਰਮੁਖ ਵੇ ਮਨ ਰਸੀਐ। ਜਿਨਾ ਪਿਰੀ ਪਿਆਰ, ਕਿਉ ਜੀਵਨ ਪਿਰ ਬਾਹਰੇ। ਜਾਂ ਸੋ ਦੇਖਣ ਆਪਣਾ, ਨਾਨਕ ਜੀਵਨ ਪੀ ਹਰੇ। ਜਿਨਾ ਗੁਰਮੁਖ ਅੰਦਰ ਨੇਹੋ, ਤਾ ਪ੍ਰੀਤਮ ਸੱਚੈ ਲਾਇਆ। ਰਾਤੀ ਅਤੇ ਡੇਹੋ, ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਸ ਕੀ, ਜਦ ਪ੍ਰੀਤਮ ਸੱਚਾ ਪਾਈਐ। ਆਨੰਦਨ ਰਹਿ ਆਨੰਦ, ਨਾਨਕ ਸਹਿਜ ਸਮਾਈਐ। ਸੱਚਾ ਪ੍ਰੇਮ ਪਿਆਰ, ਗੁਰ ਪੂਰੇ ਤੇ ਪਾਈਐ। ਕਬੂ ਨਾ ਹੋਵੈ ਭੰਗ, ਨਾਨਕ ਹਰਿ ਗੁਣ ਗਾਈਐ। ਜਿਨਾ ਅੰਦਰ ਸੱਚਾ ਨੇਹੋ, ਕਿਉ ਜੀਵਨ ਪਿਰੀ ਬਿਹੂਣਿਆ। ਗੁਰਮੁਖ ਮੇਲੇ ਆਪ, ਨਾਨਕ ਚਿਰੀ ਬਿਛੁਨਿਆ। ਜਿਨ ਕੋ ਪ੍ਰੇਮ ਪਿਆਰ, ਤੋ ਆਪੇ ਲਾਇਆ ਕਰਮ ਕਰ। ਨਾਨਕ ਲਿਹੋ ਮਿਲਾਏ, ਮੈਂ ਜਾਚਕ ਜੀਜੈ ਨਾਮ ਹਰ। ਗੁਰਮੁਖ ਹਸੈ ਗੁਰਮੁਖ ਰੋਵੈ, ਜੇ ਗੁਰਮੁਖ ਕਰੇ ਸਾਈ ਭਗਤ ਹੋਵੈ। ਗੁਰਮੁਖ ਹੋਵੈ ਸੋ ਕਰੇ ਵਿਚਾਰ, ਗੁਰਮੁਖ ਨਾਨਕ ਪਾਵੈ ਪਾਰ। ਜਿਨਾ ਅੰਦਰ ਨਾਮ ਨਿਧਾਨ ਹੈ, ਗੁਰਬਾਣੀ ਵਿਚਾਰ। ਤਿਨ ਕੇ ਮੁਖ ਸਦ ਉਜਲੇ, ਤਿਸ ਸੱਚਾ ਦਰਬਾਰ। ਤਿਨ ਬਹਿਦਿਆਂ ਉੱਠਦਿਆਂ ਕਦੇ ਨਾ ਵਿਸਰੇ, ਜੇ ਆਪ ਬਖਸ਼ੇ ਕਰਤਾਰ। ਨਾਨਕ ਗੁਰਮੁਖ ਮਿਲੇ ਨਾ ਵਿਛੜੇ, ਜੇ ਮੇਲੇ ਸਿਰਜਣਹਾਰ।
ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖਸਾਰ, ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ। ਸਤਿਗੁਰ ਕੀ ਸੇਵੈ ਲੱਗਿਆ ਭਉ ਜਲ ਤਰੈ ਸੰਸਾਰ, ਮਨ ਚਿੰਦਿਆ ਫਲ ਪਾਈਸੀ ਤਿਸ ਲਾਏ ਹੇਤ ਪਿਆਰ। ਸਤਿਗੁਰ ਕੀ ਸੇਵੈ ਲੱਗਿਆ ਭਉ ਜਲ ਤਰੇ ਸੰਸਾਰ, ਮਨ ਚਿੰਦਿਆ ਫਲ ਪਾਈਸੀ ਅੰਤਰ ਵਿਵੇਕ ਵਿਚਾਰ। ਨਾਨਕ ਸਤਿਗੁਰ ਮਿਲਿਐ ਪ੍ਰਭ ਪਾਈਐ, ਸਭ ਦੁਖ ਨਿਵਾਰਨ ਹਾਰ। ਮਾਨਮਕ ਸੇਵਾ ਜੋ ਕਰੈ ਦੂਜੇ ਭਾਇ ਚਿਤ ਲਾਏ, ਪੁੱਤਕ ਲੱਤ ਕਟੰਬ ਹੈ ਮਾਇਆ ਮੋਹ ਬਧਾਏ। ਦਰਗਹਿ ਲੇਖਾ ਮੰਗੀਐ ਕੋਈ ਅੰਤ ਨ ਸਕੀ ਛੁਡਾਏ, ਬਿਨ ਨਾਵੈ ਸਭ ਦੁਖ ਹੈ ਦੁਖਦਾਈ ਮੋਹ ਮਾਏ। ਨਾਨਕ ਗੁਰਮੁਖ ਨਦਰੀ ਆਇਆ, ਮੋਹ ਮਾਇਆ ਵਿਛੜ ਸਭ ਜਾਏ। ਗੁਰਮੁਖ ਹੁਕਮ ਮਨਿਸੈ ਕੇਰਾ, ਹੁਕਮੈ ਹੀ ਸੁਖ ਪਾਏ। ਹੁਕਮੋ ਸੇਵੈ ਹੁਕਮ ਅਰਾਧੇ, ਹੁਕਮੈ ਸਮੈ ਸਮਾਏ। ਹੁਕਮ ਭਾਰਤ ਨੇਮ ਸੋਚ ਸੰਜਮ, ਮਨ ਚੰਦਿਆ ਫਲ ਪਾਈ। ਸਦਾ ਸੁਹਾਗਣੋ ਜੇ ਹੁਕਮੈ ਬੁਝੈ, ਸਤਿਗੁਰ ਸੇਵੈ ਲਿਵ ਲਾਏ। ਨਾਨਕ ਕਿਰਪਾ ਕਰੇ ਜਨ ਉਪਰ, ਤਿਨਾ ਹੁਕਮੈ ਲਏ ਮਿਲਾਏ। ਮਾਨਮੁਖ ਹੁਕਮ ਨਾ ਬੁਝੈ ਬਪੜੀ, ਨਿਤ ਹਉਮੈ ਕਰਮ ਕਮਾਏ। ਭਾਰਤ ਨੇਮ ਸੋਚ ਸੰਜਮ ਪੂਜਾ, ਪਾਖੰਡ ਭਰਮ ਨਾ ਜਾਏ। ਅੰਤਰੋ ਕੁਸੁਧ ਮਾਇਆ ਮੋਹ ਵੇਦੇ, ਜੋ ਹਸਤੀ ਸ਼ਾਰ ਡਾਏ। ਜਿਨੋ ਪਾਏ ਤਿਸੇ ਨਾ ਚੇਤੇ, ਬਿਨ ਚੇਤੇ ਕਿਉ ਸੁਖ ਪਾਏ। ਨਾਨਕ ਪਰਪੰਚ ਕੀ ਆਤੁਰ ਕਰਤੈ, ਪੂਰਵ ਲਿਖਿਆ ਕਮਾਏ। ਗੁਰਮੁਖ ਪ੍ਰਤੀਤ ਪਈ ਮਨ ਮਾਨਿਆ, ਅੰਦਨ ਸੇਵਾ ਕਰਤ ਸਮਾਏ। ਅੰਤਰ ਸਤਿਗੁਰ ਗੁਰੂ ਸਾ ਪੂਜੇ, ਸਤਿਗੁਰ ਕਾ ਦਰਸ ਦੇਖੈ ਸਭ ਆਏ। ਮੰਨਿਐ ਸਤਿਗੁਰ ਪਰਮ ਵਿਚਾਰੀ, ਜਿਤ ਮਿਲਿਐ ਤਿਸਨਾ ਭੁਖ ਸਭ ਜਾਏ। ਹਉ ਸਦਾ ਸਦਾ ਬਲਿਹਾਰੀ, ਗੁਰੂ ਆਪਣੇ ਜੋ ਪ੍ਰਭ ਸੱਚਾ ਦੇ ਮਿਲਾਏ। ਨਾਨਕ ਕਰਮ ਪਾਇਆ ਤਨ ਸੱਚਾ, ਜੋ ਗੁਰ ਚਾਰਨੀ ਲੱਗੇ ਆਏ। ਜਿਨ ਪਿਰੀਆਂ ਸੋ ਨੇਹੋ ਸੇ ਸੱਜਣ ਮੈਂ ਨਾਲ, ਅੰਤਰ ਬਾਹਰ ਹਉ ਫਿਰਾਂ ਪੀ ਹਿਰਦੇ ਰੱਖਾ ਸਮਾਲ। ਜਿਨਾ ਇਕ ਮਨ ਇਕ ਚਿਤ ਧਿਆਇਆ, ਸਤਿਗੁਰ ਸੋ ਚਿਤ ਲਾਈ। ਤਿਨ ਕੀ ਦੁਖ ਭੁਖ ਹਉਮੈ ਵੱਡਾ ਰੋਗ ਗਿਆ, ਨਿਰਦੋਖ ਭਏ ਲਿਵ ਲਾਏ। ਗੁਣ ਗਾਵੈ ਗੁਣ ਉਚਰੈ, ਗੁਣ ਮੈਂ ਸਵੈ ਸਮਾਏ। ਨਾਨਕ ਗੁਰ ਪੂਰੇ ਤੇ ਪਾਇਆ, ਸਹਿਜ ਮਿਲਿਆ ਪ੍ਰਭ ਆਏ। ਮਨਮੁਖ ਮਾਇਆ ਮੋਹ ਹੈ, ਨਾਮ ਨਾ ਲੱਗੈ ਪਿਆਰ। ਕੂੜ ਕਮਾਵੈ ਕੂੜ ਸੰਗ੍ਰਹਿ, ਕੂੜ ਕਰੈ ਆਹਾਰ। ਬਿਖ ਮਾਇਆ ਤਨ ਸੰਚ ਮਰੈ, ਅੰਤ ਹੋਈ ਸਭ ਸਾਰ। ਕਰਮ ਧਰਮ ਸ ਸੰਜਮ ਕਰੈ, ਅੰਤਰ ਲੋਭ ਵਿਕਾਰ। ਨਾਨਕ ਮਨਮੁਖ ਜੇ ਕਮਾਵੈ, ਸੋ ਥਾਇ ਨਾ ਪਵੈ, ਦਰਗਾਹ ਹੋਇ ਖੁਆਰ। ਸਭਨਾ ਰਾਗਾਂ ਵਿੱਚ ਸੋ ਭਲਾ ਭਾਈ, ਜਿਤ ਬਸਿਆ ਮਨ ਆਏ। ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ। ਰਾਗੈ ਨਾਦੈ ਬਾਹਰਾ, ਇਨੀ ਹੁਕਮ ਨਾ ਬੂਝਿਆ ਜਾਏ। ਨਾਨਕ ਹੁਕਮੈ ਬੂਝੈ ਤਿਨਾ ਰਾਸ ਹੋਈ, ਸਤਿਗੁਰ ਤੇ ਸੋ ਜੀ ਪਾਏ। ਸਭ ਕੈ ਤਿਸਤੈ ਹੋਇਆ, ਜੋ ਤਿਸੈ ਦੀਰ ਜਾਏ। ਸਤਿਗੁਰ ਵਿੱਚ ਅੰਮ੍ਰਿਤ ਨਾਮ ਹੈ, ਅੰਮ੍ਰਿਤ ਕਹੈ ਕਹਾਏ। ਗੁਰਮਤੀ ਨਾਮ ਨਿਰਮਲੋ, ਨਿਰਮਲ ਨਾਮ ਧਿਆਏ। ਅੰਮ੍ਰਿਤ ਬਾਣੀ ਤਤ ਹੈ, ਗੁਰਮੁਖ ਬਸੈ ਮਨ ਆਏ। ਹਿਰਦੈ ਕਮਲ ਪਰਗਾਸਿਆ, ਜੋਤੀ ਜੋਤ ਮਲਾਏ। ਨਾਨਕ ਸਤਿਗੁਰ ਤਿਨ ਕੋ ਮੇਲਿਅਨ, ਜਿਨ ਤੁਰ ਮਸਤਕ ਭਾਗ ਲਿਖਾਏ। ਅੰਧ ਤਿਸਨਾ ਅਗ ਹੈ, ਮਨੁ ਭੁਖ ਨ ਜਾਏ। ਮੋਹ ਕਟੰਬ ਸਭ ਕੂੜ ਹੈ, ਕੂੜ ਰਹਾ ਲਪਟਾਏ। ਆਨ ਦਿਨ ਚਿੰਤਾ ਚਿੰਤਵੈ, ਚਿੰਤਾ ਵੱਧਾ ਜਾਏ। ਜੰਮਣ ਮਰਨ ਨ ਚੁਕੀ, ਹਉਮੈ ਕਰਮ ਕਮਾਏ। ਗੁਰ ਸਰਣ ਆਈ ਉਬਰੈ, ਨਾਨਕ ਲਏ ਛੁਡਾਏ। ਸਤਿਗੁਰ ਪੁਰਖ ਹਰਿ ਧਿਆਏ ਦਾ, ਸਤ ਸੰਗਤ ਸਤਿਗੁਰ ਭਾਏ। ਸਤ ਸੰਗਤ ਸਤਿਗੁਰ ਸੇਵਦੇ, ਹਰ ਮੇਲੇ ਗੁਰ ਮੇਲਾਏ। ਯੋ ਭਉ ਜਲ ਜਗ ਸੰਸਾਰ ਹੈ, ਗੁਰ ਬੋਹਿਤ ਨਾਮ ਤਰਾਏ। ਗੁਰ ਸਿੱਖੀ ਪਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਪੀ ਗਤ ਪਾਹੇ। ਤੁਰ ਮਸਤਕ ਹਰ ਪ੍ਰਭ ਲਿਖਿਆ, ਗੁਰ ਨਾਨਕ ਮਿਲਿਆ ਆਏ। ਜਮ ਕੰਕਰ ਮਾਰ ਵਿਦਾਰਿਅਨ, ਹਰ ਦਰਗਾਹ ਲਏ ਛਡਾਏ। ਗੁਰ ਸਿੱਖਾਂ ਨੂੰ ਸਾਵਾਸ ਹੈ, ਹਰ ਤੁਠਾ ਮੇਲ ਮਿਲਾਏ। ਗੁਰ ਪੂਰੇ ਹਰ ਨਾਮ ਦੜਾਇਆ, ਜਿਨ ਵਿੱਚੋਂ ਭਰਮ ਚਕਾਇਆ। ਰਾਮ ਨਾਮ ਹਰ ਕੀਰਤ ਗਾਏ, ਕਰ ਚਾਨਣ ਮਗ ਦਿਖਾਇਆ। ਹਉਮੈ ਮਾਰੇ ਕਿਲਵ ਲਾਗੀ, ਅੰਤਰ ਨਾਮ ਵਸਾਇਆ। ਗੁਰਮਤੀ ਜਮ ਜੋਹਿ ਨ ਸਕੈ, ਸਚੈ ਨਾਇ ਸਮਾਇਆ। ਸਭ ਆਪੇ ਆਪ ਵਰਤੈ ਕਰਤਾ, ਜੋ ਭਾਵੈ ਸੋ ਨ ਲਾਇਆ। ਜਨ ਨਾਨਕ ਨਾਉ ਲਏ ਤਾਂ ਜੀਵੈ, ਬਿਨ ਨਾਵੈ ਫਿਰ ਮਰ ਜਾਇਆ।
ਵਨ ਅੰਤਰ ਹਉਮੈ ਰੋਗ, ਭ੍ਰਮ ਭੂਲੇ ਹਉਮੈ ਸਕ ਦੁਰਜਨਾ। ਨਾਨਕ ਰੋਗ ਗਵਾਏ ਮਿਲ ਸਤਿਗੁਰ ਸਾਧੂ ਸੱਜਣਾ। ਗੁਰਮਤੀ ਹਰ ਹਰ ਬੋਲੇ, ਹਰ ਪ੍ਰੇਮ ਕਸਾਈ ਦਿਨ ਸਰਾਤ। ਹਰ ਰਤੀ ਹਰ ਰੰਗ ਚੋਲੇ, ਹਰ ਜੈਸਾ ਪੁਰਖ ਨ ਲੱਭੀ। ਸਭ ਦੇਖਿਆ ਜਗਤ ਮੈਂ ਟੋਲੇ, ਗੁਰ ਸਤਿਗੁਰ ਨਾਮ ਦੜਾਇਆ। ਮਨ ਅੰਤ ਨ ਕਾਹੂ ਡੋਲੇ, ਜਨ ਨਾਨਕ ਹਰ ਕਾ ਦਾਸ ਹੈ। ਗੁਰ ਸਤਿਗੁਰ ਕੇ ਗੁਲ ਗੋਲੇ। ਸ਼ਲੋਕ ਮਹੱਲਾ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਤੇ ਸੇਈ ਜੇ ਮੁਖ ਨਾਮ ਡਨ, ਜਿਨੀ ਸਜਾਤਾ ਸਾਈ। ਝੜ ਝੜ ਪਵਦੇ ਕੱਚੇ ਬਿਰਹੀ, ਜਿਨਾ ਕਾਰ ਨ ਆਈ। ਧਣੀ ਬਿਹੂਣਾ ਪਾਟ ਬਟੰਬਰ, ਭਾਹੀ ਸੇਤੀ ਜਾਲੇ। ਧੂੜੀ ਵਿੱਚ ਲੜੰਦਰੀ ਸੋਹਾ, ਨਾਨਕ ਤੈਸੈ ਨਾਲੇ। ਗੁਰ ਕੈ ਸ਼ਬਦ ਰਾਧੀਐ, ਨਾਮ ਰੰਗ ਬੈਰਾਗ। ਜੀਤੈ ਪੰਚ ਬਰਾਈਆ, ਨਾਨਕ ਸਫਲ ਮਾਰੂ ਏ ਰਾਗ। ਜਾਮੂ ਇੱਕ ਤਾਂ ਲਖ ਤੋ, ਜਿੱਤੀ ਪਿੰਨਣੇ ਦਰ ਕਿਤੜੇ। ਬਾਮਣ ਵਿਰਥਾ ਗਇਓ ਜਨਮ, ਜਿਨ ਕੀ ਤੋ ਸੋ ਬਿਸਰੇ। 100 ਰਸ ਪੀਜੀਐ, ਕਉ ਨਾ ਫੀਕਾ ਹੋਏ। ਨਾਨਕ ਰਾਮ ਨਾਮ ਗੁਣ ਗਾਈਐ, ਦਰਗਹਿ ਨਿਰਮਲ ਸੋਏ। ਜੋ ਪ੍ਰਭ ਰੱਖੇ ਆਪ, ਤਿਨ ਕੋਈ ਨਾ ਮਾਰੀ। ਅੰਦਰ ਨਾਮ ਨਿਧਾਨ, ਸਦਾ ਗੁਣ ਸਾਰੀ। ਏਕਾ ਟੇਕ ਗਮ, ਮਨ ਤਨ ਪ੍ਰਭ ਧਾਰੀ। ਲੱਗਾ ਰੰਗ ਪਾਰ, ਕੋ ਨਾ ਤਾਰੀ। ਗੁਰਮੁਖ ਹਰ ਗੁਣ ਗਾਏ, ਸਹਿਜ ਸੁਖ ਸਾਰੀ। ਨਾਨਕ ਨਾਮ ਨਿਧਾਨ, ਹਿਰਦੈ ਉਰਹਾਰੀ। ਕਰੇ ਸੁ ਚੰਗਾ ਮਾਨ, ਦੋਈ ਗਣਤ ਲਾਹੇ। ਆਪਣੀ ਨਦਰ ਨਿਹਾਲ, ਆਪੈ ਲੈ ਹੋ ਲਾਏ। ਜਨ ਦੇਹੋ ਮਤੀ ਉਪਦੇਸ਼, ਵਿੱਚੋਂ ਭਰਮ ਜਾਏ। ਜੋ ਤਰ ਲਿਖਿਆ ਲੇਖ, ਸੋਈ ਸਭ ਕਮਾਏ। ਸਭ ਕਾ ਤਿਸ ਦੈ ਵਸ, ਦੂਜੀ ਨਾਹੇ ਜਾਏ। ਨਾਨਕ ਸੁਖ ਅਨੰਤ ਪਏ, ਨਾਨਕ ਸੁਖ ਅਨੰਤ ਹੈ। ਪ੍ਰਭ ਕੀ ਮਨ ਰਜਾਏ, ਗੁਰ ਪੂਰਾ ਜਿਨ ਸਿਮਰਿਆ। ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ। ਕਾਰਜ ਆਵੈ ਰਾਸ, ਪਾਪੀ ਕਰਮ ਕਮਾਵਦੇ। ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ, ਤਿਉ ਮੱਥੇ ਧਰਮ ਰਾਏ। ਨਾਮ ਧਿਆਇਨ ਸਾਜਨਾ, ਜਨਮ ਪਦਾਰਥ ਜੀਤ। ਨਾਨਕ ਧਰਮ ਐਸੀ ਚਵੈ, ਕੀਤੋ ਭਵਨ ਪੁਨੀਤ। ਖੁਬੜੀ ਕਥਾਏ, ਮਿੱਠੀ ਗਲਣਕ ਮੰਤਰੀਆ। ਨਾਨਕ ਸੇਈ ਉਬਰੇ, ਜਿਨਾ ਭਾਗ ਮਥਾਏ। ਸੁਤੜੇ ਸੁਖੀ ਸਵਨ, ਜੋ ਰਤੇ ਸੈ ਆਪਣੇ। ਪ੍ਰੇਮ ਬਸ਼ੋਹਾ ਧਣੀ 108 ਪਹਿਰ ਲਵਨ। ਸੁਤੜੇ ਆਸੰਖ, ਮਾਇਆ ਝੂਠੀ ਕਾਰਣੇ। ਨਾਨਕ ਸੇ ਜਾਗਨ, ਜੇ ਰਸਨਾ ਨਾਮ ਉਚਾਰਣੇ। ਮਿਰਿਗ ਤਿਸਨਾ ਪੇਖ ਭੁੱਲਣੇ, ਬੁੱਠੇ ਨਗਰ ਗੰਧਰਵ। ਜਿਨੀ ਸੱਚ ਰਾਧਿਆ, ਨਾਨਕ ਮਨ ਤਨ ਫਬ। ਪਤਿਤ ਉਦਾਹਰਣ ਪਾਰ ਬ੍ਰਹਮ, ਸਮਰੱਥ ਪੁਰਖ ਵਾਪਾਰ। ਜਿਸੇ ਆਧਾਰੇ ਨਾਨਕਾ, ਜੋ ਸੋ ਸਿਮਰੇ ਸਿਰਜਣਹਾਰ। ਦੂਜੀ ਛੋੜ ਕਵਾਟੜੀ, 100 ਚਿਤ ਲਾਏ। ਦੂਜੈ ਭਾਵੀ ਨਾਨਕਾ, ਵਹਿਨ ਲੁਲ ਦੰਦੜੀ ਜਾਏ। ਤੇ ਹਟੜੇ ਬਾਜ਼ਾਰ, ਸੌਦਾ ਕਰਨ ਬਣ ਜਾ ਰਿਆ। ਸੱਚ ਵਖਰ ਜਿਨੀ ਲੱਦਿਆ, ਸੇ ਸੱਚੜੇ ਪਾਸਾਰ। ਪੰਥਾ ਪ੍ਰੇਮ ਨ ਜਾਣਈ, ਭੂਲੀ ਫਿਰੈ ਗੁਬਾਰ। ਨਾਨਕ ਹਰ ਬਿਸਰਾਏ ਕੈ, ਪਾਉਂਦੇ ਨਰਕ ਅੰਧਿਆਰ। ਮਾਇਆ ਮਨੋ ਨ ਬੀਸਰੈ, ਮੰਗੈ ਦਮਾ ਦਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਤਿਚਿਰ ਮੂਲ ਨਾ ਥੜੀਂਦੋ, ਜਿਚਿਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਤਨ ਮਾਲ। ਖੰਭ ਬਕੰਦੜੇ ਜੇ ਲਹਾਂ, ਕਿੰਨਾ ਸਾਵੀ ਤੋਲ। ਤਨ ਜੜਾਈ ਆਪਣਾ, ਲਹਾਂ ਸੋ ਸੱਜਣ ਟੋਲ।
ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ ਜਿਹ ਬਿਦ ਜਲ ਕਉ ਮੀਨ। ਵੇਖਿਆਨ ਸਿਉ ਕਾਹੇ ਰਚਿਓ ਨਿਮਖ ਨਾ ਹੋਇ ਉਦਾਸ। ਕਹੋ ਨਾਨਕ ਭਜ ਹਰ ਮਨਾ ਪਰ ਨ ਜਮ ਕੀ ਫਾਸ। ਤਰਨ ਆਪੋ ਇਹੀ ਗਇਓ ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ। ਬਿਰਦ ਪਇਓ ਸੂਝੈ ਨਹੀਂ ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ ਜਿਨੁ ਆਪਣੀ ਕਰਮਾਨ। ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਪਤਿਤ ਆਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਨੀਐ ਸਦਾ ਬਸਤ ਤੁਮ ਸਾਥ। ਤਨ ਧਨ ਜੈ ਤੂ ਕੋ ਦਿਓ ਤਾਂ ਸਿਓ ਨੇਹੋ ਨ ਕੀਨ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਤਨ ਧਨ ਸੰਪੈ ਸੁਖ ਦਿਓ ਅਰਜੇ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿ ਨ ਕੋਏ। ਕਹੋ ਨਾਨਕ ਸੁਨ ਰੇ ਮਨਾ ਤੇ ਸਿਮਰਤ ਗਤ ਹੋਏ। ਜੇ ਸਿਮਰਤ ਗਤ ਪਾਈਐ ਤੇ ਪਾਜਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ ਔਦ ਕਟਤ ਹੈ ਨੀਤ। ਪਾਂਚ ਤਤ ਕੋ ਤਨ ਰਚਿਓ ਜਾਨੋ ਚਤੁਰਸ ਜਾਨ। ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿਮਾਨ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ। ਕਹੋ ਨਾਨਕ ਤੇ ਭਜ ਮਨਾ ਭਉ ਨਿਧ ਉਤਰੈ ਪਾਰ। ਸੁਖ ਦੁਖ ਜੇ ਪਰਸੈ ਨਹੀਂ ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹੀਂ ਜੇ ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਪੈ ਕਾਹੂ ਕੋ ਦੇਤ ਨਹਿ ਪੈ ਮਾਨ ਤੁਆਨ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ।
ਵਿਖਿਆ ਸਗਲੀ ਤਜੀ, ਲਿਓ ਭੇਖ ਵੈਰਾਗ। ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਪਾਗ। ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਘਟ ਬ੍ਰਹਮ ਨਿਵਾਸ। ਜੇ ਪ੍ਰਾਨੀ ਹਉ ਮੈਂ ਤਜੀ, ਕਰਤਾ ਰਾਮ ਪਛਾਨ। ਕਹੋ ਨਾਨਕ ਵਹ ਮੁਕਤ ਨਰ, ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੇ ਕਾਮ। ਜਿਹਵਾ ਗੁਣ ਗੋਬਿੰਦ ਭਜੋ, ਕਾਰਨ ਸੁਨੋ ਹਰ ਨਾਮ। ਕਹੋ ਨਾਨਕ ਸੁਨ ਰੇ ਮਨਾ, ਪਰਹਿ ਨ ਜਮ ਕੈ ਧਾਮ। ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਕਹੋ ਨਾਨਕ ਆਪਨ ਤਰੈ, ਔਰਨ ਲੈ ਤੇ ਉਦਾਰ। ਜਿਉ ਸੁਪਨਾ ਅਰ ਪੇਖਨਾ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ, ਨਾਰਾਇਣ ਜਿਹ ਜੀਤ। ਜੈਸੇ ਜਲ ਤੇ ਬੁੱਧ ਬੁਦਾ, ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨ, ਪਰਤ ਤਾਹੇ ਜਮ ਫੰਦ। ਜੋ ਸੁਖ ਕੋ ਚਾਹੈ ਸਦਾ, ਸਰਨ ਰਾਮ ਕੀ ਲੇ। ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇ। ਮਾਇਆ ਕਾਰਨ ਤਾਵਹੀ, ਮੂਰਖ ਲੋਗ ਜਾਨ। ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਿਰਾਨ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਫਾਦ ਰਹਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਣੇ ਕਾਮ। ਪ੍ਰਾਨੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹੇ ਜਮ ਫੰਦ। ਸੁਖ ਮੈਂ ਵੋ ਸੰਗੀ ਪਏ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਜਨਮ ਜਨਮ ਭਰ ਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਬਾਸ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ, ਰਾਖ ਲਿਓ ਭਗਵਾਨ। ਵਾਲ ਜਵਾਨੀ ਅਰ ਬਿਰਦ ਫੁਨ, ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਕਾਰਣੋ ਤੋ ਸੁਨਾ ਕੀਓ, ਪਰਿਓ ਲੋਭ ਕੈ ਫੰਧ। ਨਾਨਕ ਸਮਿਓ ਰਮ ਗਇਓ,
ਅਬ ਕਿਉ ਰੋਵਤ ਅੰਧ। ਮਨ ਮਾਇਆ ਮੈਂ ਰਾਮ ਰਹਿਓ, ਨਿਕਸਤ ਨਾਹਿ ਨਮੀਤ। ਨਾਨਕ ਮੂਰਤ ਚਿਤਰ ਜਿਉ, ਛਾੜਤ ਨਾਹਿਨ ਪੀਤ। ਨਾਰ ਚਾਹਤ ਕਛ ਔਰੈ ਕੀ ਔਰੈ ਪਈ। ਚਿਤਵਤ ਰਹਿਓ ਠਗਾਰ, ਨਾਨਕ ਫਾਸੀ ਗਲ ਪਰੀ। ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋਏ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤੇ, ਪੂਰਨ ਹੋਵੈ ਕਾਮ। ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਗਰਭ ਕਰਤ ਹੈ ਦੇਹ ਕੋ, ਬਿਨ ਸੈਸ਼ਨ ਮੈਂ ਮੀਤ। ਜੇ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ। ਜੇ ਕਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ। ਦੇਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਏਕ ਭਗਤ ਭਗਵਾਨ, ਜੇ ਪ੍ਰਾਨੀ ਕੈ ਨਾਹਿ ਮਨ। ਜੈਸੇ ਸੂਕਰ ਸਵਾਨ, ਨਾਨਕ ਮਾਨੋ ਤਾਹੇ ਤਨ। ਸੁਆਮੀ ਕੋ ਗ੍ਰਹਿ ਜਿਉ ਸਦਾ, ਸਵਾਨ ਤਜਤ ਨਹੀਂ ਨਿਤ। ਨਾਨਕ ਏ ਬਿਦ ਹਰ ਭਜੋ, ਇਕ ਮਨ ਹੋਏ ਇਕ ਚਿਤ। ਤੀਰਥ ਵਰਤ ਅਰਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨੇ ਫਲ ਜਾਤ ਦੇ, ਜੋ ਕੁੰਚਰ ਇਸ਼ਨਾਨ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਦ ਪਈ, ਤੋ ਨ ਹਰ ਰਸ ਲੀਨ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੇ। ਨਾਨਕ ਥਿਰ ਹਰ ਭਗਤ ਹੈ, ਤੇ ਰਾਖੋ ਮਨ ਮਾਏ। ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ। ਕਹਿ ਨਾਨਕ ਥਿਰ ਨਾਰ ਹੈ, ਜਿਉ ਬਾਲੋ ਕੀ ਪੀਤ। ਰਾਮ ਗਇਓ ਰਾਵਣ ਗਇਓ, ਜਾਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜੋ ਸੰਸਾਰ। ਚਿੰਤਾ ਤਾਕੀ ਕੀਜੀਐ, ਜੋ ਅਨਹੋਣੀ ਹੋਏ। ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ, ਛਾੜ ਸਗਲ ਜੰਜਾਲ। ਦੋਹਰਾ ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਅਪਾਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਸਹਾਏ। ਵਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਅਪਾਏ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ
ਨਾਹੀ ਹੋਤ ਸਹਾਏ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਕਹੁ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੁ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰਮੰਤ। ਰਾਮ ਨਾਮ ਔਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ। ਰਾਮ ਨਾਮ ਔਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ। ਮੁੰਦਾਬਣੀ ਮਹਲਾ ਪੰਜਵਾ। ਥਾਲ ਵਿੱਚ ਤਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਬਸ ਆਧਾਰ। ਜੇ ਕੋ ਖਾਵੈ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਾਖਿਓ ਰਤਾਰ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਲੋਕ ਮਹਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਜੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਜੀਵੈ ਹਰਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ, ਸੰਗ ਲਾਪੈ ਆਠੋ ਨੰਦਨ। ਪ੍ਰਥਮ ਰਾਗ ਭੈਰੋ ਬੈ ਕਰਹੀ, ਪੰਚ ਰਾਗਨੀ ਸੰਗ ਚਰਹੀ। ਪ੍ਰਥਮ ਭੈਰਵੀ ਬੋਲਾਵਲੀ, ਪੁੰਨਿਆ ਕੀ ਗਾਵੈ ਬੰਗਲੀ। ਪੁੰਨ ਸਲੇਖੀ ਕੀ ਪਈ ਵਾਰੀ, ਏ ਭੈਰੋ ਕੀ ਪਾਚੋ ਨਾਰੀ। ਪੰਚਮ ਹਰਖਦ ਸਾਖ ਸੁਨਾਵੈ, ਬੰਗਾਲ ਮਦ ਮਾਧਵ ਗਾਵੈ। ਲਲਤ ਬਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਆਸ ਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲ ਕੌਸਕ ਆਲਾਪੇ, ਸੰਗ ਰਾਗਨੀ ਪਾਚੋ ਥਾਪੇ। ਗੋਂਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀ ਹੁਤੀ ਅਚਾਰੀ। ਧਨਾਸਰੀਏ ਪਾਚੋ ਗਾਈ, ਮਾਲ ਰਾ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇ ਵਾਰਾ, ਪ੍ਰਬਲ ਚਣ ਕੌਸਕ ਵਪਾਰਾ। ਖੋਖਟ ਅਪੋਰਾ ਨਦ ਗਾਏ, ਅਸ਼ਟਮਾਲ ਕੌਸਕ ਸੰਗ ਲਾਏ। ਪੁਨ ਆਇਓ ਹੰਡੋਲ, ਪੰਚਨਾਰ ਸੰਗ ਅਸਤੁਤ। ਉਠੈ ਤਾਨ ਕਲੋਲ, ਗਾਇਨ ਤਾਰ ਮਲਾਵਹੀ। ਤੇ ਲੰਗੀ ਦੇਵ ਕਰੀ ਆਈ, ਬਾਸੰਤੀ ਸੰਧੂਰ ਸਹਾਈ। ਸਰਸ ਹੀ ਲੈ ਭਰ ਜਾ, ਸੰਗ ਲਾਈ ਪੰਚੋ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਾਂ ਸਹਾਏ।
ਸਰਸਬਾਨ ਓ ਆਹੇ ਬਨੋਦਾ, ਗਾਵੈ ਸਰਸ ਬਸੰਤ ਕਮੋਦਾ। ਆਸ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਵਾਰੀ। ਕਾਸ਼ਲੀ ਪਟ ਮੰਜਰੀ, ਟੋਡੀ ਕਹੀ ਆਲਾਪ। ਕਾਮੋਦੀ ਆ ਗੁਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਓ ਰਾਮਾ, ਕਮਲ ਕੁਸਮ ਚੰਪ ਕੇ ਨਾਮਾ। ਗੌਰਾ ਓ ਕਾਨਰਾ ਕਲਿਆਣਾ, ਆਸਪੁਤ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗਵੈ ਗਾਵੈ, ਪੰਚੋ ਸੰਗ ਬਰੰਗ ਲਾਵੈ। ਬੈਰਾਰੀ ਕਰਨਾਟੀ ਤਰੀ, ਗਬਰੀ ਗਾਵੈ ਆਸਾਵਰੀ। ਤੇ ਪਾਛੈ ਸਿੰਧਵੀ ਆਲਾਪੀ, ਸ੍ਰੀ ਰਾਗ ਸੋ ਪੰਚੋ ਥਾਪੀ। ਸਾਲੂ ਸਾਰਗ ਸਾਗਰਾ, ਔਰ ਗੰਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ, ਗੋਂਡ ਕੰਬ ਹਮੀਰ। ਖਸਟ ਮੇਘ ਰਾਗ ਬੈ ਗਾਵੈ, ਪੰਚੋ ਸੰਗ ਬਰੰਗ ਲਾਵੈ। ਸੋਠ ਗੋਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਨ ਗੁਨੀ। ਉੱਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸੋ ਪੰਚੋ ਚੀਨੀ। ਬਹਿਰਾ ਧਰ ਗਜ ਤਰ ਕੇ ਧਾਰਾ, ਜਬਲੀ ਤਾ ਨਟੋ ਜੁਲ ਤਾਰਾ। ਪੁਨ ਗਾਵੈ ਸ਼ੰਕਰਿਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸਟ ਰਾਗ ਅਨ ਗਾਏ, ਰਾਗ ਨੀਤੀ। ਸਬੈ ਪੁੱਤਰ ਰਾਗਨ ਕੇ, 18 10 20। ਖਸਟ ਰਾਗ ਅਨ ਗਾਏ, ਸੰਗ ਰਾਗ ਨੀਤੀ। ਸਬੈ ਪੁੱਤਰ ਰਾਗਨ ਕੇ, 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ, ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਛੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਬਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੁ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ। ਕਾਰ ਸਭ ਸਵਾਰਣਾ, ਸਭਨਾ ਗੱਲਾ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ। ਸਦਾ ਰਹੁ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ। ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆ, ਘਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆ, ਸਦਾ ਕਰਵਾਣ ਕੀਤਾ ਗੁਰੂ ਵਿਟੋਂ। ਜਿਸ ਦੀਆਂ ਇਹ ਵਡਿਆਈਆਂ, ਕਹੈ ਨਾਨਕ ਸੁਣੋ ਸੰਤੋ ਸਭ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸੌ ਤਿਤ ਘਰ ਸੁਪਾਗੈ। ਘਰ ਸੁਪਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਾਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਕਰ ਅਨਵਾਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਾ ਪਰ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ, ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ, ਬੁਰਿਆਈਆਂ ਵਾਚੈ ਧਰਮ ਦੂਰ, ਕਰਮੀ ਆਪ ਆਪਣੀ, ਕੇ ਨੇੜੇ ਕੇ ਦੂਰ, ਗਏ ਮਸਕਤ ਕਾਲ, ਜਿਨੀ ਨਾਮ ਤੇ ਆਇਆ, ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕਰ ਤੁਮ ਸੇਵੇਂ ਹੀ ਹਾਂ। ਪਿੰਡ ਕੋਏ ਨਾ ਜਾਣ, ਉੱਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਤਾਰੀ, ਤੁਮ ਤੇ ਹੋਏ ਸੋ, ਤੁਮਰੀ ਗਤ ਮਿਤ, ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕੋ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ। ਅਰਜਨ ਹਰ ਗੋਬਿੰਦਨੋ ਸਿਮਰਾਓ, ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜੱਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ। ਤਿੰਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਕਟਾਏ, ਖੋਪਰੀਆਂ ਲੋਹਾਈਆਂ, ਚਰਖੜੀਆਂ ਤੇ ਚੜ੍ਹੇ, ਹਾਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਅਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਸਾਹਿਬ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰੱਖ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰਨਾਂ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨੇ ਓਟਿਆਂ ਦੀ ਓਟ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਹਉ ਕਰੋ ਨਿਵਾਸ ਦੇ। ਮਹਾਂਬਾਕਾਂ ਅਨੁਸਾਰ ਆਪ ਜੀ ਦੀ ਕਿਰਪਾ ਰਹਿਮਤ ਦੁਆਰਾ ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਮਿਲ ਕੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹਿਚਨ ਵਿਖੇ ਖਾਲਸਾ ਸਿਰਜਣਾ ਦਿਵਸ ਵਿਸਾਖੀ ਦੇ ਸਬੰਧ ਵਿੱਚ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਸਨ। ਇਸ ਵੇਲੇ ਆਪ ਜੀ ਦੀ ਕਿਰਪਾ ਬਖਸ਼ਿਸ਼ ਸਦਕਾ ਨਿਰਵਿਘਨਤਾ ਸਹਿਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ। ਸਮੁੱਚੀ ਬਾਣੀ ਪੜ੍ਹਦਿਆਂ ਆਪ ਜੀ ਦੇ ਪਾਠੀ ਸਿੰਘਾਂ ਪਾਸੋਂ, ਸੇਵਾ ਕਰਦਿਆਂ ਸੰਗਤਾਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ, ਅੱਗੋਂ ਵਾਸਤੇ ਸੁਮਤ ਬਖਸ਼ਿਸ਼ ਕਰਨੀ ਜੀ। ਪੜ੍ਹੀ ਸੁਣੀ ਬਾਣੀ ਦਾ ਭਾਵ ਸਮੂਹ ਸੰਗਤਾਂ ਨੂੰ ਬਖਸ਼ਿਸ਼ ਕਰਨਾ ਜੀ। ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ। ਚੱਲ ਆਏ ਕਦਮ ਲੇਖੇ ਲਾਉਣੇ, ਗੁਰਸਿੱਖੀ ਜੀਵਨ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀਓ ਸਭਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਸਬੰਧ ਅੰਦਰ ਆਪ ਜੀ ਦੇ ਦਰ 'ਤੇ ਕੜਾ ਪ੍ਰਸ਼ਾਦ ਦੀ ਦੇਗ ਅਤੇ ਲੰਗਰ ਹਾਜ਼ਰ ਹਨ। ਆਪ ਜੀ ਦੇ ਦਰ 'ਤੇ ਪ੍ਰਵਾਨ ਹੋਵੇ ਜੀ। ਪ੍ਰਵਾਨ ਹੋਏ ਪ੍ਰਸ਼ਾਦ ਅਤੇ ਲੰਗਰ ਜੋ ਜੀ ਸਕੇ, ਆਪ ਜੀ ਦਾ ਨਾਮ ਸਤਨਾਮ ਸ਼੍ਰੀ। ਸਮੂਹ ਸੰਗਤਾਂ ਵੱਲੋਂ ਵਿਸਾਖੀ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ 1100 ਪਾਉਂਡ ਮਾਇਆ ਆਈ ਸਤਿਗੁਰੂ ਜੀਓ ਖਜ਼ਾਨੇ ਭਰਪੂਰ ਕਰਨੇ। ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਆਪ ਜੀ ਦੇ ਦਰੋਂ ਘਰੋਂ ਵਰਸਾਏ ਡੇਲ ਪਰਿਵਾਰ ਸਰਦਾਰ ਜੋਰਾਵਰ ਸਿੰਘ ਡੇਲ, ਬੀਬੀ ਜਸਵੀਰ ਕੌਰ ਡੇਲ ਅਤੇ ਤਿੰਨਾਂ ਦੀਆਂ ਬੱਚੀਆਂ ਬਲਜਿੰਦਰ ਕੌਰ ਡੇਲ, ਜਲਜੀਤ ਕੌਰ ਡੇਲ, ਅਕਵਿੰਦਰ ਕੌਰ ਡੇਲ, ਮਨਦੀਪ ਕੌਰ ਡੇਲ, ਇਕਬਾਲ ਕੌਰ ਡੇਗ ਅਤੇ ਮਾਈਕਲ ਗਿੱਲ ਸੇਵਕ ਪਰਿਵਾਰ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਅਤੇ ਲੰਗਰਾਂ ਦੀ ਸੇਵਾਵਾਂ ਕੀਤੀਆਂ ਗਈਆਂ ਹਨ। ਸਤਿਗੁਰੂ ਜੀਓ ਕਿਰਪਾ ਕਰਨੀ। ਜਿਹੜੀਆਂ ਭਾਵਨਾ ਨੂੰ ਮੁੱਖ ਲੈ ਕੇ ਸੇਵਕਾਂ ਵੱਲੋਂ ਸੇਵਾਵਾਂ ਕੀਤੀਆਂ ਹਨ, ਸੇਵਕਾਂ ਦੀਆਂ ਸੇਵਾਵਾਂ ਦਰ 'ਤੇ ਪ੍ਰਵਾਨ ਕਰਨੀਆਂ। ਘਰ ਵਿੱਚ ਸੁਖ ਸ਼ਾਂਤੀ ਚੜ੍ਹਦੀ ਕਲਾ ਕਾਰਜ ਰਾਸ ਕਰਨੇ, ਦੇਹ ਰੁਕਤਾ ਬਖਸ਼ਣੀ। 651 ਪਾਉਂਡ ਸੇਵਕਾਂ ਵੱਲੋਂ ਅਖੰਡ ਪਾਠ ਸਾਹਿਬ ਅਤੇ ਲੰਗਰਾਂ ਦੀ ਸੇਵਾ, 500 ਬਿਲਡਿੰਗ ਫੰਡ ਅਤੇ 150 ਪਾਉਂਡ ਗਿਆਨੀ ਸਿੰਘਾਂ ਦੀ ਸੇਵਾ ਵਾਸਤੇ ਮਾਇਆ ਹਾਜ਼ਰ ਹੈ। ਖਜ਼ਾਨੇ ਭਰਪੂਰ ਕਰਨੇ ਜੀ। ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਸਰਦਾਰ ਜਸਵੀਰ ਸਿੰਘ ਨਿੱਜਰ ਸਮੁੱਚੇ ਪਰਿਵਾਰ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਵਿੱਚ 501 ਪਾਉਂਡ ਹਾਜ਼ਰ ਕਰਦੇ ਹਨ। ਕਿਰਪਾ ਕਰਨੀ। ਪਰਿਵਾਰ ਵਿੱਚ ਸੁਖ ਸ਼ਾਂਤੀ ਦੀ ਦਾਤ ਕਾਰਜ ਰਾਸ ਕਰਨੇ। ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਸਰਦਾਰ ਬਚਨ ਸਿੰਘ ਸੁਰਿੰਦਰ ਕੌਰ ਬਚੜਾ ਵੱਲੋਂ ਸਤਿਗੁਰੂ ਜੀਓ ਪੰਥ ਖਾਲਸਾ ਦੀ ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਸਤੇ ਅਤੇ ਸ੍ਰੀ ਅਖੰਡ ਪਾਠ ਜੀ ਦੀ ਸੇਵਾ ਵਾਸਤੇ 101 ਪਾਉਂਡ ਮਾਇਆ ਹਾਜ਼ਰ ਹੈ। ਸੇਵਕਾਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਕਾਰਜ ਰਾਸ ਕਰਨੇ। ਸਰਦਾਰ ਬਲਦੇਵ ਸਿੰਘ ਬਚੜਾ ਪਰਿਵਾਰ ਵੱਲੋਂ ਸਤਿਗੁਰੂ ਜੀਓ 101 ਪਾਉਂਡ ਅਤੇ ਰੁਮਾਲਾ ਸਾਹਿਬ ਨਾਲ 21 ਪਾਉਂਡ ਮਾਇਆ ਹਾਜ਼ਰ ਕਰਦੇ ਹਨ। ਕਿਰਪਾ ਕਰਨੀ। ਸੇਵਕਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਗੁਰਸਿੱਖੀ ਜੀਵਨ ਸੁਖ ਸ਼ਾਂਤੀ ਦੀ ਦਾਤ ਬਖਸ਼ਿਸ਼ ਕਰਨੀ ਜੀ। ਸਰਦਾਰ ਹਰਵਿੰਦਰ ਸਿੰਘ, ਬਲਦੀਸ਼ ਕੌਰ ਲੰਗਰਾਂ ਦੀ ਸੇਵਾ ਵਾਸਤੇ 101 ਪਾਉਂਡ ਮਾਇਆ ਹਾਜ਼ਰ ਹੈ। ਖਜ਼ਾਨੇ ਭਰਪੂਰ ਕਰਨੇ।
ਕਾਲ ਕੰਟਕ ਦੂਰ ਕਰਨੇ, ਸੁਖ ਸ਼ਾਂਤੀ ਦੀ ਦਾਤ ਬਖਸ਼ਣੀ। ਸਰਦਾਰ ਗੁਰਦੀਪ ਸਿੰਘ, ਬੀਬੀ ਮਨਦੀਪ ਕੌਰ ਵੱਲੋਂ ਸਤਿਗੁਰੂ ਜੀ ਰੁਮਾਲਾ ਸਾਹਿਬ ਅਤੇ 11 ਪੌਂਡ ਮਾਇਆ ਹਾਜ਼ਰ ਹੈ। ਪਰਿਵਾਰ ਵਿੱਚ ਸੁਖ ਸ਼ਾਂਤੀ ਦੀ ਦਾਤ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਸਰਦਾਰ ਨਿਰਮਲ ਸਿੰਘ ਬਸਰਾ, ਸੁਰਜੀਤ ਕੌਰ ਬਸਰਾ ਪਰਿਵਾਰ ਵੱਲੋਂ ਨਿਸ਼ਾਨ ਸਾਹਿਬ ਜੀ ਦੇ ਚੋਲਾ ਸਾਹਿਬ ਜੀ ਦੀ ਸੇਵਾ ਅਤੇ ਆਪਣੇ ਪੋਤਿਆਂ ਦੇ ਵਿਆਹ ਹੋਣ ਦੀ ਖੁਸ਼ੀ ਵਿੱਚ ਅਰਦਾਸ ਬੇਨਤੀ ਹੈ ਜੀ। 101 ਪੌਂਡ ਨਿਸ਼ਾਨ ਸਾਹਿਬ ਦੀ ਸੇਵਾ ਅਤੇ 21 ਪੌਂਡ ਰੁਮਾਲਾ ਸਾਹਿਬ ਨਾਲ ਮਾਇਆ ਹਾਜ਼ਰ ਹੈ। ਕਿਰਪਾ ਕਰਨੀ। ਸੇਵਕ ਪਰਿਵਾਰ ਵਿੱਚ ਸੁਖ ਸ਼ਾਂਤੀ, ਦੇਹ ਰੁਕਤਾ, ਕੀਤੀਆਂ ਗਈਆਂ ਸੇਵਾਵਾਂ ਲਿਖੇ ਲਾਉਣੀਆਂ ਅਤੇ ਆਪ ਜੀ ਕਿਰਪਾ ਕਰਨੀ। ਸ੍ਰੀ ਨਿਸ਼ਾਨ ਸਾਹਿਬ ਚੋਲਾ ਸਾਹਿਬ ਜੀ ਦੀ ਸੇਵਾ ਦੀ ਆਗਿਆ ਬਖਸ਼ਿਸ਼ ਕਰਨੀ ਜੀ। ਬੇਅੰਤ ਸੰਗਤਾਂ ਵੱਲੋਂ ਵਿਸਾਖੀ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅਰਦਾਸ ਬੇਨਤੀਆਂ ਹਨ। ਸਰਦਾਰ ਤੀਰਥ ਸਿੰਘ, ਬੀਬੀ ਹਰਬੰਸ ਕੌਰ ਵੱਲੋਂ 11 ਪੌਂਡ ਮਾਇਆ ਹਾਜ਼ਰ ਹੈ। ਪਰਿਵਾਰ ਵਿੱਚ ਸੁਖ ਸ਼ਾਂਤੀ, ਚੜ੍ਹਦੀ ਕਲਾ ਬਖਸ਼ਣੀ। ਬੀਬੀ ਸੁਰਿੰਦਰ ਕੌਰ, ਪਰਿਵਾਰ ਰਿਸ਼ਪਾਲ ਸਿੰਘ, ਰਜਵੰਤ ਕੌਰ ਅਤੇ ਬੱਚੀ ਅੰਜਲੀ ਹਰਵੀਰ ਸਿੰਘ, ਸੁਖ ਸ਼ਾਂਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। 21 ਪੌਂਡ ਮਾਇਆ ਹਾਜ਼ਰ ਹੈ ਜੀ। ਅਮਰੀਕ ਸਿੰਘ ਪਰਿਵਾਰ ਫੈਮਿਲੀ ਦੀ ਸੁਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ 11.25 ਪੌਂਡ ਮਾਇਆ ਹਾਜ਼ਰ ਕਰਦੇ ਹਨ। ਕਿਰਪਾ ਕਰਨੀ। ਰਹਿਮਤਾਂ ਕਰਨੀਆਂ। ਕਿਰਨ ਯਾਰਾ ਫਲੋਰਾ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ 21 ਪੌਂਡ ਮਾਇਆ ਹਾਜ਼ਰ ਕਰਦੇ ਹਨ। ਕਿਰਪਾ ਕਰਨੀ। ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਸਰਬਨ ਸਿੰਘ ਧਾਰੀਵਾਲ ਵੱਲੋਂ ਪਰਿਵਾਰ ਦੀ ਸੁਖ ਸ਼ਾਂਤੀ 11 ਪੌਂਡ ਮਾਇਆ ਹਾਜ਼ਰ ਕਰਦੇ ਹਨ। ਕਿਰਪਾ ਕਰਨੀ। ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੁਰਜੀਤ ਸਿੰਘ ਸਿੱਧੂ ਪਰਿਵਾਰ ਵੱਲੋਂ ਸੁਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ 10 ਪੌਂਡ ਮਾਇਆ ਹਾਜ਼ਰ ਹੈ। ਸੇਵਕਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਮਨਦੀਪ ਸਿੰਘ ਬਸਰਾ ਸਮੁੱਚੇ ਪਰਿਵਾਰ ਨੂੰ ਚੜ੍ਹਦੀ ਕਲਾ, ਸੁਖ ਸ਼ਾਂਤੀ 20 ਪੌਂਡ ਮਾਇਆ ਹਾਜ਼ਰ ਕਰਦੇ ਹਨ। ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਸਤਿਗੁਰੂ ਜੀਓ ਸਰਦਾਰ ਜਗਜੂਤ ਸਿੰਘ ਔਜਲਾ ਪਰਿਵਾਰ ਵੱਲੋਂ ਸਤਿਗੁਰੂ ਜੀਓ ਸੁਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ 10 ਪੌਂਡ ਮਾਇਆ ਹਾਜ਼ਰ ਹੈ ਜੀ। ਗੁਰਦੀਪ ਸਿੰਘ ਸੰਧਰਾ ਅਤੇ ਪਰਿਵਾਰ ਵੱਲੋਂ ਘਰ ਦੀ ਸੁਖ ਸ਼ਾਂਤੀ, ਚੜ੍ਹਦੀ ਕਲਾ, ਵਿਸਾਖੀ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਇਆਂ 51 ਪੌਂਡ ਮਾਇਆ ਹਾਜ਼ਰ ਹੈ। ਭੁਪਿੰਦਰ ਸਿੰਘ, ਮਨਦੀਪ ਕੌਰ ਪਨੇਸਰ ਵੱਲੋਂ ਅਤੇ ਸਤਿਗੁਰੂ ਜੀਓ ਬੱਚੇ ਜੀਵਨ ਸਿੰਘ ਪਨੇਸਰ, ਬੱਚੀ ਕਿਮਰਨ ਕੌਰ ਪਨੇਸਰ, ਸੁਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ 20 ਪੌਂਡ ਮਾਇਆ ਹਾਜ਼ਰ ਹੈ ਜੀ। ਸੁਮਿਤ ਸਿੰਘ ਸਮੁੱਚੇ ਪਰਿਵਾਰ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ 10 ਪੌਂਡ ਮਾਇਆ ਹਾਜ਼ਰ ਕਰਦੇ ਹਨ ਜੀ। ਅਜੀਤ ਸਿੰਘ ਅਤੇ ਬੀਬੀ ਹਰਬੰਸ ਕੌਰ ਸਰਾਏ ਵੱਲੋਂ ਬੱਚਿਆਂ ਆਪਣੇ ਪੋਤਰਾ ਅਰਜਨ ਸਿੰਘ ਸਰਾਏ ਦੇ 16ਵੇਂ ਜਨਮ ਦਿਨ ਦੀ ਖੁਸ਼ੀ ਵਿੱਚ ਅਤੇ ਪੋਤਰੀ ਤਾਜਮੀਨ ਕੌਰ ਸਰਾਏ ਦੇ 21ਵੇਂ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅਰਦਾਸ ਬੇਨਤੀ ਹੈ। ਕਿਰਪਾ ਕਰਨੀ। ਬੱਚਿਆਂ ਨੂੰ ਲੰਬੀ ਆਜੂ, ਵਿੱਦਿਆ ਦੀਆਂ ਦਾਤਾਂ, ਗੁਰਸਿੱਖੀ ਜੀਵਨ, ਸੇਵਾ ਸਿਮਰਨ, ਪਰਿਵਾਰ ਵਿੱਚ ਸੁਖ ਸ਼ਾਂਤੀ ਬਖਸ਼ਿਸ਼ ਕਰਨੀ। 21 ਪੌਂਡ ਮਾਇਆ ਹਾਜ਼ਰ ਕਰਦੇ ਹਨ। ਖਜ਼ਾਨੇ ਭਰਪੂਰ ਕਰਨੇ ਜੀ। ਗੁਲਸ਼ਨਦੀਪ ਸਿੰਘ ਮੰਗਟ ਵੱਲੋਂ ਸਤਿਗੁਰੂ ਜੀਓ ਪਰਿਵਾਰ ਦੀ ਸੁਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ 51 ਪੌਂਡ ਮਾਇਆ ਅਰਦਾਸ ਕਰਵਾਉਂਦੇ ਹਨ। ਬੀਬੀ ਮਹਿੰਦਰ ਕੌਰ ਗਿੱਡਾ ਵੱਲੋਂ ਸਤਿਗੁਰੂ ਜੀਓ ਪਰਿਵਾਰ ਦੀ ਸੁਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ 20 ਪੌਂਡ ਮਾਇਆ ਹਾਜ਼ਰ ਹੈ। ਕਿਰਪਾ ਕਰਨੀ। ਸਭਨਾਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਦਰ 'ਤੇ ਪ੍ਰਵਾਨ ਕਰਨੀਆਂ, ਰਹਿਮਤਾਂ ਕਰਨੀਆਂ ਜੀ। ਸਰਦਾਰ ਅਜੀਤ ਸਿੰਘ ਪੁੰਨੀ ਵੱਲੋਂ ਸੁਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ 10 ਪੌਂਡ ਮਾਇਆ ਅਰਦਾਸ ਕਰਵਾਉਂਦੇ ਹਨ। ਜਸਵੰਤ ਸਿੰਘ ਪੁੰਨੀ ਵੱਲੋਂ ਸਤਿਗੁਰੂ ਜੀਓ ਚੜ੍ਹਦੀ ਕਲਾ, ਸੁਖ ਸ਼ਾਂਤੀ ਵਾਸਤੇ 21 ਪੌਂਡ ਮਾਇਆ ਹਾਜ਼ਰ ਹੈ। ਸਵਰਨ ਕੌਰ ਪੁੰਨੀ ਵੱਲੋਂ ਸਤਿਗੁਰੂ ਜੀਓ ਤੰਦਰੁਸਤੀ, ਚੜ੍ਹਦੀ ਕਲਾ ਵਾਸਤੇ 20 ਪੌਂਡ ਮਾਇਆ ਅਰਦਾਸ ਕਰਵਾਉਂਦੇ ਹਨ। ਪਿਆਰਾ ਸਿੰਘ ਬੈਂਸ ਸਤਿਗੁਰੂ ਜੀਓ ਚੜ੍ਹਦੀ ਕਲਾ, ਸੁਖ ਸ਼ਾਂਤੀ ਵਾਸਤੇ 11 ਪੌਂਡ ਮਾਇਆ ਹਾਜ਼ਰ ਹੈ। ਸਰਦਾਰ ਸ਼ਿੰਗਾਰਾ ਸਿੰਘ ਥਿੰਦ ਪਰਿਵਾਰ ਵੱਲੋਂ ਖਾਲਸਾ ਪੰਥ ਦੀ ਚੜ੍ਹਦੀ ਕਲਾ, ਸਰਬੱਤ ਦੇ ਭਲੇ ਲਈ, ਪਰਿਵਾਰ ਵਿੱਚ ਸੁਖ ਸ਼ਾਂਤੀ ਦੀ ਚੜ੍ਹਦੀ ਕਲਾ ਲਈ 51 ਪੌਂਡ ਮਾਇਆ ਹਾਜ਼ਰ ਕਰਦੇ ਹਨ ਜੀ। ਹਰਜੀਤ ਸਿੰਘ ਬੈਂਸ ਵੱਲੋਂ ਸਤਿਗੁਰੂ ਜੀਓ ਸੁਖ ਸ਼ਾਂਤੀ, ਚੜ੍ਹਦੀ ਕਲਾ, ਤੰਦਰੁਸਤੀ ਵਾਸਤੇ 5 ਪੌਂਡ ਮਾਇਆ ਹਾਜ਼ਰ ਕਰਦੇ ਹਨ। ਸੁਦਾਗਰ ਸਿੰਘ ਕੰਦੋਲਾ ਪਰਿਵਾਰ ਵੱਲੋਂ ਸਤਿਗੁਰੂ ਜੀਓ ਸੁਖ ਸ਼ਾਂਤੀ, ਚੜ੍ਹਦੀ ਕਲਾ ਲਈ 21 ਪੌਂਡ ਮਾਇਆ ਹਾਜ਼ਰ ਹੈ। ਮਹਿੰਦਰ ਸਿੰਘ ਗਿੱਲ ਪਰਿਵਾਰ ਵੱਲੋਂ ਸੁਖ ਸ਼ਾਂਤੀ, ਚੜ੍ਹਦੀ ਕਲਾ ਦੇ ਵਾਸਤੇ 21 ਪੌਂਡ ਮਾਇਆ ਹਾਜ਼ਰ ਕਰਦੇ ਹਨ। ਕਿਰਪਾ ਕਰਨੀ। ਸਮੂਹ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਰਜੀਤ ਸਿੰਘ ਪੱਤੜ ਵੱਲੋਂ ਉਹਨਾਂ ਦੀ ਦੇਹ ਰੁਕਤਾ ਲਈ ਅਰਦਾਸ ਬੇਨਤੀ ਹੈ ਜੀ। 25 ਪੌਂਡ ਮਾਇਆ ਹਾਜ਼ਰ ਕਰਦੇ ਹਨ। ਹਰਿੰਦਰ ਸਿੰਘ ਪੱਤੜ ਪਰਿਵਾਰ ਦੀ ਸੁਖ ਸ਼ਾਂਤੀ, ਚੜ੍ਹਦੀ ਕਲਾ ਵਾਸਤੇ 30 ਪੌਂਡ ਮਾਇਆ ਅਰਦਾਸ ਕਰਾਉਂਦੇ ਹਨ। ਤਾਰਨਜੀਤ ਸਿੰਘ, ਸਾਵਿਤਾ ਕੌਰ ਪੁਰੇਵਾਲ, ਈਥਨ ਸਿੰਘ ਅਤੇ ਆਰੀਆ ਕੌਰ ਵੱਲੋਂ ਸੁਖ ਸ਼ਾਂਤੀ, ਚੜ੍ਹਦੀ ਕਲਾ ਲਈ 21 ਪੌਂਡ ਮਾਇਆ ਅਰਦਾਸ ਕਰਵਾਉਂਦੇ ਹਨ ਜੀ। ਗੁਰਜੀਵਨ ਸਿੰਘ ਬਸਰਾ ਤੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਲੈ ਕੇ 20 ਪੌਂਡ ਸਤਿਗੁਰੂ ਜੀ ਅਰਦਾਸ ਬੇਨਤੀ ਹੈ। ਕਿਰਪਾ ਕਰਨੀ। ਸੇਵਕਾਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ। ਸੁਰਿੰਦਰ ਸਿੰਘ, ਮਨਮੋਹਨ ਕੌਰ, ਸੁਖ ਸ਼ਾਂਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਤਿਗੁਰੂ ਜੀਓ 11 ਪੌਂਡ
ਮਾਇਆ ਹਾਜ਼ਰ ਹੈ ਖਜ਼ਾਨੇ ਭਰਪੂਰ ਕਰਨੇ ਜੀ। ਕਮਲ ਰਾਜ ਮੁਕੇਸ਼ ਕੌਰ ਸੁਖ ਸ਼ਾਂਤੀ ਚੜ੍ਹਦੀ ਕਲਾ ਦੇ ਵਾਸਤੇ ਸਤਿਗੁਰੂ ਜੀਓ 20 ਪਾਉਂਡ ਮਾਇਆ ਹਾਜ਼ਰ ਹੈ ਜੀ। ਸਤਿਗੁਰੂ ਜੀਓ ਕਮਲ ਰਾਜ ਸੁਦੇਸ਼ ਕੌਰ ਬਲਬੀਰ ਕੌਰ ਕਿਰਪਾ ਕਰਨੀ ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਨਿਰਮਲ ਸਿੰਘ ਭੰਡਾਲ ਸੁਖ ਸ਼ਾਂਤੀ ਚੜ੍ਹਦੀ ਕਲਾ ਲਈ 11 ਪੌਣ ਮਾਇਆ ਹਾਜ਼ਰ ਹੈ ਜੀ। ਸੁਖਵੰਤ ਪਵਾਰ 11 ਪੌਣ ਮਾਇਆ ਹਾਜ਼ਰ ਕਰਦੇ ਹਨ ਕਿਰਪਾ ਕਰਨੀ ਸੇਵਕਾਂ ਨੂੰ ਚੜ੍ਹਦੀਆਂ ਕਲਾ। ਪਰਿਵਾਰ ਵਿੱਚ ਸੁਖ ਸ਼ਾਂਤੀ ਚੈਨ ਸਿੰਘ ਵਿਰਿਆ ਵੱਲੋਂ 21 ਪੌਣ ਮਾਇਆ ਹਾਜ਼ਰ ਹੈ। ਪਰਿਵਾਰ ਵਿੱਚ ਸੁਖ ਸ਼ਾਂਤੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜੀ। ਭੁਪਿੰਦਰ ਪਵਾਰ ਸਤਿਗੁਰੂ ਜੀਓ 11 ਪੌਣ ਮਾਇਆ ਹਾਜ਼ਰ ਕਰਦੇ ਹਨ ਚੜ੍ਹਦੀਆਂ ਕਲਾ ਸੁਖ ਸ਼ਾਂਤੀ ਦੀ ਦਾਤ ਬਖਸ਼ਿਸ਼ ਕਰਨੀ। ਅਵਤਾਰ ਕੌਰ ਲਿੱਦੜ 21 ਪੌਣ ਮਾਇਆ ਹਾਜ਼ਰ ਹੈ। ਪਰਿਵਾਰ ਸੁਖ ਸ਼ਾਂਤੀ ਦੇਹ ਰੁਕਤਾ ਚੜ੍ਹਦੀਆਂ ਕਲਾ ਬਖਸ਼ਣੀਆਂ। ਤਰਸੇਮ ਸਿੰਘ ਤੱਖਰ ਸਮੁੱਚੇ ਪਰਿਵਾਰ ਵਿੱਚ ਸੁਖ ਸ਼ਾਂਤੀ ਚੜ੍ਹਦੀਆਂ ਕਲਾ ਬਖਸ਼ਣੀਆਂ। ਅੰਗ ਸੰਗ ਸਹਾਈ ਹੋਣਾ 131 ਪੌਣ ਮਾਇਆ ਹਾਜ਼ਰ ਕਰਦੇ ਹਨ ਖਜ਼ਾਨੇ ਭਰਪੂਰ ਕਰਨੇ ਜੀ। ਅਮਰਜੀਤ ਸਿੰਘ ਸੰਘੇੜਾ 10 ਪੌਣ ਮਾਇਆ ਹਾਜ਼ਰ ਕਰਦੇ ਹਨ ਸੁਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਬਲਦੇਵ ਸਿੰਘ ਧਾਲੀਵਾਲ 50 ਪੌਣ ਮਾਇਆ ਹਾਜ਼ਰ ਹੈ ਜੀ। ਕਿਰਪਾ ਕਰਨੀ ਸੇਵਕਾਂ ਨੂੰ ਚੜ੍ਹਦੀਆਂ ਕਲਾ ਘਰ ਵਿੱਚ ਸੁਖ ਸ਼ਾਂਤੀ ਦੀ ਦਾਤ। ਜਗਜੀਤ ਸਿੰਘ ਸਮਰਾ 51 ਪੌਣ ਮਾਇਆ ਹਾਜ਼ਰ ਕਰਦੇ ਹਨ ਕਿਰਪਾ ਕਰਨੀ ਜੀ ਸੇਵਕਾਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ। ਪਰਿਵਾਰ ਵਿੱਚ ਸੁਖ ਸ਼ਾਂਤੀ ਦੀ ਦਾਤ ਬਖਸ਼ਿਸ਼ ਕਰਨੀ। ਸਮੂਹ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਦਰ 'ਤੇ ਪ੍ਰਵਾਨ ਕਰਨੀਆਂ ਜੀ। ਸਤਿਗੁਰੂ ਜੀਓ ਕਰੋ ਕਿਰਪਾ ਅਟਲ ਹੁਕਮਨਾਮਾ ਸਾਹਿਬ ਬਖਸ਼ ਕੇ ਸੰਗਤਾਂ ਨੂੰ ਨਦਰ ਨਿਹਾਲ ਕਰੋ ਜੀ। ਉਸ ਤੋਂ ਉਪਰੰਤ ਅੱਗੇ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਸਹੀ ਪਿਆਰੇ ਮਿਲਣਾ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਦੋਹਰਾ ਗਿਆ ਭਈ ਅਕਾਲ ਕੀ। ਸਭ ਸਿੱਖਣ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੋਚ ਹੈ ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲਾਂਗੇ ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵੰਦੇ ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਜਿਸ ਕੈ ਸੁਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ।
ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕਾ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਤੇ ਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸਰਨ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਤੀਰਨ ਕਿਉ ਵਾਡੀਆਂ, ਜਿਨ੍ਹਾਂ ਪ੍ਰੇਮ ਬਿਸੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵੈਸਾਖ ਤੀਰਨ ਕਿਉ ਵਾਡੀਆਂ, ਜਿਨ੍ਹਾਂ ਪ੍ਰੇਮ ਬਿਸੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨ ਸੰਗ ਤਨਾ, ਹਰ ਅਵਨਾਸੀ ਓਹ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੇ ਲਈਐ ਖੋਹੇ। ਦਇਓ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੇ ਹਰ ਸੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੇ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਵੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਵੱਡ ਭਾਗਿਓ ਜੋ ਕਿ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਖਾਲਸੇ ਦਾ ਸਾਜਨਾ ਦਿਵਸ ਬੜੇ ਪਿਆਰ ਸਤਿਕਾਰ ਦੇ ਨਾਲ ਮਨਾ ਰਹੇ ਹੋ।
ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ 1699 ਨੂੰ ਜਦੋਂ ਸ਼ਮਸ਼ੀਰ ਮਿਆਨ ਵਿੱਚੋਂ ਕੱਢ ਕੇ ਲਲਕਾਰਿਆ ਕਿ ਕੋਈ ਹੈ ਜਿਹੜਾ ਸੀਸ ਭੇਟ ਕਰ ਸਕੇ, ਤੇ ਸਾਧ ਸੰਗਤ ਜੀ ਜਿਨ੍ਹਾਂ 'ਤੇ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਸੀ ਉਹੀ ਉੱਠ ਕੇ ਹਾਜ਼ਰ ਹੋਏ। ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸੋ ਸਾਧ ਸੰਗਤ ਜੀ, ਅੱਜ ਅਸੀਂ ਸਾਰੇ ਹੀ ਖਾਲਸਾ ਦੇ ਸਿਰਜਣਾ ਦਿਵਸ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਹੀਚਨ ਵਿਖੇ ਸਾਰੀਆਂ ਸੰਗਤਾਂ ਇਲਾਕਾ ਨਿਵਾਸੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਮਨਾ ਰਹੀਆਂ ਨੇ। ਤੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ, ਜੋ ਕਿ ਜੋਰਾ ਸਿੰਘ ਡੇਲ ਪਰਿਵਾਰ ਵੱਲੋਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ 3 ਦਿਨ ਲਗਾਤਾਰ ਲੰਗਰਾਂ ਦੀ ਸੇਵਾ, ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕੀਤੀ। ਗੁਰੂ ਘਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਲਗਾਤਾਰ 3 ਦਿਨ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਕਰਕੇ ਜੀਵਨ ਸਫਲ ਕਰ ਰਹੇ ਨੇ। ਉਸ ਤੋਂ ਉਪਰੰਤ ਜਿਹੜੀਆਂ ਜ਼ਰੂਰੀ ਬੇਨਤੀਆਂ ਨੇ, 20 ਤਰੀਕ ਨੂੰ ਬੁੱਧਵਾਰ ਸ਼ਾਮ ਨੂੰ ਗੁਰਦੁਆਰਾ ਸਾਹਿਬ ਲੁੱਟਣ ਵਿਖੇ ਸ਼ਾਮ ਦੇ ਦੀਵਾਨ ਦੇ ਸੰਬੰਧ ਵਿੱਚ ਕਵੀਸ਼ਰੀ ਸਰਦਾਰ ਮਹਿਲ ਸਿੰਘ ਜੀ ਪਹੁੰਚ ਰਹੇ ਨੇ, ਜੋ ਕਿ ਬੜੇ ਪਿਆਰ ਤੇ ਸਤਿਕਾਰ ਦੇ ਨਾਲ 20 ਤਰੀਕ ਨੂੰ ਉੱਥੇ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਉੱਥੇ ਵੀ ਵੱਧ ਤੋਂ ਵੱਧ ਪਹੁੰਚ ਕੇ ਗੁਰੂ ਇਤਿਹਾਸ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਨਾ ਜੀ। ਉਸ ਤੋਂ ਉਪਰੰਤ 23 ਤਰੀਕ ਨੂੰ ਲੁੱਟਣ ਗੁਰੂ ਘਰ ਵਿਖੇ ਜੋ ਨਗਰ ਕੀਰਤਨ ਹੈ 9:30 ਵਜੇ ਆਰੰਭ ਹੋਣਾ ਹੈ। ਜਿਸ ਕਿਸੇ ਨੇ ਉਸ ਨਗਰ ਕੀਰਤਨ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲ ਕਰਨਾ ਪਹੁੰਚ ਸਕਦਾ ਹੈ। ਸੋ ਉਸ ਤੋਂ ਉਪਰੰਤ ਸਾਧ ਸੰਗਤ ਜੀ, ਸ਼ਨੀਵਾਰ 23 ਤਰੀਕ ਨੂੰ ਹਰਭਜਨ ਕੌਰ ਬਸਰਾ ਤੇ 24 ਤਰੀਕ ਨੂੰ ਐਤਵਾਰ ਪਰਮਜੀਤ ਸਿੰਘ ਚਰਨਜੀਤ ਕੌਰ ਸੇਠੀ, ਜਿਨ੍ਹਾਂ ਦਾ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੈ ਗੁਰੂ ਘਰ ਵਿਖੇ। ਤੇ 30 ਅਪ੍ਰੈਲ ਨੂੰ ਅਮਰੀਕ ਸਿੰਘ ਸ਼ੇਰਗਿੱਲ ਸੁਖਮਨੀ ਸਾਹਿਬ ਜੀ ਦਾ ਪਾਠ ਹੈ ਗੁਰੂ ਘਰ ਵਿਖੇ। ਉਦੋਂ ਵੀ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਜੀਵਨ ਸਫਲ ਕਰਨਾ ਨੇ। ਸੋ ਸਾਧ ਸੰਗਤ, ਖਾਲਸਾ ਮੇਰੋ ਰੂਪ ਹੈ ਖਾਲਸੇ ਮੈਂ ਹੂੰ ਕਰੂੰ ਨਿਵਾਸ। ਇਸ ਦੀਵਾਨ ਦੇ ਵਿੱਚ ਸਭ ਤੋਂ ਪਹਿਲਾਂ ਹਜ਼ੂਰੀ ਜਥਾ ਕੀਰਤਨ ਕਰਨ ਜਾ ਰਿਹਾ ਹੈ। ਇਸ ਤੋਂ ਉਪਰੰਤ ਜੋ ਕਿ ਅੱਜ ਭਾਈ ਸਾਹਿਬ ਪਹੁੰਚ ਰਹੇ ਨੇ ਕਥਾ ਵਾਸਤੇ, ਵੱਧ ਤੋਂ ਵੱਧ ਉਹਨਾਂ ਦੇ ਵੀ ਗੁਰੂ ਇਤਿਹਾਸ ਦੇ ਨਾਲ ਜੁੜਨਾ ਹੈ। ਆਪ ਜੀ ਨੇ ਗੁਰੂ ਇਤਿਹਾਸ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾਉਣਾ ਹੈ ਕਿ ਇਨ੍ਹੀਂ ਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜ ਪਰੇ। ਸੋ ਗੁਰੂ ਰੂਪ ਸਾਧ ਸੰਗਤ ਜੀ, ਆਓ ਬੜੇ ਹੀ ਪਿਆਰ ਦੇ ਵਿੱਚ ਭਿੱਜ ਕੇ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਪਾਈ, ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬਜਾਈ। ਕਰ ਸੇਵਾ ਪਾਰ ਬ੍ਰਹਮ ਭੁੱਖ ਰਹਿ ਨਾ ਕਾਈ, ਸਗਲ ਮਨੋਰਥ ਪੁੰਨਿਆ ਅੰਮ੍ਰਿਤ ਫਲ ਪਾਈ। ਆਓ ਸਾਰੇ ਮਿਲ ਕੇ ਸਤਿਗੁਰੂ ਜੀ ਦੀ ਬਾਣੀ ਨਾਲ ਜੁੜੀਏ ਜੀ। ਵਾਹਿਗੁਰੂ ਵਾਹਿਗੁਰੂ ਜੀ। ਸਾਰੀ ਸੰਗਤ ਨੇ ਕਿਰਪਾ ਕਰਨੀ ਹੈ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਪਾਈ, ਜੇ ਸਿਮਰਤ ਸੁਖ ਪਾਈਐ ਸਭ ਤਿਖਾ ਬਜਾਈ। ਅੰਮ੍ਰਿਤ ਨਾਮ ਨਿਧਾਨ ਹੈ
ਮਿਲ ਪੀਵੋ ਪਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। ਸਾਰੇ ਜਪੋ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। ਮਿਲ ਪੀਵੋ ਪਾਈ, ਮਿਲ ਪੀਵੋ ਪਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। ਮਿਲ ਪੀਵੋ ਪਾਈ, ਮਿਲ ਪੀਵੋ ਪਾਈ। ਮਿਲ ਪੀਵੋ ਪਾਈ, ਮਿਲ ਪੀਵੋ ਪਾਈ। ਮਿਲ ਪੀਵੋ ਪਾਈ, ਮਿਲ ਪੀਵੋ ਪਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। जिस सिमरत सुख पाई है, सब दिखा बुझाई, सब दिखा बुझाई। कर सेवा पार ब्रह्म गुर, भूख रहे ना काई, भूख रहे ना काई। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ ਪਾਏ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। ਮਿਲ ਪੀਵੋ ਪਾਈ, ਮਿਲ ਪੀਵੋ ਪਾਈ। ਮਿਲ ਪੀਵੋ ਪਾਈ, ਮਿਲ ਪੀਵੋ ਪਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। ਸਗਲ ਮਨੋਰਥ ਪੁਨੇਹਾ, ਅਮਰਾ ਪਦ ਪਾਈ।
ਤੇਰਾ ਪਦ ਪਾਈ, ਤੁਧ ਜੇ ਵੱਡ ਤੂੰ ਹੈ ਪਰ ਬ੍ਰਹਮ, ਨਾਨਕ ਸਰਨਾਈ, ਨਾਨਕ ਸਰਨਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ ਪਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ, ਮਿਲ ਪੀਵੋ ਪਾਈ, ਮਿਲ ਪੀਵੋ ਪਾਈ। ਵਾਹਿਗੁਰੂ ਜੀ, ਇੱਕ ਵਾਰੀ ਸਾਰੇ ਮਿਲ ਕੇ ਕਰੋ ਕਿਰਪਾ ਜੀ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਏ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਪਾਈ। ਸਾਧ ਸੰਗਤ ਜੀ, ਆਪ ਵੱਡਿਆਂ ਭਾਗਾਂ ਵਾਲਿਓ, ਜੋ ਕਿ ਗੁਰੂ ਦੇ ਹਜ਼ੂਰੀ ਵਿੱਚ ਬੈਠ ਕੇ ਇਹ ਨਾਮ ਅੰਮ੍ਰਿਤ ਪੀ ਕੇ ਆਪਣਾ ਜੀਵਨ ਸਫਲ ਕਰ ਰਹੇ ਹੋ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਜੇ ਸਿਮਰਤ ਸੁਖ ਪਾਈਐ ਸਭ ਤਿੱਖਾ ਬੁਝਾਈ। ਜਿਨ੍ਹਾਂ ਦੇ ਵੱਡੇ ਭਾਗ ਨੇ, ਉਹਨਾਂ ਨੇ ਸਾਰੀਆਂ ਆਪਣੀਆਂ ਪਰੇਸ਼ਾਨੀਆਂ ਦੂਰ ਕਰਕੇ ਉਸ ਅੰਮ੍ਰਿਤ ਦੇ ਨਾਲ ਜੁੜ ਕੇ ਅੰਮ੍ਰਿਤ ਕੀ ਸਾਰ ਸੋਈ ਜਾਣੈ ਜੇ ਅੰਮ੍ਰਿਤ ਕਾ ਵਪਾਰੀ ਜੀਓ। ਉਹੀ ਵਪਾਰੀ ਨੇ ਜਿਨ੍ਹਾਂ ਨੇ ਇਸ ਅੰਮ੍ਰਿਤ ਨੂੰ ਸਮਝਿਆ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਅੰਮ੍ਰਿਤ ਕੀ ਸਾਰ ਸੋਈ ਜਾਣੈ ਜੇ ਅੰਮ੍ਰਿਤ ਕਾ ਵਪਾਰੀ ਜੀਓ। ਵਪਾਰੀ ਜਦੋਂ ਕੋਈ ਚੀਜ਼ ਖਰੀਦੇ, ਸਾਧ ਸੰਗਤ, ਜਿਹੜੀ ਚੀਜ਼ ਦੀ ਉਸ ਨੂੰ ਭਾਲ ਹੋਵੇ ਉਹੀ ਉਸ ਨੂੰ ਮਿਲਦੀ ਹੈ। ਪਰ ਆਓ ਦੇਖੀਏ ਕਿ ਸਾਨੂੰ ਕਿਹੜੇ ਅੰਮ੍ਰਿਤ ਦੀ ਭਾਲ ਹੈ। ਸਾਰੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਸੀਂ ਵੀ ਵਪਾਰੀ ਬਣੀਏ ਅੰਮ੍ਰਿਤ ਦੇ, ਜਿਵੇਂ ਕਿ ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ ਨਾ, ਆਪ ਜੀ ਪੜ੍ਹਦੇ ਹੋ ਕਿ ਇਹੋ ਹਰ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅੰਮ੍ਰਿਤ ਸੋ ਹੋਏ। ਅੰਮ੍ਰਿਤ ਕੀ ਸਾਰ ਸੋਈ ਜਾਣੈ ਜੇ ਅੰਮ੍ਰਿਤ ਕਾ ਵਪਾਰੀ ਜੀਓ। ਐਸੇ ਵਪਾਰੀ ਬਣੀਏ, ਸੱਚ ਵਪਾਰ ਕਰੋ ਵਾਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਦਰਗਹਿ ਕਿਵੇਂ ਨਿਭੇਗੀ ਸਾਧ ਸੰਗਤ, ਜਦੋਂ ਅਸੀਂ ਵਪਾਰੀ ਨਹੀਂ ਬਣੇ। ਸਾਰੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਤੇ ਐਸਾ ਨਾ ਹੋਵੇ ਕਿ ਅਸੀਂ ਬਹੁਤ ਅੱਛੇ ਪਕਵਾਨ ਖਾ ਕੇ ਗੁਰੂ ਘਰਾਂ ਵਿੱਚ ਚੱਲ ਜਾਈਏ। ਬਹੁਤੀ ਵਾਰੀ ਦੇਖਣ ਵਿੱਚ ਆਉਂਦਾ ਹੈ ਕਿ ਅਸੀਂ ਜਿਹੜੀ ਚੀਜ਼ ਲੈਣੀ ਹੁੰਦੀ ਹੈ ਉਹ ਨਹੀਂ ਲੈਂਦੇ, ਕਿਉਂਕਿ ਅਸੀਂ ਵਪਾਰੀ ਨਹੀਂ ਬਣੇ। ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਆਓ ਐਸੇ ਵਪਾਰੀ ਬਣੀਏ ਕਿ ਗੁਰੂ ਨੂੰ ਪਾਰਸ ਸਮਝੀਏ। ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਐਸਾ ਪਾਰਸ ਜਿਹੜਾ ਲੋਹੇ ਨੂੰ ਲੱਗ ਜਾਵੇ ਤਾਂ ਲੋਹਾ ਸੋਨਾ ਬਣ ਜਾਂਦਾ ਹੈ। ਐਸੇ ਗੁਰੂ ਨਾਲ ਜੁੜੀਏ। ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਆਓ ਸੋਨਾ ਬਣੀਏ। ਕਿਵੇਂ ਬਣਾਂਗੇ? ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਨੂੰ ਹਿਰਦੇ ਅੰਦਰ ਵਸਾਵਾਂਗੇ। ਪੀਵੋ ਪੋਲ ਖੰਡ ਤਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਓ ਸਾਰੇ ਮਿਲ ਕੇ ਅਗਲੇ ਸ਼ਬਦ ਨਾਲ ਜੁੜੀਏ। ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਗੁਰ ਪਾਰਸ ਹਮ ਲੋ। ਸਾਰੇ ਕਰੋ ਕਿਰਪਾ ਕਿ ਆਪਣੇ ਆਪ ਨੂੰ ਲੋਹਾ ਸਮਝੋ ਤੇ ਗੁਰੂ ਪਾਰਸ ਹੈ। ਹਾਜ਼ਰ ਨਾਜ਼ਰ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ
ਸਾਧ ਸੰਗਤ ਜਦੋਂ ਵੀ ਕਿਤੇ ਸੰਗਤ ਵਿੱਚ ਬੈਠੀਏ, ਸਾਵਧਾਨ ਇਕਾਗਰ ਚੀਤ ਹੋ ਕੇ ਇਹ ਸ਼ਬਦ ਜਿਹੜਾ ਅਸੀਂ ਪੜ੍ਹ ਰਹੇ ਹਾਂ, ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ, ਸਾਰਿਆਂ ਨੇ ਮਿਲ ਕੇ ਕਿਰਪਾ ਕਰਨੀ ਹੈ। ਗੁਰ ਪਾਰਸ ਹਮ ਲੋ, ਗੁਰ ਪਾਰਸ ਹਮ ਲੋ, ਮਿਲ ਕੰਚਨ ਹੋਇਆ ਰਾਮ, ਗੁਰ ਪਾਰਸ ਹਮ ਲੋ, ਹੋ ਗੁਰ ਪਾਰਸ ਹਮ ਲੋ। ਮਿਲ ਕੰਚਨ ਹੋਇਆ ਰਾਮ, ਗੁਰ ਪਾਰਸ ਹਮ ਲੋ, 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 ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ, ਗੁਰ ਪਾਰਸ ਹਮ ਲੋ, ਗੁਰ ਪਾਰਸ ਹਮ ਲੋ। ज्योति ज्योत मिलाए, काया गढ़ सोया राम, ज्योति ज्योत मिलाए, काया गढ़ सोया राम, मिल कंचन होया राम, मिल कंचन होया राम, गुर पारस हम लो, गुर पारस हम लो, मिल कंचन होया राम, गुर पारस हम लो, गुर पारस हम लो, गुर पारस हम लो, गुर पारस हम लो, ਗੁਰ ਪਾਰਸ ਹਮ ਲੋ, गुर पारस हम लो, मिल कंचन होया राम, मिल कंचन होया राम, गुर पारस हम लो, गुर पारस हम लो, मिल कंचन होया राम, मिल कंचन होया राम, गुर पारस हम लो, गुर पारस हम लो।
ਕਾਇਆ ਗੜ ਸੋਇਆ ਮੇਰੇ ਪ੍ਰਭ ਮੋਹਿਆ, ਕਾਇਆ ਗੜ ਸੋਇਆ ਮੇਰੇ ਪ੍ਰਭ ਮੋਹਿਆ। ਕਿਉਂ ਸਾਸ ਗਿਰਾਸ ਵਿਸਾਰੀਏ, ਕਿਉਂ ਸਾਸ ਗਿਰਾਸ ਵਿਸਾਰੀਏ। ਆਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ, ਆਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ। ਆਉ ਸਤਿਗੁਰ ਕੈ ਬਲਿਹਾਰੀਏ, ਆਉ ਸਤਿਗੁਰ ਕੈ ਬਲਿਹਾਰੀਏ। ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ। ਗੁਰ ਪਰਸ ਹਮ ਲੋ, ਗੁਰ ਪਰਸ ਹਮ ਲੋ। ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ। ਗੁਰ ਪਰਸ ਹਮ ਲੋ, ਗੁਰ ਪਰਸ ਹਮ ਲੋ। ਸਤਿਗੁਰ ਆਗੇ ਸੀਸ ਭੇਟ ਦਿਓ, ਸਤਿਗੁਰ ਆਗੇ ਸੀਸ ਭੇਟ ਦੇ। ਜੇ ਸਤਿਗੁਰ ਸਾਚੇ ਪਾਵੇ, ਜੇ ਸਤਿਗੁਰ ਸਾਚੇ ਪਾਵੇ। ਆਪੇ ਦਇਆ ਕਰੋ ਪ੍ਰਭ ਦਾਤੇ, ਆਪੇ ਦਇਆ ਕਰੋ ਨਾਨਕ ਅੰਕ ਸਮਾਵੇ, ਨਾਨਕ ਅੰਕ ਸਮਾਵੇ। ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ। ਗੁਰ ਪਰਸ ਹਮ ਲੋ, ਗੁਰ ਪਰਸ ਹਮ ਲੋ। ਗੁਰ ਪਰਸ ਹਮ ਲੋ, ਗੁਰ ਪਰਸ ਹਮ ਲੋ, ਗੁਰ ਪਰਸ ਹਮ ਲੋ। ਗੁਰੂ ਰੂਪ ਸਾਧ ਸੰਗਤ, ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਜਿਹੜਾ ਗੁਰੂ ਕਾ ਸਿੱਖ ਜਦੋਂ ਮੱਥਾ ਟੇਕੇ ਤੇ ਇਹ ਗੱਲ ਕਹੇ ਕਿ ਸਤਿਗੁਰੂ ਜੀ, ਸਤਿਗੁਰੂ ਆਗੈ ਸੀਸ ਭੇਟ ਦਿਓ, ਜੇ ਸਤਿਗੁਰੂ ਸਾਚੇ ਭਾਵੈ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਕੀ ਸੰਗਤ ਜੀ, ਜਦੋਂ ਵੀ ਮੱਥਾ ਟੇਕੋ ਸਤਿਗੁਰੂ ਜੀ ਅੱਗੇ ਇਹੀ ਅਰਦਾਸ ਕਰਿਆ ਕਰੋ, ਸਤਿਗੁਰੂ ਜੀ ਕਿ ਜਿਹੜਾ ਸੀਸ ਆਪ ਜੀ ਦੇ ਅੱਗੇ ਝੁਕ ਰਿਹਾ ਹੈ, ਪਿਛਲੇ ਅਵਗੁਣ ਬਖਸ਼ ਲੈ ਪ੍ਰਭ, ਆਗੈ ਮਾਰਗ ਪਾਵੈ। ਤੇ ਸਤਿਗੁਰੂ ਜੀ ਫਿਰ ਕਿਰਪਾ ਕਰਦੇ ਨੇ ਕਿ ਗੁਰੂ ਸਮਰੱਥ ਹੈ, ਗੁਰ ਪਾਰਸ ਹਮ ਲੋ। ਗੁਰੂ ਐਸਾ ਪਾਰਸ ਹੈ, ਜਿਵੇਂ ਸੋਨੇ ਨੂੰ ਪਾਰਸ ਲੱਗ, ਲੋਹੇ ਨੂੰ ਪਾਰਸ ਲੱਗ ਜਾਵੇ ਤਾਂ ਸੋਨਾ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਗੁਰੂ ਜਦੋਂ ਕਿਰਪਾ ਕਰੇ ਤਾਂ ਸਾਡੇ ਸਾਰਿਆਂ 'ਤੇ ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਹਜ਼ੂਰ ਪਾਤਸ਼ਾਹ ਬਖਸ਼ਿਸ਼ ਕਰ ਰਹੇ ਸੀ, ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਫਿਰ ਗੁਰੂ ਕਿਰਪਾ ਕਰਦਾ ਹੈ ਕਿ ਜਦੋਂ ਗੁਰੂ ਕਾ ਸਿੱਖ ਸ਼ਰਧਾ ਦੇ ਨਾਲ ਗੁਰੂ ਘਰ ਆਵੇ, ਕੋਸ਼ਿਸ਼ ਕਰਨੀ ਹੈ ਸਾਧ ਸੰਗਤ ਕਿ ਜਦੋਂ ਵੀ ਅਸੀਂ ਦਰਬਾਰ ਵਿੱਚ ਆਈਏ ਕੁਛ ਨਾ ਕੁਛ ਲੈ ਕੇ ਜਾਈਏ। ਜਿਵੇਂ ਅਸੀਂ ਗੁਰੂ ਘਰ ਵਿੱਚ ਆਉਂਦਿਆਂ ਹੋਰ ਬਹੁਤ ਕੁਛ ਯਾਦ ਕਰਕੇ ਜਾਂਦੇ ਹਾਂ, ਅਤੇ ਕਦੇ ਕਿਸੇ ਨੂੰ ਪੁੱਛ ਲਓ ਕਿ ਭਾਈ ਸਾਹਿਬ ਜੀ ਅੱਜ ਹੁਕਮਨਾਮਾ ਕਿਹੜਾ ਆਇਆ ਸੀ, ਅਤੇ 100 ਵਿੱਚੋਂ ਮੈਨੂੰ ਲੱਗਦਾ ਹੈ, ਮਾਫ ਕਰਨਾ, ਕਿਸੇ 1-2 ਗੁਰਮੁਖ ਪਿਆਰਿਆਂ ਨੂੰ ਵੀ ਪਤਾ ਹੋਏਗਾ ਕਿ ਅੱਜ ਇਹ ਹੁਕਮ ਆਇਆ ਸੀ। ਇਹ ਜ਼ਰੂਰੀ ਬੇਨਤੀ ਹੈ
ਕਿ ਜਿੱਥੇ ਹੋਰ ਆਪਾਂ ਦਾਤਾਂ ਸਾਰੀਆਂ ਛੱਕ ਕੇ ਜਾਂਦੇ ਹਾਂ, ਪਿਆਰ ਕਰਦੇ ਹਾਂ ਇੱਕ ਦੂਜੇ ਨੂੰ, ਗੁਰੂ ਘਰ ਆ ਕੇ ਦੁੱਖ ਸੁੱਖ ਵੰਡਦੇ ਹਾਂ ਆਪਣੇ, ਉੱਥੇ ਅੱਜ ਇੱਕ ਗੱਲ ਯਾਦ ਰੱਖਣੀ ਹੈ ਕਿ ਸਤਿਗੁਰੂ ਜੀ ਦੀ ਬਾਣੀ ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ, ਕਿ ਅੱਜ ਇਹ ਸ਼ਬਦ ਚੱਲ ਰਿਹਾ ਸੀ, ਇਹਦਾ ਭਾਵ ਅਰਥ ਕੀ ਹੈ, ਇਹ ਅੱਜ ਆਪਣੇ ਹਿਰਦੇ ਅੰਦਰ ਵਸਾ ਕੇ ਜਾਣਾ ਹੈ। ਤਾਂ ਹੀ ਤੇ ਗੁਰੂ ਘਰ ਵਿਖੇ ਸਾਧ ਸੰਗਤ ਇਹ ਜਿਹੜੇ ਉਪਰਾਲੇ ਚੱਲ ਰਹੇ ਨੇ ਨਾ ਕਲਾਸਾਂ ਦੇ, ਇਸੇ ਕਰਕੇ ਚੱਲ ਰਹੇ ਨੇ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਸ ਨੂੰ ਪਤਾ ਚੱਲ ਸਕੇ ਕਿ ਗੁਰਸਿੱਖੀ ਕੀ ਹੈ ਤੇ ਸ਼ਬਦ ਦੇ ਭਾਵ ਅਰਥ ਕੀ ਨੇ। ਮੈਂ ਫਿਰ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰੂੰਗਾ ਕਿ ਗੁਰੂ ਘਰ ਵਿਖੇ ਪੰਜਾਬੀ ਦੀਆਂ ਕਲਾਸਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਚੱਲ ਰਹੀਆਂ ਨੇ, ਐਤਵਾਰ ਨੂੰ ਵੀ ਤੇ ਸ਼ੁੱਕਰਵਾਰ ਨੂੰ ਵੀ। ਜਿਸ ਕਿਸੇ ਨੇ ਅਜੇ ਬੱਚਿਆਂ ਦੇ ਨਾਂ ਨਹੀਂ ਦਾਖਲ ਕਰਾਏ, ਉਹਨਾਂ ਦੇ ਸਾਰੇ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਆਪਣੇ ਰਿਲੀਜੀਅਸ ਨਾਲ ਜੁੜੋ, ਸਿੱਖੀ ਦੇ ਨਾਲ ਜੁੜੋ। ਜੇਕਰ ਤੁਸੀਂ ਇੱਥੋਂ ਟੁੱਟ ਗਏ ਤਾਂ ਫਿਰ ਵਾਪਸ ਆਉਣਾ ਬਹੁਤ ਮੁਸ਼ਕਲ ਹੋ ਜਾਏਗਾ। ਜਿਹੜਾ ਪੱਤਾ ਪੇੜ ਦੇ ਨਾਲੋਂ ਟੁੱਟ ਜਾਵੇ ਸਾਧ ਸੰਗਤ, ਮੁੜ ਕੇ ਜੁੜਦਾ ਨਹੀਂ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਆਪ ਦੇਖਦੇ ਹੋ ਕਿ ਜਿਨ੍ਹਾਂ ਦੇ ਬੱਚੇ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਕਦੇ ਕਿਸੇ ਚੀਜ਼ ਦੀ ਘਾਟ ਨਹੀਂ। ਸਾਡੇ ਕੋਲ ਬਹੁਤ ਜ਼ਿਆਦਾ ਮਾਇਆ ਹੋਵੇ ਤੇ ਸਾਡਾ ਬੱਚਾ ਕੁਰਾਹੇ ਪਿਆ ਹੋਵੇ ਤੇ ਸਾਡੀ ਮਾਇਆ ਕਿਸ ਕਾਰਨ ਹੈ? ਸਾਡੇ ਕੋਲ ਕੁਝ ਵੀ ਨਾ ਹੋਵੇ, ਅਸੀਂ ਅੱਤ ਦੇ ਗਰੀਬੀ ਵਿੱਚ ਹੋਈਏ ਤੇ ਸਾਡਾ ਬੱਚਾ ਨਿਤਨੇਮ ਕਰਦਾ ਹੋਵੇ ਤੇ ਸਾਡੇ ਕੋਲ ਸਭ ਕੁਝ ਹੈ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਤ ਦੀ ਸਿੱਖੀ, ਅੱਤ ਦੀ ਗਰੀਬੀ ਹੋਵੇ ਮਨੁੱਖ ਦੇ ਕੋਲ ਤਾਂ ਉਸਦੇ ਬੱਚੇ ਨਿਤਨੇਮ ਕਰਦੇ ਹੋਣ, ਸਿੱਖੀ ਵਿੱਚ ਪਰਪੱਕ ਹੋਣਗੇ ਤਾਂ ਉਹਦੇ ਕੋਲ ਦੁਨੀਆ ਦੀ ਸਾਰੀ ਧਨ ਦੌਲਤ ਹੈ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਬਾਰ-ਬਾਰ ਸਟੇਜਾਂ ਤੋਂ ਬੇਨਤੀ ਕਰੀਦਾ ਹੈ ਕਿ ਭਾਈ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ ਇਸ ਗੱਲ ਨੂੰ ਯਾਦ ਰੱਖੋ। ਪ੍ਰਬੰਧਕ ਜਨ ਬਹੁਤ ਹੀ ਪਿਆਰ ਦੇ ਨਾਲ ਇਸ ਗੱਲ ਦਾ ਉਪਰਾਲਾ ਕਰ ਰਹੇ ਨੇ, ਕਿਉਂਕਿ ਸਾਨੂੰ ਵੀ ਬਹੁਤ ਦੂਰ ਜਾਣ ਦਾ ਮੌਕਾ ਮਿਲਦਾ ਹੈ। ਪਰ ਸਾਧ ਸੰਗਤ ਇੱਥੇ ਆ ਕੇ ਪਤਾ ਚੱਲਿਆ ਹੈ ਕਿ ਬਹੁਤ ਵੱਡੇ ਪੱਧਰ 'ਤੇ ਉਪਰਾਲਾ ਚੱਲ ਰਿਹਾ ਹੈ। ਸ਼ੁੱਕਰਵਾਰ ਤੇ ਐਤਵਾਰ ਨੂੰ ਇਹ ਉਪਰਾਲੇ ਨੇ ਜਿਹੜੇ ਇਹਨਾਂ ਤੋਂ ਵੱਧ ਲਾਹਾ ਲਓ ਕਿ ਗੁਰੂ ਇਤਿਹਾਸ ਦੇ ਨਾਲ ਜੁੜੋ। ਇੱਕ ਬੁੱਧਵਾਰ ਵੀ ਕਲਾਸ ਲੱਗਦੀ ਹੁੰਦੀ ਹੈ ਗੁਰੂ ਇਤਿਹਾਸ ਦੀ, ਉਹਦੇ ਨਾਲ ਵੀ ਵੱਧ ਤੋਂ ਵੱਧ ਜੁੜ ਕੇ ਗੁਰੂ ਇਤਿਹਾਸ ਦੇ ਨਾਲ ਜੁੜੋ। ਸ਼ੁੱਕਰਵਾਰ ਬੱਚਿਆਂ ਦੀ ਕਲਾਸ ਲੱਗਦੀ ਹੈ, ਐਤਵਾਰ ਨੂੰ ਲੱਗਦੀ ਹੈ। ਮੈਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਚੀਜ਼ ਦਾ ਲਾਹਾ ਲੈ ਕੇ ਤਾਂ ਹੀ ਤਾਂ ਬੱਚੇ ਸਤਿਗੁਰੂ ਜੀ ਦੇ ਨਾਲ ਜੁੜਨਗੇ। ਅੱਜ ਕਿਸੇ ਬੱਚੇ ਨੂੰ ਅਸੀਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਸਾਧ ਸੰਗਤ ਅੱਗੋਂ ਨਾ ਸੁੰਨ ਸੰਨ ਜੇ ਹੋ ਜਾਂਦੇ ਬੱਚੇ ਕਿ ਭਾਈ ਸਾਹਿਬ ਕੀ ਕਹਿ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ। ਜੇ ਅੱਜ ਤੁਸੀਂ ਆਪਣੇ ਬੱਚਿਆਂ ਨੂੰ ਟਾਈਮ ਦਿਓਗੇ ਤੇ ਕੱਲ੍ਹ ਨੂੰ ਬੱਚਿਆਂ ਤੋਂ ਉਮੀਦ ਕਰਿਓ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿੱਥੇ ਤੱਕ ਮੇਰੀ ਬੇਨਤੀ ਹੋ ਰਹੀ ਹੈ, ਬੇਨਤੀ ਕਰ ਰਿਹਾ ਮੈਂ ਕਿ ਜੇਕਰ ਅੱਜ ਬੱਚਿਆਂ ਨੂੰ ਤੁਸੀਂ ਟਾਈਮ ਦਿਓਗੇ ਤਾਂ ਕੱਲ੍ਹ ਤੋਂ ਉਹਨਾਂ ਤੋਂ ਉਮੀਦ ਰੱਖਿਓ। ਜੇਕਰ ਤੁਸੀਂ ਅੱਜ ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ, ਆਪਣੇ ਕੰਮਾਂ ਵਿੱਚ ਤੁਸੀਂ ਬਹੁਤ ਜ਼ਿਆਦਾ ਬਿਜੀ ਹੋ ਤੇ ਕੱਲ੍ਹ ਨੂੰ ਤੁਹਾਨੂੰ ਬੱਚਿਆਂ ਨੇ ਨਹੀਂ ਪੁੱਛਣਾ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਅਸੀਂ ਗੁਰੂ ਕੋਲ ਆ ਕੇ ਇੱਕ ਗੱਲ ਜ਼ਰੂਰ ਕਿਹਾ ਕਰੀਏ ਕਿ ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ, ਜੋਤੀ ਜੋਤ ਮਿਲਾਏ ਕਾਇਆ ਗੜ ਸੋਇਆ ਰਾਮ। ਉਹ ਸਮਰੱਥ ਗੁਰੂ ਹੈ, ਉਹ ਨਾਲ ਜੋੜਦਾ ਹੈ। ਜਦੋਂ ਅਸੀਂ ਸਤਿਗੁਰੂ ਜੀ ਦੇ ਘਰ ਆਉਂਦੇ ਹਾਂ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚਿਰੇ। ਗੁਰੂ ਕੀ ਸੰਗਤ ਜੀ, ਮੈਂ ਅਕਸਰ ਬੇਨਤੀ ਕਰਦਾ ਹੁੰਦਾ ਹਰ ਐਤਵਾਰ ਦੀਵਾਨ ਦੇ ਵਿੱਚ ਕਿ ਜਿਨ੍ਹਾਂ ਦੇ ਮਨ ਵਿੱਚ ਅਜੇ ਵਾਹਿਗੁਰੂ ਦਾ ਜਾਪ ਨਹੀਂ ਚੱਲਿਆ, ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਬਹੁਤੀ ਵਾਰੀ ਇਹ ਵੀ ਗੱਲ ਆਉਂਦੀ ਹੈ ਕਿ ਭਾਈ ਸਾਹਿਬ ਜੀ ਪੰਜਾਬੀ ਘੱਟ ਆਉਂਦੀ ਹੈ ਤੇ ਨਿਤਨੇਮ ਨਹੀਂ ਆਉਂਦਾ। ਤੇ ਇੱਕ ਕੋਸ਼ਿਸ਼ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਦਾ ਜਾਪ ਹੀ ਸ਼ੁਰੂ ਕਰ ਦਿਓ। ਵਾਹਿਗੁਰੂ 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 ਜਪਣਾ ਸ਼ੁਰੂ ਕਰ ਦਿਓ। ਜਿੱਥੋਂ ਭੁੱਲ ਜਾਵੇ ਫਿਰ ਸ਼ੁਰੂ ਕਰ ਦਿਓ। ਜੇ ਕਿਸੇ ਨੂੰ ਬੱਚੇ ਨੂੰ ਚੇਤਾ ਕਰਨਾ ਹੋਵੇ ਤਾਂ ਸਾਧ ਸੰਗਤ ਤੋਂ ਮਾਲਾ ਥੋੜ੍ਹੇ ਫੜਦਾ ਆਪਣਾ। ਜੇ ਕਿਸੇ ਨੇ ਆਪਣੀ ਮਿਸਿਜ ਨੂੰ ਚੇਤੇ ਕਰਨਾ ਹੈ, ਉਹ ਕਿੰਨਾ ਹੱਠ ਕਰਦਾ ਹੈ, ਜਦੇ ਉੱਥੇ ਮਨ ਪਹੁੰਚ ਜਾਂਦਾ ਹੈ।
ਜੇ ਕਿਸੇ ਰਿਸ਼ਤੇਦਾਰ ਨੂੰ ਚੇਤੇ ਕਰਨਾ ਹੋਵੇ ਤੇ ਅਸੀਂ ਕੋਈ ਹੱਠ ਕਰਦੇ ਹਾਂ? ਨਹੀਂ ਕਰਦੇ ਨਾ। ਇਸੇ ਤਰ੍ਹਾਂ ਹੀ ਉਸ ਅਕਾਲ ਪੁਰਖ ਦੇ ਨਾਲ ਜ਼ਰੂਰ ਜੁੜੋ। ਕਿਉਂ? ਕਿ ਕਿਤੇ ਐਸਾ ਨਾ ਹੋਵੇ ਖਾਣਾ ਪੀਣਾ ਹੱਸਣਾ ਸੌਣਾ, ਖਾਣਾ ਪੀਣਾ ਹੱਸਣਾ ਸੌਣਾ, ਬਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਤੇ ਤ੍ਰਿਗ ਜੀਵਨ ਨਹੀਂ ਰਹਿਣਾ। ਇੱਕ ਵਾਰੀ ਜ਼ਿੰਦਗੀ ਮਿਲੀ ਹੈ, ਆਓ ਸਫਲ ਕਰਕੇ ਜਾਈਏ। ਪੀਵੋ ਪੋਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੁਣ ਬਹੁਤੀ ਵਾਰੀ ਦੇਖੋ ਕਿ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ ਕਿ ਭਾਈ ਲੰਗਰ ਬਹੁਤ ਲਾ ਲਏ। ਹੁਣ ਸਿੱਖੀ ਵੱਲ ਆਓ, ਧਿਆਨ ਦਿਓ ਸਿੱਖੀ ਵੱਲ। ਕਿ ਆਪ ਦੇਖਦੇ ਹੋ ਜਿੱਥੇ ਵੀ ਗੁਰੂ ਘਰ ਹੋਵੇ ਅਨੇਕਾਂ ਹੀ ਪਦਾਰਥ ਬਣੇ ਹੁੰਦੇ ਨੇ ਸਿੱਖਾਂ ਦੇ ਲੰਗਰਾਂ ਦੇ ਵਿੱਚ, ਔਰ ਬਣਨੇ ਵੀ ਚਾਹੀਦੇ ਨੇ, ਛਕਣੇ ਵੀ ਚਾਹੀਦੇ ਨੇ। ਪਰ ਇਸ ਤੋਂ ਉੱਠ ਕੇ ਇੱਕ ਗੱਲ ਵੱਲ ਧਿਆਨ ਦਿਓ ਕਿ ਗਰੀਬ ਬੱਚੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਜਿੱਥੇ ਵੀ ਕਿਤੇ ਸੇਵਾ ਮਿਲੇ ਉਹ ਵੀ ਜ਼ਰੂਰ ਲਓ। ਕਿ ਵੱਧ ਤੋਂ ਵੱਧ ਸਿੱਖਾਂ ਦੇ ਬੱਚਿਆਂ ਨੂੰ ਪੜ੍ਹਾ ਕੇ ਇੰਟੈਲੀਜੈਂਟ ਬਣਾਓ ਤਾਂ ਕਿ ਆਉਣ ਵਾਲੀ ਪਨੀਰੀ ਦੀ ਸੇਵਾ ਕਰ ਸਕਣ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਇਹ ਵਿਸਾਖੀ ਦੇ ਦਿਹਾੜੇ ਸਿਰਜਣਾ ਦਿਵਸ ਤਾਂ ਹੀ ਮਨਾਏ ਸਫਲ ਨੇ ਜੇ ਅਸੀਂ ਇੱਥੋਂ ਚੰਗਿਆਈ ਲੈ ਕੇ ਜਾਈਏ। ਕਿਤੇ ਐਸਾ ਨਾ ਹੋਵੇ ਕਿ ਗੱਲੀ ਅਸੀਂ ਚੰਗੀਆਂ ਅਚਾਰੀ ਬੁਰੀਆਂ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਆਓ ਸ਼ਬਦ ਵੱਲ ਵਧੀਏ। ਪੀਵੋ ਪੋਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਰੇ ਜਪੋ ਤਾਂ ਕਿ ਪਤਾ ਲੱਗ ਸਕੇ, ਆਪ ਜੀ ਦੀ ਵੀ ਹਾਜ਼ਰੀ ਲੱਗ ਸਕੇ। ਸਾਰਿਆਂ ਨੇ ਮਿਲ ਕੇ ਕਿਰਪਾ ਕਰਨੀ ਹੈ। ਬਹੁਤ ਸੌਖਾ ਸ਼ਬਦ ਹੈ, ਆਪ ਸਰਵਣ ਕਰਦੇ ਹੋ ਅਕਸਰ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। गुर सिमर बनाई काल का खंडे की वेला। गुर सिमर मनाई काल का खंडे की वेला। पीवो पोल खंड तार होए जन्म सुहेला। वाह वाह गोबिंद सिंह आपे गुर चेला। वाह वाह गोबिंद सिंह आपे गुर चेला। आपे गुर चेला, आपे गुर चेला। आपे गुर चेला, आपे गुर चेला। वाह वाह गोबिंद सिंह आपे गुर चेला। वाह वाह गोबिंद सिंह आपे गुर चेला। गुर संगत कीनी खालसा मन मुखी दुहेला। गुर संगत कीनी मन मुखी दुहेला। वाह वाह गोबिंद सिंह आपे गुर चेला। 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 आपे गुर चेला, आपे गुर चेला। आपे गुर चेला, आपे गुर चेला। वाह वाह गोबिंद सिंह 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 आपे गुर चेला। वाहिगुरु जी। वाह वाह गोबिंद सिंह आपे गुर चेला। वाह वाह गोबिंद सिंह आपे गुर चेला। ਇੰਨੀ ਕੀ ਸੇਵਾ ਪ੍ਰਵਾਨ ਕਰਨੀ। ਗੁਰੂ ਕਿਰਪਾ ਕਰੇ ਸਰਬੱਤ ਨੂੰ ਗੁਰਸਿੱਖੀ ਵਾਲਾ ਜੀਵਨ, ਨਾਮ ਦੀ ਦਾਤ, ਚੜ੍ਹਦੀ ਕਲਾ ਬਖਸ਼ਣ। ਇਹ ਖਾਲਸਾ ਸਿਰਜਣਾ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ, ਸਾਡਾ ਤਾਂ ਹੀ ਸਫਲ ਹੈ ਜੇ ਗੁਰੂ ਕੀ ਇੱਕ ਵੀ ਗੱਲ ਮੰਨ ਲਈ ਸਾਧ ਸੰਗਤ, ਤਾਂ ਇਹ ਲੋਕ ਸੁਖੀਏ ਪਰ ਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਭਾਈ ਸਾਹਿਬ ਜੀ, ਭਾਈ ਗੁਰਮਿਲਨ ਸਿੰਘ ਜੀ, ਜੋ ਕਿ ਆਪ ਜੀ ਨੂੰ ਲਗਭਗ 12 ਵਜੇ ਤੱਕ ਸਤਿਗੁਰੂ ਜੀ ਦੀ ਬਾਣੀ ਅਤੇ ਇਤਿਹਾਸ ਦੇ ਨਾਲ ਜੋੜਨਗੇ। ਇਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਟੇਜ 'ਤੇ ਪਹੁੰਚ ਕੇ ਸੰਗਤਾਂ ਨੂੰ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ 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 ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਧ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਡੰਡੋਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾਨ ਰਾਜ ਭਾਨ ਆਨ ਪਾਨ ਦੇਵਾਨ ਦੇਵ ਉਪਮਾ ਮਹਾਨ ਪਤਿਤ ਪਾਵਨ ਭਗਤ ਵਚਲ ਜੋਤ ਰੂਪ ਜੋਤ ਸਰੂਪ ਚੌਰ ਛਤਰ ਤਖਤ ਦੇ ਮਾਲਿਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਗੁਰੂ ਖਾਲਸਾ ਸਾਧ ਸੰਗਤ ਜੀ We're very lucky, very blessed to be in the presence of Dhan Sri Guru Granth Sahib Ji Maharaj this weekend, celebrating the coming of the Guru Khalsa by the 10th Guru Dhan Sri Guru Gobind Singh Sahib Ji Maharaj. That we've been blessed to have to experience the Akhand Sahib Bhog. That we've been blessed to be able to listen to the Kirtan from the Ragi Singhs. And most importantly, we've been able to come into the sanctuary of Dhan Sri Guru Gobind Singh Sahib Ji Maharaj and come into the Sadh Sangat. Guru Sahib tells us what the importance is, just how lucky we are to come into the Sadh Sangat. Bin bhagga Sadh Sang na labbe, that without good fortune, we are not able to find the true Sangat, where we are able to recite the name of Akal Purakh Vaheguru Ji. That we've been listening to that Kirtan, but now Guru Sahib has given us this opportunity to listen to Katha. And they also tell us what's on offer when we are listening to Katha. Sunhar Katha Utari Mel. That by listening to Katha, we are able to wash away all of those sins, all of those paps that we have committed over our previous lives. That's how fortunate we are to be here today, on the day in which we are celebrating the coming of the Guru Khalsa. And in the time that we have been given today,
we're going to be looking at the history, the foundations of the Khalsa. How the foundation stones of the Khalsa were laid by the Guru Sahib before Dhan Sri Guru Gobind Singh Sahib Ji Maharaj. That if we look at what happened at Vaisakhi of 1699, Guru Gobind Singh Sahib Ji Maharaj blessed us with Amrit. And in order to understand the history, the importance of Vaisakhi of 1699, the importance of Amrit, we must look to what the meaning of Amrit actually is. The arth of Amrit. And to do that, we have to split this word up to A and Mrit. Mrit means death. Put Ara in front of it, it means the opposite. It means outside of death, no death. It means immortality. That in 1699, Guru Gobind Singh Sahib Ji Maharaj blessed us with immortality by creating the Khalsa. And sometimes we think that Guru Gobind Singh Sahib Ji Maharaj simply created Amrit in 1699. That was the initiation ceremony of the Khalsa. But before Guru Gobind Singh Sahib Ji Maharaj, there was also an initiation ceremony in order to become a Sikh. From the times of Guru Nanak Dev Sahib Ji Maharaj, they also used to give Amrit to their devotees, to their Sikh as well. Guru Gobind Singh Sahib Ji Maharaj changed the way in which Amrit was distributed. That Guru Nanak Dev Sahib Ji Maharaj used to bless their Sikhs with Charan Pahol, with Charan Amrit. That Charan means their blessed feet. That Amrit was passed through the feet of the Guru before 1699. And it's mentioned within Bhai Gurdas Ji's Vara, Suni Pukar Datar Prabh, Guru Nanak Jag Mahe Pataya. That listening to the calls of humanity, that the world was crying out because of all the sin, all the paap that was taking place. Akal Purkh Vaheguru Ji decided to take on the form of Guru Nanak Dev Sahib Ji Maharaj to save humanity. Charan toye Rehraas Sahibn, Charan Amrit Sikha Pilaya. Charan toye. Vaheguru Ji, Sri Guru Nanak Dev Sahib Ji Maharaj washed their blessed feet. Charan Amrit Sikha Pilaya, Charan Amrit. They blessed the Sikhs with that Charan Pahol. That was the initiation of becoming a Sikh. From the very beginning, Guru Nanak Dev Sahib Ji Maharaj has showed us that there is an initiation ceremony for Sikhs. And in 1699, Guru Gobind Singh Sahib Ji Maharaj changed the way Amrit was distributed. They changed it to Khande Batera Amrit. The Amrit was now to be created with a Khanda, with a double-edged sword, with a Bata, with Jal, with Patase, and Panjbaniya, the Nityanem. But Amrit was already in existence before that. From Guru Nanak Dev Sahib Ji Maharaj up until the year 1699, Amrit was distributed through the feet of the Guru, through Charan Pahol. And Guru Nanak Dev Sahib Ji Maharaj had made a prophecy of the Khalsa, that they gave a bachan that the Khalsa was to come in the future. Because Guru Nanak Dev Sahib Ji Maharaj, they would indulge in many different conversations with the Siddhs, those ascetics, those that follow the Sanatic faith, the Hindu faith, the yogis of that time. And the Siddhs would always try to test Sri Guru Nanak Dev Sahib Ji Maharaj, because they wanted Guru Nanak Dev Sahib Ji Maharaj to fail that test. They wanted Guru Nanak Dev Sahib Ji Maharaj to become their pracharak, to become their preacher. But in actual fact, Guru Nanak Dev Sahib Ji Maharaj used to bless those Siddhs with those teachings through those conversations. And those conversations is what we know Sri Japji Sahib to be today. That Sri Japji Sahib is a conversation, a question and answer session with those Siddhs. And within Sri Japji Sahib that we read, that is the first Bani at that Bhatta when Amrit is created, Guru Nanak Dev Sahib Ji Maharaj gives us 3 teachings. These teachings can be seen in the 3 stages of a Gursikh, of Sravan, Manan, Nidhyasan Karna. That the first stage is about Sravan, it's about listening to the teachings, listening to the part, listening to the Kirtan that we have just heard, with love and devotion, with that pyar for Akal Purkh Vaheguru Ji. And Guru Ji gives us 4 poriyan about listening within Sri Japji Sahib, telling us the importance. Sunaye dukh paap ka nas. That simply through listening, all of our pains, all of our sins can be removed.
That is the importance that Guruji has given just to simply listen to the teachings of Vaheguruji. The second stage is of mannan, is of believing in the teachings of Akal Purkh Vaheguru. That listening to those teachings, we must actually believe in them. The third stage is of Nidhyasana Karna, of actually taking those teachings and implementing them within our lives. And Guru Sahib gives us this teaching in the 16th Pauri of Sri Japji Sahib. Panch Parvan, Panch Pradhan, Panche Pavahe Dargahe Man. In the first art, in the first translation of these couple of lines of Gurbani, Panch refers to Shrest. It refers to pure. Those that have listened, believed, and started to implement the teachings of Akal Purkh Vaheguruji, they have become pure. Panch Parvan, they have become accepted. Panch Pradhan, that they become the leaders. Panche Pavahe Dargahe Man, that in Dargah, in the court of Akal Purkh Vaheguruji, they will obtain that man, that honor, because they have become one with God themselves. That giver, organizer, and deliverer of our lives. If we look at the three letters of God, the G stands for giver, the person that gives us life. O stands for the person that organizes our life. And the D is the deliverer, the person that delivers us back into our next lives. But the Siddhs at this moment in time, they asked a further question of Sri Guru Nanak Dev Sahib Ji Maharaj. That who's going to be accepted in the future? Who's going to be the leaders in the future? Who's going to obtain that man, that honor within the future? They asked Sri Guru Nanak Dev Sahib Ji Maharaj. And in this second art, there's many different arts, many different meanings of this body that we can do. But the second one, Panch can now mean Panj. It can refer to 5. That 5 will be accepted in the future, Guru Nanak Dev Sahib Ji Maharaj is saying. That 5 will become the leaders in the future. That 5 will obtain that honor in the court of Akal Purkh Vaheguruji. Now, Sad Sangat Ji, what Panj are Sri Guru Nanak Dev Sahib Ji Maharaj referring to? They're referring to the Panj Pyare. Pyara Pai Daya Singh Ji, Pyara Pai Taram Singh Ji, Pyara Pai Himmat Singh Ji, Pyara Pai Mohkam Singh Ji, and Pyara Pai Sahib Singh Ji. They're saying that the Panj Pyare will become accepted in the future because they are the ones that answer the Guru's call in 1699. That they are the leaders in the future because if we want to receive Amrit today, if we want to receive Namdi Dat today, we have to go in front of the Panj Pyare, in front of Tan Sri Guru Granth Sahib Ji Maharaj. Therefore, they are the ones that are the leaders in the future. Panche Pavahe Dargahe Man. That they obtain honor, they obtain that man in the court of Akal Purkh Vaheguruji because they are the ones, they are the 5 beloved Sikhs of Sri Guru Gobind Singh Sahib Ji Maharaj that answered that call in 1699. And again, we can do the art of these Bhankti again differently. Panj can also refer to the Panj Baniya. Those that read the Panj Baniya of Japji Sahib, Jap Sahib, Twat Prasad Savaiye, Chaupai Sahib, Anand Sahib. These are the 5 Baniya that are needed in order to create Khande Bhattira Amrit. Those that read these Panj Baniya daily, Guru Nanak Dev Sahib Ji Maharaj is saying in the future they will be accepted. That they will become the leaders, they will lead the way in this world. And they will obtain the honor in the court of Akal Purkh Vaheguruji because they would have become one with Vaheguruji through reading these Panj Baniya. Now these 5 can also refer to the Panj Kakar. Those that carry the Panj Kakar, they will be accepted. That they will become the leaders in the future and they will obtain that honor in the court of Akal Purkh Vaheguruji. So Guru Nanak Dev Sahib Ji Maharaj has laid the foundations of the Khalsa by showing us what was to come in the future. And we've mentioned the Panj Kakar. One of those Panj Kakar is the Kirpan. And sometimes we think that it was Sri Guru Har Gobind Sahib Ji Maharaj, that it was Sri Guru Gobind Singh Sahib Ji Maharaj, that they were the only ones that were Shastratari, that they were the only Gurus that carried weapons. Sometimes we have that misconception. But Satsangat Ji, Guru Nanak Dev Sahib Ji Maharaj had already laid the foundations of what the Khalsa was going to be like. Because Guru Nanak Dev Sahib Ji Maharaj themselves used to be Shastratari. They too used to carry weapons. Because if we look through our itihas, our history, when Sri Guru Nanak Dev Sahib Ji Maharaj were on their travels and they traveled to the Nepal region,
There's a Gurdwara Sahib there in memory of Sri Guru Nanak Dev Sahib Ji Maharaj. And it's called Gurdwara Sri Dang Mar Sahib. Dang, we all know what dang means. We all know it means a stick. Mar means to hit. And at that place, Sri Guru Nanak Dev Sahib Ji Maharaj is remembered for Gurdwara Sri Dang Mar Sahib because they themselves used to carry that dang. They themselves used to carry that stick, that shastra. So Guru Nanak Dev Sahib Ji Maharaj is laying the teachings of the Khalsa, the foundations of the Khalsa, by showing us that we all need to be Shastratari. And that was from the very beginning of Sikhi. And in 1699, when Guru Gobind Singh Sahib Ji Maharaj called all of those Sikhs, it is estimated 1 million Sikhs were in attendance that day. When Guru Gobind Singh Sahib Ji Maharaj made that call for a cease, for the head of one of their Sikhs, the Sangata thought Guru Gobind Singh Sahib Ji Maharaj has gone mad, that they've gone crazy, that they're now starting to ask for the head of one of their Sikhs. But what sometimes we don't realize is that Guru Nanak Dev Sahib Ji Maharaj from the very beginning made this call to their Sikhs. Jo to prem khelan ka chao, sir tar tali gali mariyao. Guru Nanak Dev Sahib Ji Maharaj in their Bani are saying that if you want to play this game of love, then what you need to have to do is you need to bring your head in the palm of your hands. Guru Nanak Dev Sahib Ji Maharaj made it very clear from the beginning. All Guru Gobind Singh Sahib Ji Maharaj did in 1699 is they took the Bani of Guru Nanak Dev Sahib Ji Maharaj and they made it practical. They took those teachings and implemented them by asking for that cease of Sri Guru of the Panj Pyare. So Guru Nanak Dev Sahib Ji Maharaj from the very beginning have made this call to their Sikhs. And if we look to the times of Sri Guru Angad Dev Sahib Ji Maharaj, the second Guru, they further strengthened the foundation stones of the Khalsa because they are known for founding the Mal Akhare, the wrestling schools. The Guru Angad Dev Sahib Ji Maharaj would teach all of their Sikhs that first you must come into Sangat, into the Darbar Sahib, into the Divan, listen to the name, recite the name of Akal Purkh Vaheguru Ji. And afterwards, you must take part in the Mal Akhare. You must take part in the wrestling schools. Because they were giving this teaching for Sikhs at that time and giving it for the Khalsa today. The Guru Gobind Singh Sahib Ji Maharaj has made sure, created the Khalsa. That the Khalsa is to uphold justice, uphold righteousness, dharam, to protect the ijjat of everybody in this world. We're here to protect others. But how could we protect anybody if we can't protect ourselves first? So this is a teaching that we can see from the Mal Akhare, that we should be spiritually strong, doing exactly what we are doing right now. Coming into the Sadh Sangat, repeating the name, listening to Katha, listening to Kirtan. But we should also be physically strong as well. And sometimes we forget this, including myself. We forget that we are meant to be Santa Safais. The Guru Gobind Singh Sahib Ji Maharaj made us Santa Safais in 1699. They put a stamp of approval on it. Santa meaning saints, but Safai also meaning a warrior. Guru Angad Dev Sahib Ji Maharaj has given us this teaching through the Mal Akhare, laying that foundation stones for the Khalsa. Guru Nanak Dev Sahib Ji Maharaj would preach about equality, about gender equality. And this is something Sri Guru Rehraas Sahibn Ji Maharaj continued to preach as well. Because in those times, some of the Bibia, some of the women that would come to see Sri Guru Rehraas Sahibn Ji Maharaj, they would come with their faces covered. They would come wearing that veil. And Satsanga Ji, we all know that that shows inequality. And Guru Rehraas Sahibn Ji Maharaj said that you are like my daughters. You do not need to come with your faces covered. And just like how Sri Guru Gobind Singh Sahib Ji Maharaj in 1699 said, they made us sings and chords. They made us the sons and daughters of the Khalsa. Guru Rehraas Sahibn Ji Maharaj is showing us that we are always the children of our Guru. Ramaiya hum barik tera. That we've always been the child of God, the child of our Guru from the very beginning. And we've talked about how Guru Nanak Dev Sahib Ji Maharaj made that call.
in 1690, how Guru Nanak Dev Sahib Ji Maharaj made that call through Gurbani, through the Shabad, Jo to prem khilnan ka chao. But Sri Guru Amar Sahib Ji Maharaj also does something similar. When we go to an Amrit Sanchar today, we do not have to physically give our heads. Our heads don't physically get cut off today. We only have to spiritually give our heads to our Guru. But the Panj Pyare will say to us today, Je Lord Pai, Je Panth nu Lord Pai, sees Hazar Hona Chaida. That if the Khalsa, if the Panth needs your head, then you must give it. That is saying that to us, that if the Khalsa needs seva from us, we must sacrifice our own lives for the good of the Khalsa. And this is what Guru Amar Das Sahib Ji Maharaj is saying with their own Bani. Sat Guru ki seva ga khadi, sir dije aap gavaye. Guru Amar Das Sahib Ji Maharaj is telling us that the seva, the selfless service of the Guru is ga khadi, is very hard. Sir dije, give your cease, give your head in the charan of Tan Sri Guru Granth Sahib Ji Maharaj, aap gavaye, and lose your sense of I, your ego, your hankar. Is showing us what the Panj Pyare today ask of us. Je Lord Pai sees hazar hona chaida. That if the Panth needs us today in many different aspects, we need to be prepared to give our heads. But first we must give our heads to Tan Sri Guru Granth Sahib Ji Maharaj. Guru Amar Das Sahib Ji Maharaj is also known for reciting Sri Anand Sahib, for composing Sri Anand Sahib. And if we look to this word Anand, it's often translated to bliss. But it's so much more than that. It's so much deeper than just bliss. Anand means no dvaita pavana. It means no duality. And through having no duality, we obtain that bliss. And what that's referring to is we only see Vaheguruji. We see no difference between Guru Nanak Dev Sahib Ji Maharaj up until Guru Gobind Singh Sahib Ji Maharaj, Guru Granth Sahib Ji Maharaj, the Guru Khalsa. We see no difference in the dunya, in the people within this world, because all we see is a Kalpurukh Vaheguruji. We see Vaheguruji everywhere. We have no duality. We know that there's only Ik Oankar, that there's only one God, that one giver, organizer, and deliverer of our lives. And through that, we obtain that bliss. And Anand Sahib is the fifth Bani that is recited at that Bhatta when Amrit is being prepared. The first 38 Pauriyan, the first 38 stanzas of Sri Anand Sahib were written by Sri Guru Amar Das Sahib Ji Maharaj. And if we listen to the Katha of Sant Gyani Guru Bachan Singh Ji, we will find out that the 39th Pauri of Sri Anand Sahib is recited by Sri Guru Ram Das Sahib Ji Maharaj about Sri Guru Amar Das Sahib Ji Maharaj. And the 40th Pauri is written by Sri Guru Arjan Dev Sahib Ji Maharaj about their Guru, Sri Guru Ram Das Sahib Ji Maharaj. And this Bani of Anand Sahib is very special because this Bani is read at both times, at all times, Sokhavelle and Dokhavelle. When we have happiness within our lives, one of the most happiest days in a Sikh's life is the day of their Anandakarij. In the family of a Sikh, when they have their Anandakarij, is one of the most happiest days of our lives, of that family's lives. And on that day, Sri Anand Sahib, the part is read. The Ragi Singhs will read Shepuri Anand Sahib, but the Pathi Singh, who's on Maharaj's Tabbiya, will continue reading the Chali Pauriyan, the Sampuran version of Sri Anand Sahib. Because in the times of Guru Amar Das Sahib Ji Maharaj, the lava had been created, and they would recite Sri Anand Sahib, and that was what the wedding ceremony used to be. To keep that maryada, that discipline going, Sikhs still read Chali Puri Anand Sahib. So on the day of Sukh, on the day of happiness, we read Anand Sahib. But even the day that we leave this world, or a family member leaves this world, we read Anand Sahib as well. Even at that Dokh Vela, or that Vishora, of being separated from somebody, we still read Anand Sahib. And this in itself, Sri Guru Amar Das Sahib Ji Maharaj is giving a teaching to the Khalsa of what we should be like. That we should remain ikras, one throughout. In Sokhavela, when we have happiness, we do not get too carried away with that happiness. We continue to remember and recite the name of Akala Purukh Vaheguruji. That even when we have dukh, even when we have pain, sadness in our lives, we still do not forget Akala Purukh Vaheguruji.
that the Khalsa must remain in Ikras. And this can be seen from the Shahidi of Sri Guru Arjan Dev Sahib Ji Maharaj. Guruji is known as Shahida de Sartaj, the crown jewel of the Shaheeds, of the martyrs, because they're the very first martyr of the Sikh Qaum. Satsang ji, the Shahidi Prasang of Sri Guru Arjan Dev Sahib Ji Maharaj is very, very long. Even if we had all day today, we wouldn't even be able to touch upon that Shahidi. But one of the ultimate teachings that we can take from the Shahidi of Sri Guru Arjan Dev Sahib Ji Maharaj is remaining in Ikras, remaining and accepting the hukam of Akal Purkh Vaheguru Ji. And Guru Arjan Dev Sahib Ji Maharaj gave us the teaching to the Khalsa. They laid the foundations for the Khalsa. No matter what happens, we are to remain within the hukam, accept the hukam, the command of Akal Purkh Vaheguru Ji. Guru Arjan Dev Sahib Ji Maharaj were tortured for 5 days. They were given, in the summer months, where it would reach up to probably around about 50 degrees. They were given no food or water. They weren't allowed to sleep. They were made to sit on a tatti tavi, a hot iron plate. They were made to sit in boiling hot water. They had boiling hot sand poured over their body. But still, Sri Guru Arjan Dev Sahib Ji Maharaj didn't forget the name of Akal Purkh Vaheguru Ji. They accepted the hukam, the command of Vaheguru Ji. Continued to sing out that shabad, Tera kiya meetha lage, that whatever you do is so sweet to me. And this is a teaching for the Khalsa, that we must remain in Ikras. We must accept the hukam of Akal Purkh Vaheguru Ji. But Guruji is also showing us that we must make sacrifices in this life. The first thing we must do is sacrifice our cease, sacrifice our head to Dhan Sri Guru Granth Sahib Ji Maharaj. We must sacrifice our time, because when we go in front of the Panch Pyare, they tell us that we have to give the Zavand. We have to give 10% of our earnings. But it doesn't just refer to our wealth. It also refers to 10% of our time as well. 24 hours in a day, we have to give 10% back to Guruji. 2.5 hours a day of remembering Vaheguru Ji. That could be doing what we are doing right now, coming into the Sangat, listening to Kirtan Katha, Mool Mantar, Simran Abhyas, doing our Sadbani Nityanem, doing Seva. Guru Arjan Dev Sahib Ji Maharaj is showing us the way to Akal Purkh Vaheguru Ji, the way of the Khalsa through their sacrifice. And from the Shahidi of Sri Guru Arjan Dev Sahib Ji Maharaj came the Gurta Gadi of Sri Guru Har Gobind Sahib Ji Maharaj. Guru Har Gobind Sahib Ji Maharaj were given that bachan by their father to carry 2 karpanna, ek miri di, ek piri di. One for political power, temporal power within this world, and one for spiritual power. That Sri Guru Arjan Dev Sahib Ji Maharaj is the greatest saint there's ever been. But yet they still had to give their sacrifice. Before Sri Guru Har Gobind Sahib Ji Maharaj, all of the gurus were seen to be saints. They were dressed very simply. They were dressed as sadhus. But the stature of Sri Guru Har Gobind Sahib Ji Maharaj changed all of that. They changed the dynamic of Sikhi. Because our history states that Sri Guru Har Gobind Sahib Ji Maharaj were very tall. It varies from 6'7" to 7'3" was their height. That their chest was as wide as 2 people. And whenever Guruji would travel on horseback, they would have to keep 2 horses with them. Because the horse could only carry their weight for 10 minutes and then they would have to switch. The Sri Guru Har Gobind Sahib Ji Maharaj was a Santa Safai, was a spiritual, a saint, and also a warrior as well. What Sri Guru Gobind Singh Sahib Ji Maharaj made us in 1699. They laid that foundation because Guru Har Gobind Sahib Ji Maharaj would fight in 4 different jungs, 4 different battles. And they would also get the Sikhs of that time to go out hunting. Now many of us might think that why would Guru Sahib go hunting? That we are to show compassion, love, pyar to all forms of life. Then why is Guruji going out hunting? It was to make sure that the Sikhs of that time were ready. And whenever Guruji would go out hunting, they would liberate, remove anybody that they killed through their hunting. They'd remove them from the 84 lakh June.
the 8.4 million life forms. And they wanted to make sure that their Sikhs remained tiyar bar tiyar, ready upon ready, because they needed field practice. They needed to be able to practice with their weapons against moving targets. And they also gave a bachan to their grandson, to Sri Guru Rehraas Sahibn Maharaj, when they gave them the Guruship. They told him that you must remain tiyar bar tiyar, ready upon ready, that you must keep 2,200 soldiers with you at all times, on horseback. But you are never to go into battle. Now some of us, we might hear this, think, what is the point of this? What's the point of keeping 2,200 soldiers with you at all times, remaining ready at all times? And we might even link this to a question that we have in today's day and age. That what is the need to carry a kirpan? That we are not in Jangavele anymore. We're not in that time where we go into battles anymore. What is the need to keep a kirpan? But Sri Guru Har Gobind Sahib Ji Maharaj has given us this teaching within this bachan that they gave to their grandson. That yes, as is shanti rakhni hai. We have to keep calm, we have to keep the peace. But tiyari bhi karni hai. We must remain ready as well. That the Khalsa, we uphold the peace, we remain calm, but at the same time we must be ready for anything. We must remain tiyar par tiyar. We must practice Shastra Vidya, we must practice Ghataka, other forms of martial arts. We do not threaten anybody, we do not oppress anybody. But if the time comes, if the need is there, then the Khalsa is there to stand up. And this is the teaching that Sri Guru Har Gobind Sahib Ji Maharaj is teaching us, laying the foundations for the Khalsa in 1699. And at that time, Sri Guru Har Gobind Sahib Ji Maharaj's times, the Mughal regime said to Guru Har Gobind Sahib Ji Maharaj, said to the Sikhs of that time, that you are no longer to carry a kirpan, you are no longer to wear the dastar. And Sri Guru Har Gobind Sahib Ji Maharaj acted out defiance, said that we will not only just continue to carry one kirpan, we will carry two, because they're miri piri de malik. Not only will we wear one dastar, we will wear two, we will wear the damalla as well. Because under the damalla you wear keski, you wear two dastara. They showed that they are unique. And Guru Gobind Singh Sahib Ji Maharaj has said that the Khalsa is to remain unique. Guru Har Gobind Sahib Ji Maharaj laid the foundations for the Khalsa in their times. And the Gurta Gadi was given to Sri Guru Rehraas Sahibn Ji Maharaj. And Guru Rehraas Sahibn Ji Maharaj would have a herbal garden where they'll create their own medicines in order to cure those that are ill. If people weren't able to afford medical attention, they could go to Sri Guru Rehraas Sahibn Ji Maharaj and receive that medical attention. Whoever would come, Guru Sahib would cure them of their illnesses. And such a time come, Shah Jahan, who was the king of the Mughal empire at that time, had 4 sons. The oldest son was Dara Shikoh, and the youngest son was Aurangzeb. Dara Shikoh was next in line to become the king, to take over the throne of the Mughal empire. And Aurangzeb wanted the throne for himself. And he thought to himself that how can I take the throne from his older brother? And Aurangzeb actually decided to poison Dara Shikoh. And Shah Jahan looked all over, called all kinds of beads, called all kinds of Veds to try and cure his son Dara Shikoh. But it was of no use. And Shah Jahan was told that the only place they can go is the house of Tan Sri Guru Nanak Dev Sahib Ji Maharaj. And Sri Guru Rehraas Sahib Ji Maharaj sits on that throne. And Shah Jahan said that that is the one place that we cannot go. That we fought in many different battles against Sri Guru Rehraas Sahib Ji Maharaj's grandfather, Sri Guru Har Gobind Sahib Ji Maharaj. That they simply won't help us because of that history that is there. Shah Jahan got so desperate that he had no other option to turn to the Guru. And when he turned to Sri Guru Rehraas Sahib Ji Maharaj, Sri Guru Rehraas Sahib Ji Maharaj helped Dara Shikoh in an instant, without even thinking about it, without even thinking about the history of how their family had fought in battles against their grandfather. Sri Guru Rehraas Sahib Ji Maharaj was showing the values
laying the foundations of the values that the Khalsa must step up to today, live up to today. That they showed that daya, that compassion. Because they could have easily thought that I'm not going to help this person. But Sri Guru Gobind Singh Sahib Ji Maharaj just told us, they've given the Khalsa a bachan, that even if an enemy comes to our house, we are to still do their seva. We are still to give them food. We're still to give them water. And that's exactly what Sri Guru Rehraas Sahibn Ji Maharaj showed us with their compassion, their daya. That through daya, we will obtain dharam, we will obtain that righteousness. And Guru Nanak Dev Sahib Ji Maharaj tells us this within Japji Sahib. Again, everything refers back to Sri Japji Sahib. If we want Brahm Gyan, if we want the divine knowledge of Akal Purkh Vaheguru Ji, all we have to do is read and understand Sri Japji Sahib. Read Japji Sahib over and over again, because all of the teachings are within Sri Japji Sahib. And Guru Nanak Dev Sahib Ji Maharaj just tells us, Taul Dharam Daya Ka Poot. That Taul, that the Hindu faith at that time, those Siddhs that we referred to, believed that the world was being held up by a mythical bull. That it was because of that bull that this world was able to stay afloat within gravity, within space. But Guru Nanak Dev Sahib Ji Maharaj says that Taul, that mythical bull, is actually that of dharam. It's actually righteousness that keeps this world going. That dharam is the son of daya. It's only through daya can we obtain dharam. That daya always comes first. And that can be seen in Vaisakhi of 1699, because Pyara Bhai Daya Singh Ji comes first, and then comes Pyara Bhai Dharam Singh Ji. So the Khalsa must show that daya, and through that compassion, we obtain that righteousness, that dharam. The Gurta Gadi is then passed to Sri Guru Harkrishna Sahib Ji Maharaj, who is known as Bala Guru, the child Guru. And Aurangzeb, who we have mentioned, actually becomes in charge of the Mughal Empire at that time. And he on many times tried to get the darshan of Sri Guru Rehraas Sahibn Ji Maharaj, of Sri Guru Harkrishna Sahib Ji Maharaj. But Sri Guru Rehraas Sahibn Ji Maharaj refused to give their darshan to Aurangzeb. And they gave this teaching to Sri Guru Harkrishna Sahib Ji Maharaj, that they too are never to give Aurangzeb their darshan, their blessed visions. And Aurangzeb tried on many occasions to call Sri Guru Harkrishna Sahib Ji Maharaj, but they refused. They showed the nirpal, that they showed that they had no fear. Satsangat Ji, today, if we think of a king, or we think of somebody that's got a lot of power, that's done a lot of atrocities, carried out a lot of injustices, and we get an invite to their house, we might go out of fear, thinking about what's going to be the consequence if we refuse this invite. But Sri Guru Harkrishna Sahib Ji Maharaj has shown us the ways of the Khalsa, that we are to be in Nirpal, we're not to fear anybody. And we all know about how Sri Guru Harkrishna Sahib Ji Maharaj served the Sangata of Delhi, curing them of smallpox. That they did not even once think about what was going to happen to themselves. They took on that disease of the Sangata onto their own body. They sacrificed themselves in order to cure others. And that is exactly how the Guru Khalsa should be doing seva. Not even thinking about ourselves, putting everybody else before us. The Guruship is then passed to Sri Guru Tegh Bahadur Sahib Ji Maharaj, who effectively lays the final foundation stones, one of the largest foundation stones for the Khalsa to come forward in 1699 through their shahidi, through their sacrifice. Guru Tegh Bahadur Sahib Ji Maharaj gave up their own life for the human rights of the Kashmiri Pandits, of the Sanatic faith, of the Hindu faith of that time. That Aurangzeb was giving Hindus two options: either accept and convert to Islam, or you will be killed. And Aurangzeb turned his attentions to the Kashmiri Pandits, who then turned to Sri Guru Tegh Bahadur Sahib Ji Maharaj in order to seek protection. They did a benti to Sri Guru Tegh Bahadur Sahib Ji Maharaj, Maharaj, please protect us. That we need a great saint, we need a great soul to sacrifice their lives for us in order to protect us. And Sri Guru Tegh Bahadur Sahib Ji Maharaj tried to test their Sahibzada, a young Sri Guru Gobind Singh Sahib Ji Maharaj. They explained the scenario, the situation that was in hand. And Guru Gobind Singh Sahib Ji Maharaj in Chardi Kala, in high spirits, said that, Father, Tan Sri Guru Tegh Bahadur Sahib Ji Maharaj, there's nobody greater than you, that you should be the one to sacrifice your life
for the Kashmiri Pandits. And upon the words of Sri Guru Gobind Singh Sahib Ji Maharaj, Guru Tegh Bahadur Sahib Ji Maharaj courts arrest in Agra, and they are taken to Delhi, when they were put into prisons where themselves and their fellow Sikhs were tortured. And they actually had conversations with Aurangzeb at that time. And Aurangzeb stated his intentions, that how he wanted to change two religions into one. From the Sanatanic faith, the Hindu Dharam, and the Islamic faith, they wanted to just make it the Islamic faith. And Guru Tegh Bahadur Sahib Ji Maharaj said that you want to change two religions into one. Why don't we ask Vaheguru of what their hukam is, what their command is? And Guru Tegh Bahadur Sahib Ji Maharaj instructed Aurangzeb to gather up a certain amount of chilies and to burn them. Obviously, when you burn chilies, it will turn to chili powder. And when the chilies had stopped burning, Aurangzeb looked there, and there were 3 whole chilies remaining. They asked Sri Guru Tegh Bahadur Sahib Ji Maharaj, what is the meaning of this? What is Vaheguru trying to show us? And Guru Tegh Bahadur Sahib Ji Maharaj said that, Aurangzeb, you are trying to change 2 religions into one. Vaheguru has given their command that they will actually be free. There will be the Sanatanic faith that will still remain. The Islamic faith will remain. But the third way will be of the Guru Khalsa. Guru Tegh Bahadur Sahib Ji Maharaj has shown us that the Khalsa was to come. Guru Tegh Bahadur Sahib Ji Maharaj gives their Shahidi. Again, their Shahidi is very long. We don't have the time to go through it today. But when their cease is brought back to Tan Sri Guru Gobind Singh Sahib Ji Maharaj, Guru Gobind Singh Sahib Ji Maharaj asks that when this was taking place, were there any Sikhs in attendance that stood up against this injustice, that fought for the rights of their Guru? Because Satsang Ji, Aurangzeb had also imprisoned all of the Sikh families of Delhi, but they had been released in the days of Sri Guru Tegh Bahadur Sahib Ji Maharaj's Shahidi. They were there in attendance. The Sikhs that brought back Sri Guru Tegh Bahadur Sahib Ji Maharaj's cease, they put their heads down and said, Guru Sahib, we couldn't tell Sikh kaun si, Hindu kaun si, Musliman kaun si. We couldn't tell who was a Sikh, who was a Hindu, or who was a Muslim. Everyone looked the same. And it is at this moment in time that Sri Guru Gobind Singh Sahib Ji Maharaj gave the bachan that they will create such a unique identity for their Khalsa, for their Sikhs, that they'll be able to stand out in hundreds of thousands. Not only just stand out in hundreds of thousands, but be able to fight against Sava Lakh, to fight against 125,000. Guru Gobind Singh Sahib Ji Maharaj write this in their own Gurbani. Sava Lakh se ek ladaun, tabe Gobind Singh naam kahaun. That one Sikh is the equivalent to 125,000. And that brings us to Vaisakhi of 1699. We have seen how all of the Guru Sahibs have played a part in laying the foundations for the Khalsa, that those teachings were always there. The Guru Gobind Singh Sahib Ji Maharaj put their stamp of approval on all of those teachings. Guru Gobind Singh Sahib Ji Maharaj sent out Hukamname. They sent out their command, they sent out Chittiyan to all of the Sangatan to gather at Takht Sri Keskar Sahib in Anandpur Sahib on the first day of Vasak, on the day of Sangrand. And it is estimated that there was 1 million Sikhs in attendance that day, where Guru Gobind Singh Sahib Ji Maharaj pulled out their tegga out of the mian, had a nangi kirpan, had their kirpan out, had their sword out of the mian, out of its casing, and asked for a head. The million in attendance for Guru Sahib have lost it, that they have become crazy, that they're now asking for the head of this Sikh. But again, remember, Jo to prem kheland ka chao, sir tar tali gali mari aao. They're bringing that Bani of Guru Nanak Dev Sahib Ji Maharaj forward. They're making it practical. 3 times Guru Gobind Singh Sahib Ji Maharaj would make that call and nobody answered. And then Pyara Bhai Daya Singh Ji stepped up. And when they stepped up, Guru Gobind Singh Sahib Ji Maharaj questioned Bhai Daya Singh Ji, that are you giving your life, are you giving your cease because you are fed up within this life, that you just want it to end? Is that the reason why you are giving up your life now? And Bhai Daya Singh Ji said with Nimrata, Guru Sahib, since the first time, the very first moment that I come into your sanctuary, my head has always belonged to you. Please forgive me
that it's taken me 3 attempts to answer your call. Bhai Daya Singh Ji was taken and they were beheaded. And one by one, the Panj Pyare were all beheaded. Their head were taken off their bodies. Ajakal, we don't have that same sharda in the Sakhiyan, in our itihas, in our history. We don't have that same faith in our history. That we've started to actually believe the watered down versions of our history. That some scholars say that Guru Gobind Singh Sahib Ji Maharaj didn't take the heads of their Sikhs. They didn't take the heads of their Panj Pyare. Even just recently on social media, somebody has a large following, said something silly about how Guru Gobind Singh Sahib Ji Maharaj didn't take the heads of the Panj Pyare. Some scholars even say that Guru Gobind Singh Sahib Ji Maharaj took the head of goats instead. But Sad Sangat Ji, that's inaccurate. Sharda rakho that Guru Gobind Singh Sahib Ji Maharaj can and will take the heads of the Panj Pyare. They will take our seas today and put us back together again. Even if we don't want to look, we might have a shanka about our history. We think we might not believe Sikh scholars. Then why don't we look to an eyewitness account of that day? Not written by a Sikh, written by a spy from Aurangzeb. Aurangzeb, again, remember, was an enemy of the Sikhs. He would fight in many jangs, many battles against the Khalsa. And Aurangzeb had sent a spy into the Sangat of Sri Guru Gobind Singh Sahib Ji Maharaj to see what was happening. And that day of Vaisakhi of 1699, there was a spy in the Sangat that day whose name was Abdul Tarani, who writes an eyewitness account of what happened that day. And this eyewitness account is still available today in Aligarh University. And they write Guru Gobind Singh Sahib Ji Maharaj in fact took the heads of the Panj Pyare, that they recited Panj Baniya and put the bodies back together again. And they even write that Guru Gobind Singh Sahib Ji Maharaj didn't care, didn't look to put their seas back on the same body. They put it in random order. For example, Bhai Daya Singh Ji's seas, their head could have been put on the body of Bhai Sahib Singh Ji, for example. That when Guru Gobind Singh Sahib Ji Maharaj removed the seas, the heads of the Panj Pyare, they put them back together again. And they got that batta, they got that iron bow, they got the khanda, the double-edged sword. They added in the jal. And Mata Jito Ji, Mata Ajit Kaur Ji, is the Mehel, is the wife of Guru Gobind Singh Sahib Ji Maharaj that actually added the patasse in 1699. Sometimes there's a misconception that Mata Sahib Deva Ji, Mata Sahib Kaur Ji, being the mother of the Khalsa, that she was the one that added the patasse. But no. Mata Sahib Kaur Ji comes into the sanctuary of Guru Gobind Singh Sahib Ji Maharaj at 1700. So a year after the Amrit Sanchar of 1699. Mata Ajit Kaur Ji is the one that added the patasse. Guru Gobind Singh Sahib Ji Maharaj recites Panj Baniya, Japji Sahib, Jap Sahib, Twet Prasad Savaiye, Chaupai Sahib and Anand Sahib. And then they bless the Panj Pyare with Amrit, 5 times within their mouths, 5 times within their eyes, 5 times within their gaze, saying, Bol Vaheguru Ji Ka Khalsa, Vaheguru Ji Ki Fateh. One by one, each time that they receive Amrit, the Panj Pyare say, Vaheguru Ji Ka Khalsa, Vaheguru Ji Ki Fateh. And once the Panj Pyare had been sajad, once they've been brought back, once they've become the Khalsa, Guru Gobind Singh Sahib Ji Maharaj themselves, now this is something that again is unique. No other faith, no other leader we can see of a faith has ever bowed down to their disciples. But Guru Gobind Singh Sahib Ji Maharaj themselves beg for Amrit from the Panj Pyare. The master has become the disciple now. And Bhai Daya Singh Ji has the courage to say to Guru Gobind Singh Sahib Ji Maharaj that Guruji, we didn't get this Amrit for free. We had to give our seas, we had to give our heads for this Amrit. And they asked Guru Gobind Singh Sahib Ji Maharaj, what are you prepared to give for this Amrit? And Guru Gobind Singh Sahib Ji Maharaj responds to Bhai Daya Singh Ji, Pehla pita kataya, ab fe bete kataunga, Guru Nanak ka baag, khoon jigar se falaunga. They say that for this Amrit, you've given your seas, you've given your heads. But I, Sri Guru Gobind Singh Sahib Ji Maharaj is saying that I have, at the age of 9, I sacrificed my father. I sent my father to become a shaheed in order to protect the dharm of the Hindu faith. That if that wasn't enough, ab fe bete kataunga, that if that sacrifice wasn't enough,
that I will even give my 4 children, Sahibzada Ajit Singh Ji, Sahibzada Baba Jujar Singh Ji, Sahibzada Baba Zorawar Singh Ji, and Sahibzada Baba Fateh Singh Ji. I will give my 4 sons for this Amrit. Guru Nanak ka baag khoon jigar se falaunga, that I will give my own blood and sweat to ensure Guru Nanak ka baag, the garden of Guru Nanak Dev Sahib Ji Maharaj, remains harya parya, remains forever green, forever blossoms. That this is the sacrifice Guru Gobind Singh Sahib Ji Maharaj said that they would give. Guru Gobind Singh Sahib Ji Maharaj is known as Sadban Sadani. That they gave up the whole family, they gave up the whole lineage for the Khalsa, for this Amrit today. And Satsang Ji, if we look at this, who is Guru Nanak ka Baag? Who is the garden of Guru Nanak Dev Sahib Ji Maharaj? The garden of Guru Nanak Dev Sahib Ji Maharaj is every single person that is sitting in this Darbar Sahib today. It is every single Sikh around the world. It is every single person in this creation. Guru Gobind Singh Sahib Ji Maharaj has given their sacrifice, and they've given everything for the Khalsa. Today, we have it very simple. We have it very easy. We don't have to physically give our cease. We just have to spiritually give it. That we should all take this one step. That every single year, we come to the Gurdwara Sahibs on Vaisakhi. We might come to the Guru Kars every single weekend. But how many of us actually leave by making a promise to Guru Gobind Singh Sahib Ji Maharaj? How many of us will actually answer that call of Sri Guru Gobind Singh Sahib Ji Maharaj, where they ask for that cease? Every single day, Guru Gobind Singh Sahib Ji Maharaj, every single year, Guru Gobind Singh Sahib Ji Maharaj is calling us. Guru Sahib Hakka Marde Anandapur Sahib. Every single Vaisakhi, they're making this call to their Sikhs that haven't received Amrit as of yet. The Ajo, Guru Wale Bano. Keep the discipline, keep the rate of the Guru Khalsa. The Panchakar, Kes Ganga Kashera Kripan. And often at schools, I ask this question, that are all of the kakars equal? Are they equally important? Or is there one greater than the other? Is there one more important than the other? And straight away, everybody just assumes yes, that the Guru Sahib's blessings, they're all the same. But Satsang, there's one Shromani Kakar, there's one Kakar that is higher than all the others. It is known as the Nishani of Sikhi. Guru Ka Moh is the stamp of Sikhi. And that Shromani Kakar is Kes. It is the only Kakar that we are born with. Every single person that comes into this world, whether it be Sikh, Muslim, Hindu, whoever it might be, is born with at least one Kes on their body. So we should all take that step of keeping our Kes, because that is Guru Sahib's Nishani, that is their stamp. Guru Sahib blessed us with the Panchakar, but they also blessed us with the Ret as well, that we should do Sadbani Nitnem, give out this 1/10 of our time and our wealth. But they've also given us the Char Kreta, Bajra Kreta, to stay away from. Hukka, Hajamat, Halalu, Haram. That we have to stay away from intoxicants, all types of drugs, all types of alcohol. The Khalsa must refrain from. We must stay away from Hajamat. We must stay away from doing Biyadbi of our case, that Shromani Kakar of Sri Guru Gobind Singh Sahib Ji Maharaj. And that includes cutting, plucking, waxing, lasering, dyeing, even taking goliyan, even taking medicine to do Biyadbi of our case. Satsang Ji, Guru Sahib tells us, Sabad Surat Distar Sira. We must remain Sabad Surat. We must keep the complete complexion of Akal Purakh Vaheguru Ji. That they've told us that we stay away from halalu. We have to stay away from all types of meat, eggs. And we have to stay away from haram actions, adultery. Stay away from all types of relationships outside of marriage. That is the discipline that is given to the Guru Khalsa. Every single year we come to the Gurdwara Sahibs on the day of Vaisakhi. Guru Sahib Hakka Mar there. They're calling us to become their sons and daughters. That we should all make a promise to Sri Guru Gobind Singh Sahib Ji Maharaj today, that we'll take one step towards them. That one step could be reading Japji Sahib, listening to Japji Sahib, reading Panchbani Nitnem, stopping doing Biyadbi of our case, staying away from intoxicants, staying away from meat. We all should make that promise to Akal Purakh Vaheguru Ji, Tatan Sri Guru Gobind Singh Sahib Ji Maharaj, because they've made it so easy for us. We just have to take one step. Bhai Gurdas Ji tells us within their writings, Charan Sharan Gur Ek Peda Jai Chal,
Sadguru kot peda age hoy let hai. The translation of this pankti is if you take one step towards your Guru, Guru Sahib will take 1,000,000 towards you. It's not even fair. It's that much in our favor. We just need to take that one step. That one step could be what we've just talked about, of starting to read Panchbani Nityanem, that we become Guru Wale. Even if we are Amritari, we increase our Nityanem, we increase our Rayat. That I ask just one question now, before we finish. I've gone a little bit over my time. Please forgive me for that. But I ask a question. Will we answer the Guru's call? Guru Sahib calls us every single year. We've all been here. Don't think that we've come to the Guru Ghar. Guru Gobind Singh Sahib Ji Maharaj themselves have called us today. They call us every single time that we come to the Gurdwara Sahibs. Will we answer their call? Will we answer their calls in the morning when we get lazy, when we might be tired? Will we get up out of bed at Amrit Vella in the early hours in the morning and answer the Guru's calls? That throughout the time that we've been given, I've made many, many mistakes. If I've offended anybody with what I have said, please forgive me. I beg for forgiveness from Tan Sri Guru Granth Sahib Ji Maharaj, you the Guru Khalsa Sad Sangat Ji, that I do a benti for you to bless me, the Guru Sahib to bless me to answer the Guru's calls every single day. And may we all be able to build our ways up to answer that call of Akal Purkh Waheguru Ji. So I just want to say lakh vadaiyan sare Guru Khalsa Sangat nu for the Sajna Divas of the Khalsa. May we all be blessed to receive Khande Bate da Amrit, Naam di Daat, Gur Sikhi di Daat. So please forgive me for all my mistakes. Lekhe kitne shuti hai, khin khin pulan har, baksan har baksale, nanak par utar. Vaheguru Ji ka Khalsa, Vaheguru Ji ki Fateh. Sat Sri Akal. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਗੁਰਮਿਲਨ ਸਿੰਘ ਜੀ, ਜੋ ਕਿ ਬਹੁਤ ਹੀ ਸ਼ਰਧਾ ਤੇ ਪਿਆਰ ਦੇ ਨਾਲ ਗੁਰੂ ਇਤਿਹਾਸ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਐਕਸਪਲੇਨ ਕਰਕੇ ਸੰਗਤਾਂ ਨੂੰ ਦੱਸਿਆ। ਗੁਰੂ ਕਿਰਪਾ ਕਰੇ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਇਸੇ ਤਰ੍ਹਾਂ ਸਿੱਖ ਕੌਮ ਦੀ ਸੇਵਾ ਕਰਦੇ ਰਹਿਣ। ਹੁਣ ਆਨੰਦ ਸਾਹਿਬ ਜੀ ਦਾ ਪਾਠ ਹੋਣ ਲੱਗਾ ਹੈ। ਉਸ ਤੋਂ ਬਾਅਦ ਅਰਦਾਸ, ਪੰਜਾਂ ਪਿਆਰਿਆਂ ਦੀ ਗਵਾਹੀ ਹੇਠ ਚੋਲਾ ਸਾਹਿਬ ਜੀ ਦੀ ਸੇਵਾ ਹੋਣੀ ਹੈ, ਨਿਸ਼ਾਨ ਸਾਹਿਬ ਜੀ ਦੀ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਉਹਦੇ ਵਿੱਚ ਵੀ ਆਪ ਸਾਰਿਆਂ ਨੇ ਹਾਜ਼ਰੀ ਭਰਨੀ ਹੈ। ਸਾਰਿਆਂ ਨੇ ਮਿਲ ਕੇ ਆਓ ਆਨੰਦ ਸਾਹਿਬ ਜੀ ਦੇ ਪਾਠ ਨਾਲ ਜੁੜੀਏ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਦਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਦਾਈਆਂ। ਰਾਗ ਕੀਰਤਨ ਪਰਿਵਾਰ ਭਰੀਆਂ, ਸ਼ਬਦ ਗਾਵਣ ਆਈਆ, ਸ਼ਬਦ ਹੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ, ਇਹ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ, ਹਰ ਨਾਲ ਰੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ, ਕਰ ਸਭ ਸਵਾਰਨਾ, ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਹੀਂ ਕਰਤੀ ਰਹਿ। ਕਰਤਾ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਕਨੇਰੀ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੀ ਰਹਿ। ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾ ਸਭ ਗਵਾਈਆਂ, ਕਰ ਸਾਂਤ ਸੁਖ ਮਨੈ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਨੋ ਸੰਤੋ, ਸ਼ਬਦ ਰੋ ਪਿਆਰੂ, ਸਾਚਾ ਨਾਮ ਮੇਰਾ ਆਧਾਰੂ। ਵਾਜੇ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਜ ਦੁੱਧ ਦਵਾਸ ਕੀਤੀ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕੋ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈਸ ਕੋ ਵਾ, ਤਿਤ ਕਰ ਅਨਹਦ ਵਾਜੇ। ਆਨੰਦ ਸੁਨੋ ਵਡ ਪਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪੇ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪਨੀਤ ਕਹਿ ਤੇ ਪਵਿੱਤ, ਸਤਿਗੁਰ ਰਿਹਾ ਪਰ ਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੁਰੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਤੇ ਆਇਆ ਗੇ ਮਸਕਤ ਕਾਲ। ਨਾਨਕ ਤੇ ਮਖੂਜਲੀ ਕੀਤੀ ਛੁੱਟੀ। ਜਿਨੀ ਨਾਮ ਤੇ ਆਇਆ ਗੇ ਮਸਕਤ ਕਾਲ। ਨਾਨਕ ਤੇ ਮਖੂਜਲੀ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਤੁਮਰੀ ਕਿਰਪਾ ਮਹਿ ਸੁਖ ਕਨੇਰੇ। ਕੋਈ ਨ ਜਾਣੈ ਊਚੇ ਤੇ ਊਚਾ ਭਗਵਨ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਤੁਮਰੀ ਗਤ ਮਿਤ ਮਹੀ ਜਾਨੀ। ਨਾਨਕ ਦਾਸ ਸਦਾ ਬੋਲਣਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ। ਅਰਜਨ ਹਰਗੋਬਿੰਦਨੋ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹਟੀਆਂ ਜੱਪੀਆਂ ਤੱਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਕਟਾਏ। ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਅਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ ਖਾਲਸਾ ਸਾਹਿਬ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦਾ ਰਾਖਾ ਹੈ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰਨਾਂ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ। ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਆਪ ਜੀ ਦੀ ਕਿਰਪਾ ਰਹਿਮਤ ਦੁਆਰਾ ਖਾਲਸਾ ਮੇਰੋ ਰੂਪ ਹੈ ਖਾਸ। ਖਾਲਸੇ ਮੈਂ ਹਉ ਕਰੋ ਨਿਵਾਸ ਦੇ ਮਹਾਂਬਾਕਾਂ ਅਨੁਸਾਰ। ਖਾਲਸਾ ਸਿਰਜਣਾ ਦਿਵਸ ਵਿਸਾਖੀ ਦੇ ਸੰਬੰਧ ਵਿੱਚ
ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਮਿਲ ਕੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹਿਚਨ ਵਿਖੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਿਟਾਈ ਦੇ ਰਖਾਏ ਗਏ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਦੀਵਾਨ ਸਜਾਏ ਗਏ ਜੀ। ਸਜੇ ਹੋਏ ਦੀਵਾਨਾਂ ਅੰਦਰ ਸ਼ਬਦ ਕੀਰਤਨ, ਸ਼ਬਦ ਵਿਚਾਰ, ਇਤਿਹਾਸਕ ਵਿਚਾਰਾਂ ਅਤੇ 6 ਪੌੜੀਆਂ ਆਨੰਦ ਸਾਹਿਬ ਜੀ ਕੇ ਗਾਇਨ ਕੀਤੇ ਗਏ ਹਨ। ਸਮੁੱਚੀ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਸੇਵਕਾਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਮੁਆਫ ਕਰਨੀਆਂ, ਅੱਗੋਂ ਵਾਸਤੇ ਸਮੱਤ ਬਖਸ਼ਣੀ ਜੀ। ਪੜ੍ਹੀ ਸੁਣੀ ਬਾਣੀ ਦਾ ਭਾਵ ਸਰਬੱਤ ਸੰਗਤਾਂ ਨੂੰ ਬਖਸ਼ਣਾ ਜੀ। ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਚੱਲ ਆਏ ਕਦਮ ਕਦਮ ਲਿਖੇ ਲਾਉਣੇ, ਗੁਰਸਿੱਖੀ ਜੀਵਨ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ ਜੀ। ਮਨੋ ਸ਼ੁਭ ਕਾਮਨਾਵਾਂ ਸੰਪੂਰਨ ਕਰਨੀਆਂ। ਇਸੇ ਤਰ੍ਹਾਂ ਸਭਨਾਂ ਸੰਗਤਾਂ ਨੂੰ ਸੇਵਾਵਾਂ ਕਰਨ ਦਾ ਬਲ ਉਦਮ ਬਖਸ਼ਣਾ ਜੀ। ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਸਮੂਹ ਸੰਗਤਾਂ ਵੱਲੋਂ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਦੇ ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਏ ਪ੍ਰਸ਼ਾਦ ਜੋ ਜੀ ਸਕੇ। ਆਪ ਜੀ ਦਾ ਨਾਮ ਸਤਨਾਮ ਸ਼੍ਰੀ। ਸੰਗਤਾਂ ਵੱਲੋਂ ਸੁੰਦਰ ਰੁਮਾਲਾ ਸਾਹਿਬ ਭੇਟਾ ਕੀਤੇ ਗਏ। ਆਪ ਜੀ ਨੇ ਅੰਗੀਕਾਰ ਕੀਤੇ। ਲੋਕ ਪਰਲੋਕ ਅੰਦਰ ਪੜਦੇ ਢਕਣੇ ਜੀ। ਵਿਸਾਖੀ ਦੇ ਸਬੰਧ ਅੰਦਰ ਬੇਅੰਤ ਸੰਗਤਾਂ ਵੱਲੋਂ ਅਰਦਾਸ ਬੇਨਤੀਆਂ ਹਨ। ਮਾਤਾ ਨਛੱਤਰ ਕੌਰ ਖੇਲਾ ਵੱਲੋਂ ਪਰਿਵਾਰ ਦੀ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ 11 ਪਾਉਂਡ ਅਰਦਾਸ ਕਰਵਾਉਂਦੇ ਹਨ। ਮੋਹਨ ਸਿੰਘ ਜਥੇਦਾਰ ਪਰਿਵਾਰ ਦੀ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ 10 ਪਾਉਂਡ ਮਾਇਆ ਹਾਜ਼ਰ ਹੈ ਜੀ। ਮੋਹਨ ਸਿੰਘ ਬੈਂਸ ਪਰਿਵਾਰ ਦੀ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ 20 ਪਾਉਂਡ ਮਾਇਆ ਅਰਦਾਸ ਕਰਵਾਉਂਦੇ ਹਨ ਜੀ। ਗੁਰਜੀਤ ਸਿੰਘ ਸੰਘੇੜਾ ਪਰਿਵਾਰ ਦੀ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ 21 ਪਾਉਂਡ ਮਾਇਆ ਹਾਜ਼ਰ ਹੈ। ਤੀਰਥ ਸਿੰਘ ਗਿੱਲ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ 21 ਪਾਉਂਡ ਮਾਇਆ ਅਰਦਾਸ ਕਰਵਾਉਂਦੇ ਹਨ। ਹਰਮੇਸ਼ ਕੌਰ ਪੰਡਾਲ ਪਰਿਵਾਰ ਦੀ ਸੁਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਹੈ ਜੀ। 21 ਪਾਉਂਡ ਮਾਇਆ ਹਾਜ਼ਰ ਕਰਦੇ ਹਨ ਜੀ। ਸੁਰਜੀਤ ਕੌਰ ਪ੍ਰਾਗਪੁਰ ਸੁਖ ਸ਼ਾਂਤੀ ਦੇਹ ਰੁਕਤਾ ਵਾਸਤੇ ਅਰਦਾਸ ਬੇਨਤੀ ਹੈ। ਕਿਰਪਾ ਕਰਨੀ ਸੇਵਕਾਂ ਨੂੰ ਦੇਹ ਰੁਕਤਾ ਬਖਸ਼ਣੀ। 50 ਪਾਉਂਡ ਮਾਇਆ ਹਾਜ਼ਰ ਕਰਦੇ ਹਨ। ਖਜ਼ਾਨੇ ਭਰਪੂਰ ਕਰਨੇ ਜੀ। ਮਹਿੰਦਰਪਾਲ ਸਿੰਘ ਕੰਦੋਲਾ ਬੀਬੀ ਰਿਸ਼ਪਾਲ ਕੌਰ ਕੰਦੋਲਾ ਦੇ ਬੇਟੇ ਕੁਲਜਿੰਦਰ ਸਿੰਘ ਕੰਦੋਲਾ ਦੇ 40ਵੇਂ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਲੈ ਕੇ ਅਰਦਾਸ ਬੇਨਤੀ ਹੈ। ਕਿਰਪਾ ਕਰਨੀ ਆਪ ਜੀ ਆਪਣੇ ਸੇਵਕ ਨੂੰ ਲੰਬੀ ਆਜੂ ਕਾਰਜ ਰਾਸ ਕਰਨੇ। ਗੁਰਸਿੱਖੀ ਜੀਵਨ ਸੇਵਾ ਸਿਮਰਨ ਬਖਸ਼ਣਾ ਜੀ। 50 ਪਾਉਂਡ ਮਾਇਆ ਹਾਜ਼ਰ ਕਰਦੇ ਹਨ ਜੀ। ਬਲਵੀਰ ਕੌਰ ਜੰਡੂ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ ਜੀ। 10 ਪਾਉਂਡ ਮਾਇਆ ਹਾਜ਼ਰ ਕਰਦੇ ਹਨ। ਰਕੇਸ਼ ਕੁਲਿੰਦਰ ਅਰਾਇਣ ਪਰੂਥੀ ਸਮੁੱਚੀ ਫੈਮਿਲੀ ਦੀ ਸੁਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਹੈ। 20 ਪਾਉਂਡ ਮਾਇਆ ਅਰਦਾਸ ਕਰਵਾਉਂਦੇ ਹਨ ਜੀ। ਗੁਰਜਿੰਦਰ ਸਿੰਘ ਨਿੱਜਰ ਅਤੇ ਪਰਿਵਾਰ ਦੀ ਸੁਖ ਸ਼ਾਂਤੀ ਲਈ 11 ਪਾਉਂਡ ਮਾਇਆ ਅਰਦਾਸ ਕਰਵਾਉਂਦੇ ਹਨ। ਕਿਰਪਾ ਕਰਨੀ ਜੀ। ਸਭਨਾਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਨੀਆਂ। ਘਰਾਂ ਅੰਦਰ ਸੁਖ ਸ਼ਾਂਤੀ ਦੀ ਦਾਤ ਦੇਹ ਰੁਕਤਾ ਬਖਸ਼ਿਸ਼ ਕਰਨੀ ਜੀ। ਕਰੋ ਕਿਰਪਾ ਸਤਿਗੁਰੂ ਜੀਓ ਅਟਲ ਹੁਕਮਨਾਮਾ ਸਾਹਿਬ ਬਖਸ਼ ਕੇ ਸਮੂਹ ਸੰਗਤਾਂ ਨੂੰ ਨਦਰੀ ਨਦਰ ਨਿਹਾਲ ਕਰੋ ਜੀ। ਹੁਕਮਨਾਮੇ ਤੇ ਚੱਲਣ ਦੀ ਬਲ ਬੁੱਧੀ ਬਖਸ਼ਿਸ਼ ਕਰਨੀ। ਸਤਿਗੁਰੂ ਜੀਓ ਉਸ ਤੋਂ ਉਪਰੰਤ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਚੋਲਾ ਸਾਹਿਬ ਦੀ ਸੇਵਾ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਦੋਹਰਾ ਗਿਆ ਭਈ ਅਕਾਲ ਕੀ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲਾਂਗੇ, ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ, ਗੁਫਾਰੇ ਉਤਾਰਨ ਬੋਲੇ ਸੋ ਨਿਹਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ, ਤੇਰੇ ਕਵਨ ਕਵਨ ਗੁਣ ਕਹਿ ਕੇ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕਰ ਉਚ ਭਗਵਾਨਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰਪੂਰਾ ਭੇਟਿਓ ਵਡਭਾਗੀ, ਮਨ ਹੈ ਪਿਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰਪੂਰਾ ਭੇਟਿਓ ਵਡਭਾਗੀ, ਮਨ ਪਿਆ ਪਰਗਾਸਾ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਸੈ ਸੁਖ ਸਹਿਜਾ। ਘਰ ਆਨੰਦ ਹਮਾਰੇ ਰਹਾਉ, ਅੰਤਰਜਾਮੀ ਕਰਨੇ ਹਾਰਾ। ਸੋਈ ਖਸਮ ਹਮਾਰਾ, ਨਿਰਭਉ ਭਏ ਗੁਰ ਚਰਨੀ ਲਾਗੇ। ਇਕ ਰਾਮ ਨਾਮ ਆਧਾਰਾ, ਸਫਲ ਦਰਸ਼ਨ ਅਕਾਲ ਮੂਰਤ। ਪ੍ਰਭ ਹੈ ਪੀਹੋਵਨ ਹਾਰਾ, ਕੰਠ ਲਗਾਏ ਆਪਣੇ ਜਨ ਰਾਖੇ। ਆਪਣੀ ਪ੍ਰੀਤ ਪਿਆਰਾ, ਵੱਡੀ ਵਡਿਆਈ ਅਚਰਜ ਸੋਭਾ। ਕਾਰਜ ਆਇਆ ਰਾਸੇ, ਨਾਨਕ ਕੋ ਗੁਰਪੂਰਾ ਭੇਟਿਓ। ਸਗਲੇ ਦੁਖ ਬਿਨਾਸੇ, ਵੱਡੀ ਵਡਿਆਈ ਅਚਰਜ ਸੋਭਾ। ਕਾਰਜ ਆਇਆ ਰਾਸੇ, ਨਾਨਕ ਕੋ ਗੁਰਪੂਰਾ ਭੇਟਿਓ। ਸਗਲੇ ਦੁਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਬਿਸੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਬਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨ ਸੰਗ ਤਨਾ, ਹਰ ਅਵਨਾਸੀ ਓਹ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੇ ਲਹੀਐ ਖੋਹੇ। ਦਇਓ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵੈਸਾਖ ਸੁਹਾਵਾ ਤਾਂ ਲੱਗੈ,
ਜਾਂ ਸੰਤ ਭੇਟੇ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਖਾਲਸਾ ਸਾਹਿਬ ਜਨਮ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਸਮੂਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਗੁਰੂ ਦੀ ਹਜ਼ੂਰੀ 'ਚ ਆ ਕੇ ਆਪ ਜੀ ਨੇ ਗੁਰੂ ਇਤਿਹਾਸ ਸੁਣ ਕੇ ਆਪਣਾ ਜੀਵਨ ਸਫਲ ਕੀਤਾ ਹੈ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਹੁਣ ਚੋਲਾ ਸਾਹਿਬ ਜੀ ਦੀ ਸੇਵਾ ਹੋਏਗੀ, ਜਿਹੜੇ ਕਿ ਆਪ ਜੀ ਨੂੰ ਪਤਾ ਸੇਵਕ ਪਰਿਵਾਰ ਨਿਰਮਲ ਸਿੰਘ ਬਸਰਾ ਅਤੇ ਸੁਰਜੀਤ ਕੌਰ ਬਸਰਾ ਵੱਲੋਂ ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਹੁਣ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਚੋਲਾ ਸਾਹਿਬ ਜੀ ਦੀ ਸੇਵਾ ਹੋਣ ਲੱਗੀ ਹੈ। ਉਸ ਤੋਂ ਬਾਅਦ ਸਾਰੀ ਸੰਗਤਾਂ ਨੇ ਦੇਗ ਲੈ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।